It shows live on Facebook, but when I go to the Facebook, it shows the page isn't working. अच्छा Okay, let me see once again. ऑलराइट जी जी आया नू माझा हाउस से इस प्लेटफॉर्म दे विच जिस तरह तकरीबन पिछले 3 साल तो असी लगातार मुसलसल कोशिश कर रहे हैं कि आर्ट कल्चर लिटरेचर की सांझ जी पूरी दुनिया तक अमृतसर की इस धरती तो पहुंचे तो सारे का इस्तकबाल खुश आमदीद जी आया नू और माझा हाउस से इस प्लेटफॉर्म के संस्थापक प्रीति गिल ते गुगू गिल जी साढ़े नाल ने असी मैं अरविंदर चमक उन्हां दे बिहाफ ते माझा हाउस दे बिहाफ ते तुहानू सारिआं नू अज इथे इस अज दे इस सैशन दे विच इस्तकबाल करदा हाँ जिहदे विच साढ़े नाल बहुत ही मायनाज हस्तियां पूरी दुनिया दे विचों जे कहां ते US तो डॉक्टर तरनजीत सिंह बतालिया मजहर अब्बास साहब साढ़े नाल लायलपुर तो ते खिजर जवाद साहब साढ़े नाल जुड़े ने पाकिस्तान दे लाहौर तो दोस्तों माझा हाउस एक उपराला सी कि दोवां पंजाबां नूं चढ़दे ते लहिंदे मशरकी ते मगरी पंजाब नूं मगरबी पंजाब नूं इक करन दा इखलाक दे लिहाज दे नाल तवारीख दे लिहाज दे नाल मुहब्बत इस सारियां चीज़ां नूं तुहाडे नाल इक प्लेटफॉर्म ते लैके आउण दा मकसद सी और असीं पिछले 1 साल तो कोशिश कर रहे हां और अज दे दिन ही असीं इहदा उपराला शुरू कीता सी अज क्योंकि 6 जून है और 6 जून सानू जिथे बाकी बहुत कुछ याद दवांदा है 1984 दे विच जो साडे नाल इस धरती ते वापरिया जिन्ना बेशुमार हजारां लोगां दियां जानां गईयां उस ऑपरेशन ब्लू स्टार दे विच मैं गुजारिश करांगा तुहानू सारिआं नू कि तुसी सारे ही साइलेंट मोड ते हो असी कुछ पलां लई अपने आप नूं खामोश करके अपने अपने परवरदिगार अपने उस रब उस अकीदे नूं और उन्हां सारियां रूहां नूं अपनी खिराजे अकीदत पेश करिए और उन्हां दे प्रति अपनी सहानुभूति श्रद्धांजलि दईए सो मैं तुहानूं सारिआं नूं गुजारिश करदा हाँ उस श्रद्धांजलि वास्ते।
बहुत शुक्रिया। मैं ममनून हाँ, मशकूर हाँ मुनीश सिंह प्रोफेसर जड़े ने डीएवी कॉलेज अमृतसर दे, जिन्हां दी मार्फत असी इन्हां मारूफ हस्तियां दे नाल जुड़ सके। जदों असी गल सांझे पंजाब दा ये चैप्टर शुरू कीता सी, मकसद सी कि साढ़े सारयां दे विच सब कुछ कॉमन है। असी सारे इक्को धरती, इक्को विरसे, इक्को जुबान दे जाए हुए हैं, ते फिर साढ़े च वखरेवा क्यों? सरहदां रहन, सरहदां दी असी कदर करिए, सरहदां रहन, लेकिन लोगों का आपस के मिलना, इकसारता, प्रेम, इखलाक, और साड़ियां जड़ां जड़ियां ने, साड़ियां जड़ियां रूट्स ने, वो उन्हां तक असी पहुंच सकी और असी उन्हां नूं पानी दे सकी और उन्हां नूं सिंच सकी और उन्हां दे विचों असी आने वाली जनरेशन, आने वाली नस्लों वास्ते एक चंगा खुशबूदार कोई पौधा, कोई फुल, कोई रुख, कोई तैयार कर सके जिहड़ा सानूं प्यार ते मुहब्बत दे फल हमेशा लई वंडदा रहे। ये इनिशिएटिव लैके, ये सोच लैके असी अपने दोस्त जिहड़े पाकिस्तान ने लहिंदे पंजाब दे विच, उहनां दे नाल जिक्र कीता ते उधरों भी सानूं उन्ना ही परवाह हुंगारा मिलिया और असी ये सफर शुरू कीता और अज उस सफर दी एक नवीं कड़ी माय जर्नी होम, जिहड़ी बहुत ही खूबसूरत नायाब किताब तरुणजीत बुतालिया जी दी लिखी, अज असी उस दे उत्ते चर्चा करांगे। और इस चर्चा विच साडे नाल, जिस तरह मैं पहला जिक्र कीता, मज़हर अब्बास साहब जिन्हां ने उस किताब नूं शाहमुखी दे विच तब्दील कीता, और खिजर जावेद साहब जिन्हां ने इस किताब दे विच और बुतालिया साहब दे नाल रल के दोवां पंजाबां नूं इकट्ठियां करन दे विच एक अहम रोल दिता, अदा कीता, असी इन्हां दे नाल चर्चा करांगे। चढ़दे पंजाब दे शहर चंडीगढ़ च जन्मे तरुणजीत बुतालिया अपनी होंद ते जड़ां दी पहचान लभदे लभदे माझे दी धरती दी गोद तरन तारण विच आण वसे, जिथे अपनी दादी दे कोलों सुनिया कहानियां राही उन्हां जगीरां दी निशानदेही और उन्हां नक्शियां दे नाल शनासाई करन लगे जो कदे गुजरांवाला दी धरती तों पैदा होए महाराजा रणजीत सिंह ने इन्हां दे वड्डे वडेरियां परिवारां नूं इन्हां नूं नवाजियां सन, जो खुशकिस्मती नाल मेरी मदर दी वी होए है, उन्हां दी जन्म भोए गुजरांवाला है। सो हुण डॉक्टर साहब इस वेले एसोसिएट प्रोफेसर ने ओहायो स्टेट यूनिवर्सिटी दे विच और इंजीनियरिंग पढ़ाते हैं। इंजीनियरिंग दे प्रोफेसर होने के बावजूद ये हिस्टरी तवारीख दे नाल किवें जुड़े ने, असी कुछ पलां च इन्हां दे नाल जो चर्चा करांगे इन्हां दी किताब बारे, फिर तुहानूं पता चलेगा। और मैनूं होर भी ज़्यादा खुशी हुई जदों इन्हां दी किताब दा प्रीफेस माई जर्नी होम दा जिहड़ा डॉक्टर सुभरा सदफ ने लिखिया, जिहड़ा साढ़े इस सांझे पंजाब दे पहले सैशन नूं जिन्हां ने मॉडरेट कीता पाकिस्तान तों, और मेरी वड्डी भैन है, अज उन्हां दी लिखी प्रीफेस असी इस किताब दे उत्ते चर्चा करांगे। सो मैं मुनीश जी नूं कहांगा कि साढ़े जिहड़े अगले स्पीकर ने उन्हां दे नाल तुहाडा जिक्र तारुफ करवाण। शुक्रिया चमक साहब। साढ़े दूजे अज के मुख्य मेहमान ने डॉक्टर मजहर अब्बास साहब। मैं उन्होंने थोड़े न रूबरू करवा रहा जी। उन्होंने अपनी जी PhD डिग्री आ शंघाई यूनिवर्सिटी तो की है। उन्होंने जी स्पैशलाइजेशन हैगी पंजाब का इतिहास, लिटरेचर, खास तौर पर किसानी तवारीख के हवाले के नाम उन्होंने काम है जी। बहुत सारिया इंटरनेशनल नैशनल सैमीनारा के अपने परचे जोड़े ने पढ़ चुके हैं, तो उन्होंने काफ़ी सारिया पब्लीकेशन भी इंटरनेशनल पद्धर से आ चुकी ने। इस दे नाल नाल जिहड़ा ने वो पाकिस्तान के काफ़ी सारे लीडिंग न्यूज़पेपर के भी जरा अक्सर लिखते रहेंगे, जिमें डेली बहुत सारे न्यूज़पेपर अक्सर मिलते हैं। सो रविंदर जी, तुम खिजर जवाहर साहब खिजर जवाहर जिहड़े कमाल दे एक मैं समझदा कि पर्सनैलिटी ने, जिन्हां ने बहुत कुछ अपने अंदर इकट्ठा किया और इन्नी यंग एज दे विच इकट्ठा किया कि मैनू लगता है कि या तो ये अपनी एज नू डिफाई कर रहे ने या इन्हां ने एक एक साल दे विच कई कुछ मार के मारे होंगे। खिजर जवाहर इस वेले FC कॉलेज, बहुत पाकिस्तान का प्रोमिनेंट कॉलेज है, FC कॉलेज, क्रिश्चियन कॉलेज जिहड़ा फॉर्मन क्रिश्चियन कॉलेज यूनिवर्सिटी लाहौर दे विच, हिस्ट्री दे प्रोफेसर ने और इन्हों का फोकस है पर्शियन स्टडीज के उत्ते, पर्शियन सोर्सेस ऑफ द पंजाब हिस्ट्री। इन्होंने जफरनामा रणजीत सिंह जिहड़ा है पर्शियन दे विच सी, उर्दू दे विच इन्होंने ट्रांसलेट भी किया है
और ए रिसर्च एसोसिएट ने इस वे फॉर्म्स ऑफ लॉज इन पैशनेट वर्ल्ड यूके दी। मैं तुहानू माइक देने तो पहला जरूर ये कहूँगा कि अज असी ज़्यादा खुशकिस्मत हाँ कि असी सांझे पंजाब थले यहोजी गल वकड़ी यहोजी जफ्फी पा रहे हैं जिदी पंजाब डायसपोरा जिदा असी सोचते हैं कि पूरी दुनिया दे विच असी लैके चलीए इसनू। तो अज मैं लगता है कि असी उस मकसद दे विच कामयाब होए हैं। तो हुण इस किताब बारे चर्चा करन वास्ते और तुहाडे नाल अगे गुफ्तगू करन वास्ते मैं तरनजीत बुतालिया जी नूं गुजारिश करांगा कि वह इस किताब माई जर्नी होम चढ़दे ते लहिंदे पंजाब वह की महसूस किया उन्होंने, फिर असी इन्हां दे नाल गल करांगे कि डेरे बाबे नानक दे कुछ इंसीडेंट्स इहो जिहे ने जिहड़े शायद एक आम इंसान की जिंदगी च नहीं हो सकते कि हिरन दा शिकार करदे करदे ये पाकिस्तान पहुँच जाते हैं और पाकिस्तान दे विचों आर्मी इन्हों तोहफे दे वजो दे के इन्हों वापस डेरे बाबे नानक भेज देंदी है। बहुत सारिया गल्लां करांगे। सो डॉक्टर साहब तुहाडे कोल चमक साहब आज की शुरुआत करने तो पहला मैं अपने दोस्तों ने किताब दिखाना चाहूंगा जी। हाँ, माई जर्नी होम ए तरनजीत बुतालिया जी की लिखी किताब। बुतालिया शब्द भी जिहड़ा है वैसे तो आप दसन तो ज्यादा चंगा लगेगा कि बताली जगीर मिलिया तो बताली दियाँ बताली होंद विच ने। सो बाकी नाम मैं ज्यादा विच तुहाडे वक्फा लैंदा होया तां डॉक्टर साहब तुहाडे कोल। अस्सलाम वालेकुम जी ते वाहिगुरु जी का खालसा वाहिगुरु जी की फतेह। जी पहले तो मैं माजा हाउस बहुत बहुत धन्यवाद दिंदा कि जिहड़ा तुसी इन्नी देर दा उपराला शुरू कीता है ते अज ओ जिहड़ा तुसी बीज बोया सी जिनू पानी दिता सी अज ओ खिलन लग गया है। ते जिवें जी आप सब जी दे आन तो पहले मज़र भाई ये गल करदे सी कि जिहड़े जिहड़े रुखां नू फुल लगदे है ना जी या फल लगदे है ओ रुख हमेशा नीवे जांदे है ते जिहड़े रुखां नू फल नहीं लगदे उच्चे रहिंदे है ते जिहड़ा नीवापन होना है ਉਹ ਰੱਬ ਨੇ ਸਾਨੂੰ ਸਾਰਿਆਂ ਨੂੰ ਬਖਸ਼ਿਆ ਜੀ। ਇੰਜ ਹੈ ਕਿ ਮੈਂ ਦੇਖੋ 2 ਜਾਂ 3 ਸਾਲ ਤੋਂ ਪਹਿਲੇ ਮੈਨੂੰ ਸਿਰਫ ਇਹ ਪਤਾ ਸੀ ਕਿ ਵੀ ਇੱਕ ਹੁੰਦਾ ਹੈ ਆਪਣਾ ਇੰਡੀਅਨ ਪੰਜਾਬ ਤੇ ਇੱਕ ਹੁੰਦਾ ਪਾਕਿਸਤਾਨੀ ਪੰਜਾਬ। ਮੈਂ ਤੇ ਲੈਂਦਾ ਕਦੀ ਸੁਣਿਆ ਹੀ ਨਹੀਂ ਸੀ ਕਿ ਲੈਂਦਾ ਪੰਜਾਬ। ਜਦੋਂ ਮੈਂ ਸੁਣਿਆ ਮੇਰੀ ਤੇ ਦੁਨੀਆ ਬਦਲ ਗਈ ਜੀ। ਪੰਜਾਬ ਇੱਕ ਸਾਂਝ ਹੈ ਜਿਵੇਂ ਪ੍ਰੀਤੀ ਗਿੱਲ ਹਰਾ ਨੇ ਇਹ ਮਾਝਾ ਹਾਊਸ ਕ੍ਰੀਏਟ ਕੀਤਾ ਹੈ ਕਿ ਪੰਜਾਬ ਸਾਂਝਾ ਹੈਗਾ। ਉਹ ਪੰਜਾਬ ਦੇ 2 ਦਿਲ ਹੈ, ਚੜ੍ਹਦਾ ਤੇ ਲੈਂਦਾ ਪੰਜਾਬ। ਉਹ ਬੇਸ਼ੱਕ ਤੁਸੀਂ ਲਾਈਨ ਵਿੱਚ ਪਾ ਦਿਓ ਉਹ ਦਿਲ ਧੜਕਣਾ ਜਿਹੜਾ ਹੈਗਾ ਉਹ ਦਿਲ ਧੜਕੇਗਾ। ਉਹ ਲਾਈਨ ਜਿਹੜੀ ਹੈਗੀ ਹੈ ਉਹ ਅਸੀਂ ਟਰਾਂਸੈਂਡ ਕਰਨੀ ਹੈ, ਉਹ ਲਾਈਨ ਮਿਟਣੀ ਨਹੀਂ, ਉਹ ਪੋਲੀਟੀਕਲ ਰਿਐਲਿਟੀ ਹੈ, ਲੇਕਿਨ ਅਸੀਂ ਉਹਨੂੰ ਟਰਾਂਸੈਂਡ ਕਿਵੇਂ ਕਰਨਾ ਹੈ। ਦੂਜੀ ਗੱਲ ਜੀ ਮੈਂ ਕਹਿਣਾ ਚਾਹੀ ਬਿਫੋਰ ਆਈ ਬਿਗਿਨ ਕਿ ਮੇਰੇ 2 ਵੀਰ ਇੱਥੇ ਹੈਗੇ ਆ, ਵੀਰ ਮਜ਼ਹਰ ਅਬਾਸ ਅਤੇ ਖਿਜ਼ਰ ਜਵਾਲ, ਅਤੇ ਦੇ ਆਰ ਲਾਈਕ ਮੈਂ ਕਹਿੰਦੇ ਨਾ ਬ੍ਰਦਰਸ ਫਰੋਮ ਅ ਡਿਫਰੈਂਟ ਮਦਰ, ਉਹ ਵਾਲੀ ਗੱਲ ਹੈ। ਅਤੇ ਇਹਨਾਂ ਨੂੰ ਮੈਂ ਹੁਣ ਤਾਂ ਇਹਨਾਂ ਨੂੰ ਜਾਣਦੇ ਹੋਏ ਮੈਨੂੰ 2 ਸਾਲ ਹੋ ਗਏ ਹੈ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਪਹਿਲੀ ਵਾਰੀ ਮੈਂ ਖਿਜ਼ਰ ਜਵਾਦ ਨੂੰ ਮਿਲਿਆ ਤੇ ਜੀ ਅਸੀਂ ਜਾਣਾ ਸੀ ਕੁਝ ਮੈਨੂਸਕ੍ਰਿਪਟਸ ਦੇਖਣ ਐਟ ਆਪਣਾ ਪੰਜਾਬ ਆਰਕਾਈਵਸ, ਤੇ ਮੈਨੂੰ ਪਤਾ ਸੀ ਕਿ ਇਹਨਾਂ ਨੇ ਖਾਲਸਾ ਦਰਬਾਰ ਰੈਕਰਡਸ ਤੇ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਕੰਮ ਕੀਤਾ ਹੈ। ਤੇ ਸਾਡਾ ਇੱਕ ਕੌਮ ਦੋਸਤ ਹੈ ਜਹਾਦਾਦ ਖਾਨ, ਮੈਂ ਗੱਡੀ 'ਚ ਸੀ FC ਕਾਲਜ ਗਏ, ਮੈਂ ਅੱਗੇ ਬੈਠਾ ਸੀ ਤੇ ਮੈਂ ਕਿਹਾ ਹੋਏਗਾ ਕਿ 80-90 ਸਾਲ ਦਾ ਬੁੱਢਾ, ਘੱਟ ਤੋਂ ਘੱਟ 70 ਸਾਲ ਦਾ ਤਾਂ ਹੋਏਗਾ ਹੀ ਨਾ ਜਿਵੇਂ ਹਰਵਿੰਦਰ ਸਾਹਿਬ ਤੁਸੀਂ ਕਿਹਾ। ਤੇ ਮੈਂ ਅੱਗੇ ਬੈਠਾ ਤੇ ਇਹ ਆ ਕੇ ਗੱਭਰੂ ਮੁੰਡਾ ਮੇਰੇ ਪਿੱਛੇ ਬਹਿ ਗਿਆ ਤੇ ਮੈਂ ਕਿਹਾ ਪ੍ਰੋਫੈਸਰ ਦਾ ਅਸਿਸਟੈਂਟ ਹੋਣਾ ਕਿਤੇ। ਤੇ ਫਿਰ ਮੈਨੂੰ ਪੁੱਛਿਆ, ਮੈਂ ਕਿਹਾ ਤੂੰ ਖਿਜ਼ਰ ਜਵਾਦ ਹੀ ਹੈ? ਕਹਿੰਦਾ ਹਾਂ ਜੀ ਮੈਂ ਤਾਂ ਖਿਜ਼ਰ ਜਵਾਦ ਹੀ ਹਾਂ। ਤੇ ਜੀ ਇਹ ਮੁੰਡੇ ਬਹੁਤ ਯੰਗ ਹੈ ਲੇਕਿਨ ਇਹਨਾਂ ਦਾ ਜਿਹੜਾ ਇੰਟਰਸਟ ਹੈ ਨਾ ਹਿਸਟਰੀ ਦੇ ਅੰਦਰ ਇਜ਼ ਵੈਰੀ ਵੈਰੀ ਡੀਪ। ਦੂਜੀ ਗੱਲ ਹੈਗੀ ਹੈ ਕਿ ਦੋਨੋਂ ਵੀਰ ਜਿਹੜੇ ਮੇਰੇ ਹੈਗੇ ਹੈ ਇਹਨਾਂ ਨੂੰ ਪੰਜਾਬ ਦਾ ਪੈਸ਼ਨ ਬੜਾ ਹੈ ਅਤੇ ਪੰਜਾਬ ਦੀ ਹੈਰੀਟੇਜ ਦਾ, ਅਤੇ ਜਦੋਂ ਬੋਲਣਗੇ ਤੁਹਾਨੂੰ ਇਹ ਜ਼ਰੂਰ ਗੱਲ 'ਚੋਂ ਦੇਖੇ। ਜਿਵੇਂ ਅਰਵਿੰਦਰ ਜੀ ਤੁਸੀਂ ਦੱਸਿਆ ਸੀ ਕਿ ਮੈਨੂੰ ਜਿੰਨੀਆਂ ਸਾਰੀਆਂ ਕਹਾਣੀਆਂ ਦੱਸੀਆਂ ਇਹ ਮੇਰੀ ਦਾਦੀ ਨੇ ਦੱਸੀਆਂ ਸੀ। ਮੇਰੇ ਫਾਦਰ ਆਰਮੀ 'ਚ ਹੁੰਦੇ ਸੀ ਅਤੇ ਮੇਰੇ ਜਿਹੜੇ ਸਿਸਟਰ ਹੈਗੇ ਆ ਸ਼ੈਰੀ ਸਿੰਘ, ਉਹ ਆਈ ਥਿੰਕ ਉਹ ਵੀ ਕਾਲ 'ਤੇ ਆਏ ਹੋਏ ਹੈ। ਅਤੇ ਮੈਂ ਦੇਖੋ ਜੀ ਮੈਂ ਕੋਈ ਗਲਤੀ ਨਹੀਂ ਕਰ ਸਕਦੇ, ਮੈਨੂੰ ਸਾਰੇ ਖੂਨ ਮਾਫ਼, ਲੇਕਿਨ ਮੇਰੀ ਭੈਣ ਸ਼ੈਰੀ ਸਿੰਘ ਨੂੰ ਕੋਈ ਖੂਨ ਮਾਫ਼ ਨਹੀਂ ਹੁੰਦਾ ਸੀ। ਸੋ ਉਦੋਂ ਮੇਰੀ ਦਾਦੀ ਸਾਰੀਆਂ ਕਹਾਣੀਆਂ ਮੈਨੂੰ ਸੁਣਾਉਂਦੀ ਸੀ ਕਿ ਪਿੰਡ ਜੀ ਕਿਵੇਂ ਹੋਇਆ, ਕੀ ਫੈਮਿਲੀ ਸੀ। ਪਰ ਜੀ ਹੁਣ ਤਾਂ ਦੇਖੋ ਮੇਰੀ ਦਾਦੀ ਨੂੰ ਵੀ ਪੂਰੇ ਹੋਏ ਆਲਮੋਸਟ 35 ਸਾਲ ਤੋਂ ਉੱਪਰ ਹੋ ਗਏ, ਆਲਮੋਸਟ 35 ਸਾਲ ਹੋ ਗਏ, 32 ਸਾਲ ਤੇ ਮੈਨੂੰ ਅਮਰੀਕਾਏ ਹੋ ਗਏ ਹੈ, ਲੇਕਿਨ ਉਹ ਗੱਲਾਂ ਮੈਨੂੰ ਅਜੇ ਵੀ ਯਾਦ ਸੀ। ਤੇ ਜੀ ਹਾਓ ਆਈ ਗੋ ਬੈਕ ਇਸ ਕਿ ਮੈਂ ਟੋਟਲ ਪਾਕਿਸਤਾਨ ਜਿਹੜੀ ਕਿਤਾਬ ਹੈਗੀ ਹੈ ਮੈਂ ਟੋਟਲ 13 ਦਿਨ ਲਾ ਕੇ ਆਇਆ ਸੀ, ਦੈਟਸ ਇਟ। ਲੇਕਿਨ ਉਹ 13 ਦਿਨ ਵਿੱਚ ਇੰਨੀ ਪ੍ਰੋਸੈਸਿੰਗ ਕਰਨੀ ਬੜੀ ਔਖੀ ਹੈ ਕਿ ਜਦੋਂ ਆਦਮੀ ਜਾਂਦਾ ਹੈ ਨਾ ਕਿ ਆਪਣੀ ਆਪਣੀ ਜਿਹੜੀ ਤੁਹਾਡੇ ਬਜ਼ੁਰਗਾਂ ਦੀ ਜਿਹੜੀ ਜ਼ਮੀਨ ਹੈਗੀ ਹੈ ਉੱਥੇ ਜਦੋਂ ਜਾਓ ਤੁਸੀਂ ਨਾ ਦਿਮਾਗ ਵਿੱਚ ਇੰਨੇ ਸੈਚੂਰੇਟ ਹੋ ਜਾਂਦੇ ਹੋ, ਦਿਮਾਗ ਤੁਹਾਡਾ ਪ੍ਰੋਸੈਸ ਨਹੀਂ ਉੱਥੇ ਕਰ ਸਕਦੇ।
ਤੁਸੀਂ ਨੰਬ ਹੋ ਜਾਂਦੇ ਹੋ ਕਿਉਂਕਿ ਜਿਹੜੀਆਂ ਇਮੋਸ਼ਨਸ ਹੈਗੀਆਂ ਖੁਸ਼ੀ ਦੀਆਂ ਇਮੋਸ਼ਨਸ ਗਮ ਦੀਆਂ ਇਮੋਸ਼ਨਸ ਉਹ ਤੁਸੀਂ ਪ੍ਰੋਸੈਸ ਨਹੀਂ ਕਰ ਸਕਦੇ ਤੇ ਜਦੋਂ ਮੈਂ ਫਿਰ ਅਮਰੀਕਾ ਵਾਪਸ ਆਇਆ ਸੀ ਮੈਂ ਕੁਝ ਬਲੌਗ ਲਿਖੇ ਤੇ ਉਹ ਬਲੌਗ ਲਿਖਣ ਤੋਂ ਬਾਅਦ ਅੰਗਰੇਜ਼ੀ ਵਿੱਚ ਤੇ ਫਿਰ ਇੱਥੇ ਲਾਹੌਰ ਵਿੱਚ ਅਖਬਾਰ ਹੈਗੀ ਹੈ ਭੁਲੇਖਾ ਉਹਨਾਂ ਨੇ ਰਿਕੁਐਸਟ ਕੀਤੀ ਸੀ ਕਿ ਇਹ ਅਸੀਂ ਵਾਰੀ ਵਾਰੀ ਸ਼ਾਹਮੁਖੀ ਵੀ ਛਾਪੀਏ ਪੰਜਾਬੀ ਵਿੱਚ ਤੇ ਤਾਂ ਕਰਕੇ ਮੈਂ ਫਿਰ ਆਪਣੇ ਮਜ਼ਹਰ ਆਵਾਜ਼ ਭਾਈ ਤੇ ਖਿਜ਼ਰ ਜਵਾਦ ਭਾਈ ਦੋਨਾਂ ਨਾਲ ਗੱਲ ਕੀਤੀ ਤੇ ਇਹਨਾਂ ਦਾ ਜਿਹੜਾ ਰੋਲ ਹੈਗਾ ਨਾ ਜੀ ਉਹ ਸਿੰਪਲੀਸਟ ਟਰਾਂਸਲੇਟਰ ਨਹੀਂ ਹੈਗਾ ਇਹ ਮੇਰੇ ਕੋ ਆਥਰਸ ਹੈਗੇ ਆਈ ਵਾਂਟ ਯੂ ਆਲ ਟੂ ਨੋ ਕਿ ਦੇ ਇਹ ਕਿਤਾਬ ਨੂੰ ਰੀਅਲ ਸ਼ੇਪ 'ਚ ਲੈ ਕੇ ਆਉਣਾ ਜਿੰਨਾ ਮੈਂ ਕੰਮ ਕੀਤਾ ਉਸ ਤੋਂ ਜ਼ਿਆਦਾ ਕੰਮ ਮੇਰੇ ਦੋਨਾਂ ਵੀਰਾਂ ਨੇ ਕੀਤਾ ਤੇ ਜੀ ਮੈਂ ਫਿਰ ਅਗਰ ਪਿੱਛੇ ਤੋਂ ਸ਼ੁਰੂ ਕਰਾਂ ਤੇ ਮੈਂ ਹੁਣ ਸਕਰੀਨ ਸ਼ੇਅਰ ਕਰਾਂਗਾ ਜੀ ਆਪਣੀ ਯੂ ਸ਼ੁੱਡ ਬੀ ਏਬਲ ਟੂ ਸੀ ਇਟ ਔਨ ਮਾਈ ਸਕਰੀਨ ਜੀ ਜੋ ਮੈਂ ਉੱਪਰ ਰੱਖਿਆ ਇੱਥੇ ਜੀ ਇਹ ਹੈਗੀ ਹੈ ਜੀ ਫੋਟੋ ਵਿੱਚ ਕਾਇੰਡ ਆਫ ਸ਼ੋਜ਼ ਜਿਹੜਾ ਬਤਾਲਾ ਪਿੰਡ ਹੈ ਉਹ ਤੁਸੀਂ ਦੇਖ ਸਕਦੇ ਗੁਜਰਾਂ ਵਾਲਾ ਇੱਥੇ ਹੈਗਾ ਨਾ ਜੀ ਇਹ ਥੋੜ੍ਹੇ ਲੈਫਟ 'ਤੇ ਇੱਥੇ ਕਰਕੇ ਬਤਾਲਾ ਪਿੰਡ ਹੈਗਾ ਹੈ ਜੀ ਇਹ ਮੈਪ ਦੇ ਉੱਪਰ ਅਤੇ ਜੀ ਇਹਦੇ 'ਤੇ ਇਹ ਮੇਰੇ ਫਾਦਰ ਹੈਗੇ ਹੈ ਕਰਮਜੀਤ ਸਿੰਘ ਬਤਾਲੀਆ ਇਹ ਹੁਣ ਪੂਰੇ ਹੋ ਚੁੱਕੇ ਹੈ ਇਹ ਮੇਰੇ ਦਾਦਾ ਜੀ ਅਜੀਤ ਸਿੰਘ ਬਤਾਲੀਆ ਮੇਰੇ ਫਾਦਰ ਨੇ ਕਦੀ ਵੀ ਆਪਣੇ ਫਾਦਰ ਤੋਂ ਪਿਛਲੀ ਫੋਟੋਆਂ ਹੀ ਹੈਡ ਨੈਵਰ ਸੀਨ ਦੀਜ਼ ਬਿਫੋਰ ਇਹ ਮੈਨੂੰ ਮੇਰੇ ਫਾਦਰ ਦੇ ਇੱਕ ਅੰਕਲ ਹੁੰਦੇ ਸੀ ਚਾਚਾ ਜੀ ਆਪਣਾ ਮਹੇਸ਼ ਇੰਦਰਜੀਤ ਸਿੰਘ ਬਤਾਲੀਆ ਇਹ ਫੋਟੋਆਂ ਮੈਨੂੰ ਉਹਨਾਂ ਕੋਲੋਂ ਮਿਲੀਆਂ ਸੀ ਤੇ ਸੋ ਆਈ ਵਾਜ ਏਬਲ ਟੂ ਫਸਟ ਗੋ ਬੈਕ ਸੈਵਰਲ ਜਨਰੇਸ਼ਨਸ ਸੋ ਇਹ ਮੇਰਾ ਬੇਟਾ ਹੈ ਸੁਖਜੀਤ ਤੇ ਦਿਸ ਗੋਜ ਆਲ ਦਾ ਵੇ ਬੈਕ ਤੇ ਸਭ ਤੋਂ ਜਿਹੜੀ ਪੁਰਾਣੀ ਫੋਟੋ ਹੈ ਜੀ ਇਹ ਜਿਹੜੇ ਬੈਠੇ ਹੋਏ ਹੈ ਗੋਦਾਮ ਸਿੰਘ ਬਤਾਲੀਆ 1861 ਸੋਰੀ ਪ੍ਰਤਾਪ ਸਿੰਘ ਬਟਾਲੀਆ ਜਿਹੜੇ ਬੈਠੇ ਹੈ 1837 ਚ ਬੋਰਨ ਹੋਏ ਸੀ ਜੀ ਹੈ ਤੇ ਜੀ ਮੈਂ ਦੇਖੋ ਜੀ ਸਭ ਤੋਂ ਜਦੋਂ ਮੈਂ ਪੁਰਾਣਾ ਜਾਂਦਾ ਤੇ ਮੈਂ ਦੇਖਦਾ ਕਿ 1255 ਵਿੱਚ ਆਪਣਾ ਸਾਡੇ ਬਜ਼ੁਰਗ ਹੁੰਦੇ ਸੀ ਰਾਏ ਭਾਗਮਲ ਜਿਹੜੇ ਮੁਲਤਾਨ ਤੋਂ ਹੈਗੇ ਸੀ ਜੀ ਉਹ ਬਾਬਾ ਫਰੀਦ ਕੋਲ ਆਪ ਆਏ ਸੀ ਤੇ ਉਹਨਾਂ ਨੇ ਆ ਕੇ ਉੱਥੇ ਭੰਡਾਰਾ ਲਾਇਆ ਸੀ ਜਿਹਨੂੰ ਕਹਿੰਦੇ ਲੰਗਰ ਹੁਣ ਅਸੀਂ ਸਿੱਖ ਸੋਚਦੇ ਹਾਂ ਕਿ ਲੰਗਰ ਤੇ ਸਾਡਾ ਹੀ ਹੈ ਜਦੋਂ ਪਿੱਛੇ ਜਾ ਕੇ ਦੇਖੀਏ ਤੇ ਲੰਗਰ ਤੇ ਬਹੁਤ ਦੇਰ ਦਾ ਚੱਲ ਰਿਹਾ ਤੇ ਜੀ ਉਹਨਾਂ ਨੇ ਜਾ ਕੇ ਉੱਥੇ ਬਾਬਾ ਫਰੀਦ ਦੇ ਉੱਥੇ ਭੰਡਾਰਾ ਜਾਂ ਲੰਗਰ ਕਰਾਇਆ ਤੇ ਬਾਬਾ ਫਰੀਦ ਨੇ ਰਾਏ ਭਾਗਮਲ ਨੂੰ ਆਪ ਖਿਤਾਬ ਦਿੱਤਾ ਹੈ ਭੰਡਾਰੀ ਦਾ ਤੇ ਜਿਹੜੀ ਸਾਡੀ ਫੈਮਿਲੀ ਹੈਗੀ ਹੈ ਉਹ ਭੰਡਾਰੀ ਉਦੋਂ ਕਲਾਉਂਦੀ ਹੁੰਦੀ ਸੀ ਤੇ ਜੀ ਦੇਖੋ ਜਦੋਂ ਤੁਸੀਂ ਹੁਣ ਜਾਓ ਉਸੀ ਦਰਬਾਰ ਤੇ ਬਾਬਾ ਫਰੀਦ ਦੇ ਹੁਣ ਅਸੀਂ ਸਿੱਖਾਂ ਨੂੰ ਮਜ਼ਹਾਰਾਂ ਤੇ ਜਾ ਕੇ ਮੱਥਾ ਟੇਕਣ ਦੀ ਮਨਾਹੀ ਹੈਗੀ ਹੈ ਲੇਕਿਨ ਅਸੀਂ ਉੱਥੇ ਜਾ ਕੇ ਐਜ਼ ਅ ਸਿੱਖ ਮੈਂ ਉੱਥੇ ਜਾ ਕੇ ਰਿਸਪੈਕਟਸ ਪੇ ਕਰ ਸਕਦਾ ਲੇਕਿਨ ਮੱਥਾ ਨਹੀਂ ਟੇਕਦਾ ਲੇਕਿਨ ਜੇ ਉਸੀ ਲੰਗਰ ਵਿੱਚ ਜਾ ਕੇ ਲੰਗਰ ਛਕਣਾ ਉਸੀ ਲੰਗਰ ਵਿੱਚ ਜਾ ਕੇ ਲੰਗਰ ਵਰਤਾਉਣਾ ਉਹ ਜਿਹੜੀ ਇਮੋਸ਼ਨਸ ਹੈ ਨਾ ਜੀ ਉਹ ਇਸ ਕਿਤਾਬ ਦੇ ਅੰਦਰ ਮੈਂ ਦਰਜ ਕੀਤੀ ਉਹ ਕੀ ਫੀਲਿੰਗਸ ਆਉਂਦੀਆਂ ਤੇ ਜੀ ਉਹਦੇ ਤੇ ਕਿਉਂਕਿ ਨਾ ਕਈ ਵਾਰੀ ਹੁੰਦਾ ਕਿ ਆਦਮੀ ਜਦੋਂ ਲਿਖਦਾ ਹੈ ਨਾ ਤੇ ਕਈ ਵਾਰੀ ਜਿਹੜੀ ਕ੍ਰੀਏਟਿਵ ਇਮੋਸ਼ਨਸ ਹੈ ਉਹ ਪੋਇਟਰੀ ਦੇ ਥਰੂ ਆਉਂਦੀਆਂ ਉਹ ਤੁਸੀਂ ਆਪਣਾ ਰੈਗੂਲਰ ਪ੍ਰੋਜ਼ ਵਿੱਚ ਲਿਖਣਾ ਔਖਾ ਹੈ ਉਹ ਪੋਇਟਰੀ 'ਚ ਹੁੰਦੀ ਹੈ ਜੀ ਤੇ ਮੈਂ ਤੁਹਾਨੂੰ ਨਾ ਜਿਹੜੀ ਪੰਜਾਬੀ ਵਿੱਚ ਮੈਂ ਵੀ ਤੁਹਾਨੂੰ ਇਹ ਕਹਿਣ ਲੱਗਾ ਸੀ ਕਿ ਜੇ ਤੁਹਾਡੇ ਕੋਲ ਹੈ ਇਸ ਲਈ ਇਨ ਹੈਂਡ ਤੇ ਪਲੀਜ਼ ਜ਼ਰੂਰ ਕਰੋ ਔਰ ਜਿੱਦ ਤੱਕ ਮੇਰੀ ਨੌਲੇਜ ਹੈ ਕੁਝ ਰੈਫਰੈਂਸਿਸ ਤੁਹਾਡੇ ਜਿਹੜੀਆਂ ਇੰਟਰਨੈਸ਼ਨਲ ਲਾਇਬ੍ਰੇਰੀਜ਼ ਨੇ ਤੁਹਾਡੀਆਂ ਫੈਮਿਲੀ ਦੀਆਂ ਬਤਾਲੀਆ ਫੈਮਿਲੀ ਦੀਆਂ ਇੰਟਰਨੈਸ਼ਨਲ ਲਾਇਬ੍ਰੇਰੀਜ਼ ਦੇ ਵਿੱਚ ਵੀ ਨੇ ਯੂਕੇ ਐਂਡ ਯੂਐਸ ਦੇ ਵਿੱਚ ਵੀ ਸੋ ਇਹਦੇ ਬਾਰੇ ਵੀ ਜੇ ਤੁਸੀਂ ਕਿਤਾਬ ਦੇ ਵਿੱਚ ਜ਼ਿਕਰ ਕੀਤਾ ਤੇ ਬਹੁਤ ਵਧੀਆ ਨਹੀਂ ਤੇ ਜ਼ਰੂਰ ਜ਼ਿਕਰ ਕਰਿਓ ਇਸ ਬਾਰੇ ਥੈਂਕ ਯੂ ਜੀ ਇਹ ਜੀ ਦੇਖੋ ਜੀ ਇੰਜ ਹੈ ਕਿ ਰਾਏ ਭਾਗਮਲ ਹੈ ਜਿਹੜੇ ਇਹ ਮੁਲਤਾਨ ਤੋਂ ਸੀ ਤੇ ਮੁਲਤਾਨ ਦੀ ਜਿਹੜੀ ਬੋਲੀ ਹੈਗੀ ਹੈ ਸਰਾਇਕੀ ਪਹਿਲੇ ਮੁਲਤਾਨੀ ਹੁਣ ਸਰਾਇਕੀ ਕਹਿੰਦੇ ਤੇ ਮੈਂ ਕੋਸ਼ਿਸ਼ ਕੀਤੀ ਹੈ ਕਿ ਮੈਂ ਸਰਾਇਕੀ ਦੀ ਪੰਜਾਬੀ ਹੈਗੀ ਹੈ ਕਈ ਲੋਕ ਨਹੀਂ ਐਗਰੀ ਕਰਦੇ ਕਿ ਸਰਾਇਕੀ ਤੇ ਪੰਜਾਬੀ ਡਿਫਰੈਂਟ ਹੈ ਅਲੱਗ ਹੈ ਪਰ ਉਹਦੇ 'ਚ ਲਿਖੀ ਹੈ ਜੀ ਮੈਂ ਇਹਦਾ ਟਾਈਟਲ ਹੈ ਗੰਜੇ ਸ਼ੱਕਰ ਦਾ ਲੰਗਰ ਮੁਲਤਾਨੀ ਰਾਏ ਭਾਗਮਲ ਦੀ ਰੂਹ ਨੂੰ ਪੁੱਛ ਸਾਂ ਗੰਜੇ ਸ਼ੱਕਰ ਦੇ ਲੰਗਰ ਦਾ ਤੂੰ ਕੀ ਕਮਾਏ ਸਾਂ ਮੁਲਤਾਨੀ ਰਾਏ ਭਾਗਮਲ ਦੀ ਰੂਹ ਨੂੰ ਪੁੱਛਾਂ ਗੰਜੇ ਸ਼ੱਕਰ ਦੇ ਲੰਗਰ ਦਾ ਤੂੰ ਕੀ ਕਮਾਏ ਸਾਂ ਇਹ ਜੀ ਮੈਂ ਰਾਏ ਭਾਗਮਲ ਨਾਲ ਗੱਲ ਕਰ ਰਿਹਾ ਸਾਡੇ ਬਜ਼ੁਰਗਾਂ ਦੇ ਨਾਲ ਗੱਲ ਕਰ ਜੀ ਜੀ ਜਵਾਬ ਮਿਲਿਆ ਭੰਡਾਰੀ ਦਾ ਖਿਤਾਬ ਦਵਾਇਆ ਜੋ ਪਾਕ ਪੱਤਨ ਦੇ ਪੀਰ ਨੇ ਨਿਭਾਇਆ ਜੀ ਇਹ ਮੇਰੀ ਗੱਲ ਹੋ ਰਹੀ ਹੈ ਰਾਏ ਭਾਗਮਲ ਨਾਲ ਉੱਥੇ ਪਾਕ ਪੱਤਨ ਜਾਣ ਤੋਂ ਪਹਿਲੇ ਦੀ ਜਦੋਂ ਮੈਂ ਉੱਥੇ ਪਹੁੰਚਿਆ ਹੁਣ ਦੁਬਾਰਾ ਮੇਰੀ ਗੱਲ ਹੋ ਰਹੀ ਹੈ ਰਾਏ ਭਾਗਮਲ ਨਾਲ 763 ਸਾਲ ਬਾਅਦ ਫਿਰ ਜਵਾਬ ਮਿਲ ਸਾਂ ਜਦ ਮੈਂ ਗੰਜੇ ਸ਼ੱਕਰ ਦੇ ਲੰਗਰ ਵਿੱਚ ਆਏ ਸਾਂ ਹੁਣ ਮੈਂ ਗਿਆ
ਇੱਥੇ ਤੁਹਾਨੂੰ ਦੱਸਾਂ ਜੀ ਕਿ ਨਾ ਜਦੋਂ ਆਪ ਸਾਰੇ ਜਿਹੜੇ ਉੱਥੇ ਗਏ ਹੋ ਬਾਬਾ ਫਰੀਦ ਦੇ ਜੀ, ਉੱਥੇ ਕੀ ਹੁੰਦਾ ਕਿ ਨਾ ਤੁਹਾਨੂੰ ਨਾ ਦਾਲ ਇੱਕ ਭਾਂਡੇ 'ਚ ਪਾਈ ਜਾਂਦੀ ਹੈ ਤੇ ਸਭ ਦੇ ਹੱਥ ਰੋਟੀਆਂ ਦਿੱਤੀਆਂ ਜਾਂਦੀਆਂ ਤਾਂ ਕਿ ਤੁਸੀਂ ਆਪਸ ਵਿੱਚ ਸ਼ੇਅਰ ਕਰ ਸਕੋ। ਠੀਕ ਹੈ ਜੀ। ਮੇਰੇ ਨਾਲ ਨਾ ਜੀ ਮੇਰਾ ਜਿਹੜਾ ਦੋਸਤ ਜਹਾਂਦਾਦ ਖਾਨ ਨੂੰ ਲੈ ਕੇ ਗਿਆ ਸੀ ਉਹਦਾ ਡਰਾਈਵਰ ਨਾਲ ਸੀ, ਉਹਦਾ ਨਾਂ ਸੀ ਨਿਵਾਸ। ਅਸੀਂ ਇਕੱਠੇ ਬੈਠੇ ਸੀ ਤੇ ਅਸੀਂ ਇੱਕੋ ਭਾਂਡੇ ਵਿੱਚੋਂ ਉਹ ਦਾਲ ਸੀ ਤੇ ਅਸੀਂ ਉਹਦੇ ਚੋਂ ਸਭ ਨੇ ਫੁਲਕਾ ਕਰਕੇ ਕੀਤਾ। ਉਹ ਨਿਵਾਸ ਦਾ ਨਾਲ ਜਿਹੜਾ ਨਾਂ ਹੈਗਾ ਮੈਂ ਉਹ ਇੰਕਲੂਡ ਕੀਤਾ ਅੱਗੇ ਤੇ ਉਹ ਮੈਨੂੰ ਕੀ ਕਹਿੰਦੇ ਆ ਜਵਾਬ ਹੈ ਆਪਣਾ ਇਹਨਾਂ ਦਾ ਰਾਏ ਭਾਗਮਲ ਦੁਬਾਰਾ ਬੋਲਦੇ ਆ ਉਹ ਅਣਗਹਿਲੇ ਮੁੰਡਿਆ ਦਿਲ ਖੋਲ ਕੇ ਨਿਵਾਸ ਨਾਲ ਖਾਸਾਂ, ਉਹ ਅਣਗਹਿਲੇ ਮੁੰਡਿਆ ਦਿਲ ਖੋਲ ਕੇ ਨਿਵਾਸ ਨਾਲ ਖਾਸਾਂ ਇਹ ਰੱਬ ਦਾ ਤੁੱਤ ਭੰਡਾਰ ਹੋ ਸਕ। ਫਿਰ ਆਖਰਲੇ ਦੋ ਲਾਈਨਾਂ ਕੀ ਕਹਿੰਦੇ ਆ, ਕਹਿੰਦੇ ਆ ਰਾਏ ਭਾਗਮਲ ਮੈਨੂੰ ਇਹ ਭੰਡਾਰਾ ਦਾਲ ਰੋਟੀ ਦਾ ਨਾ ਹੋ ਸਾਂ, ਇਹ ਭੰਡਾਰਾ ਦਾਲ ਰੋਟੀ ਦਾ ਨਾ ਹੋ ਸਾਂ। ਅਸੀਂ ਇਹ ਨਾ ਸੋਚੀਏ ਕਿ ਜਿਹੜਾ ਲੰਗਰ ਹੁੰਦਾ ਦਾਲ ਰੋਟੀ ਦਾ ਲੰਗਰ ਹੈ, ਦਿਲ ਵਿੱਚ ਪਿਆਰ ਵਧਾਉਣ ਦਾ ਹੋ ਸਾਂ ਕਿ ਅਸੀਂ ਆਪਣੇ ਦਿਲ ਵਿੱਚ ਪਿਆਰ ਵਧਾਉਣਾ। ਅਗਰ ਅਸੀਂ ਲੰਗਰ ਖਾ ਕੇ ਦਾਲ ਰੋਟੀ ਖਾ ਕੇ ਸਾਡੇ ਦਿਲ ਵਿੱਚ ਆਪਣੇ ਗਵਾਂਢੀ ਲਈ ਦੂਜੇ ਬੰਦਿਆਂ ਲਈ ਦੁਸ਼ਮਣੀ ਹੋਵੇ ਪਿਆਰ ਨਾ ਹੋਵੇ, ਉਹ ਲੰਗਰ ਫਿਰ ਤੁਸੀਂ ਕਿਤੇ ਵੀ ਖਾ ਲਵੋ ਉਹ ਤੁਹਾਨੂੰ ਬਾਬਾ ਫਰੀਦ ਦੇ ਜਾਂ ਗੁਰਦੁਆਰੇ ਆ ਕੇ ਲੰਗਰ ਖਾਣ ਦਾ ਕੋਈ ਫਾਇਦਾ। ਇਹ ਜੀ ਉਸ ਤੋਂ ਬਾਅਦ ਸਾਡੇ ਬਜ਼ੁਰਗ ਹੈ ਜਿਹੜੇ ਉਸ ਅਬਾਊਟ 1600 ਦੇ ਅਰਾਊਂਡ ਕੁੰਜਾ ਜਿਹੜਾ ਹੈਗਾ ਜੀ ਗੁਜਰਾਤ ਦੇ ਅੰਦਰ ਪਿੰਡ ਹੈਗਾ ਉੱਥੇ ਸੈਟਲ ਕੀਤੇ ਤੇ ਕੁੰਜਾ ਤੋਂ ਬਾਅਦ ਉੱਥੋਂ ਸ਼ੁਰੂ ਹੋਈ ਮੇਨਲੀ ਜੀ ਜਰਨੀ ਸਾਡੀ ਫੈਮਿਲੀ ਦੀ, ਮਹਾਰਾਜਾ ਰਣਜੀਤ ਸਿੰਘ ਜਿਹੜੇ ਹੈਗੇ ਜੀ ਉਹਨਾਂ ਦੀ ਫੈਮਿਲੀ ਦੇ ਨਾਲ। ਤੇ ਮੈਂ ਤੁਹਾਨੂੰ ਜੀ ਉਹਦਾ ਜਿਹੜਾ ਅਰਵਿੰਦਰ ਵੀ ਤੁਸੀਂ ਕਹਿੰਦੇ ਹੋ ਇਹ ਜੀ ਮੈਨੂੰ ਨਾ ਇੱਕ ਹੈਗੀ ਹੈ 1869 ਦਾ ਬ੍ਰਿਟਿਸ਼ ਰੈਕਰਡ ਫਾਈਲ ਹੈਗੀ ਹੈ ਬਤਾਲੀਆ ਫੈਮਿਲੀ ਜਿਹਦੀ ਹਿਸਟਰੀ ਹੈਗੀ ਹੈ ਆਲ ਦਾ ਵੇ ਫਰੋਮ ਮਹਾਰਾਜਾ ਰਣਜੀਤ ਸਿੰਘ ਦੇ ਦਾਦਾ ਜੀ ਤੋਂ ਜੀ। ਤੇ ਜਦੋਂ ਮਹਾਰਾਜ ਦਾਦਾ ਜੀ ਨੇ ਜਿਹੜੀ ਨਮਕ ਦੀਆਂ ਪਹਾੜੀਆਂ ਫਤਿਹ ਕੀਤੀਆਂ ਸੀ ਤੇ ਉਦੋਂ ਸਾਡੇ ਬਜ਼ੁਰਗ ਜਿਹੜੇ ਹੈਗੇ ਸੀ ਉਹਨਾਂ ਦੇ ਜਿਹੜੇ ਮੈਨੇਜਰ ਨਿਯੁਕਤ ਹੋਏ ਸੀ ਜੀ। ਤੇ ਦੈਨ ਇਟ ਸ਼ੋਜ਼ ਕਿ ਵੀ ਉਹਨਾਂ ਦੇ ਗ੍ਰੈਂਡ ਫਾਦਰ ਰਣਜੀਤ ਸਿੰਘ ਹਰਾਂ ਦੇ ਫਾਦਰ ਤੇ ਨਹੀਂ ਸੀ ਆਪ ਤੇ ਸ਼ੇਰ ਸਿੰਘ ਮਹਾਰਾਜ ਦਲੀਪ ਸਿੰਘ ਕਿੰਨੀਆਂ ਕਿੰਨੀਆਂ ਜਗੀਰਾਂ ਦਿੱਤੀਆਂ ਕਿੰਨੀਆਂ ਕਿੰਨੀਆਂ ਵਾਪਸ ਦਿੱਤੀਆਂ ਉਹ ਸਾਰਾ ਜਿਹੜਾ ਰਿਕਾਰਡ ਹੈਗਾ ਨਾ ਜੀ ਇਜ਼ ਵੈਲ ਅਵੇਲੇਬਲ। ਜਦੋਂ ਅਰਵਿੰਦ ਜਿਵੇਂ ਤੁਸੀਂ ਕਿਹਾ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਟਾਈਮ ਆਇਆ ਉਦੋਂ ਸਾਡੇ ਬਜ਼ੁਰਗ ਜਿਹੜੇ ਹੈਗੇ ਹੈ ਉਹ ਪਿੰਡ ਹੁਣ ਜਿਹਨੂੰ ਕਹਿੰਦੇ ਬਤਾਲੀਆ ਜਾਂ ਬਤਾਲੀ, ਇਹ ਜੀ ਬੜੀ ਚੰਗੀ ਸੁਣਾਉਣ ਦੀ ਗੱਲ ਹੈ। ਮੇਰੇ ਫਾਦਰ ਤੇ ਮੇਰੇ ਦਾਦੀ ਕਹਿੰਦੇ ਹੁੰਦੇ ਸੀ ਮੈਨੂੰ ਕਿ ਸਾਡੀ ਨਾ ਬਤਾਲੀ ਜਗੀਰਾਂ ਹੁੰਦੀਆਂ ਸੀ। ਦੇਖੋ ਜੀ ਮੈਂ ਹੈਗਾ ਇੰਜੀਨੀਅਰ, ਮੈਂ ਤੇ ਕਹਿੰਦਾ ਮੈਨੂੰ ਬਤਾਲੀ ਜਗਨਾਓ, ਜਿੰਨੀ ਦੇਰ ਮੈਨੂੰ ਬਤਾਲੀ ਗਿਣਾ ਨਹੀਂ ਸਕਦੇ ਨਾ ਤੁਸੀਂ, ਮੈਂ ਨਹੀਂ ਮੰਨਦਾ ਕਿ ਬਤਾਲੀ ਹੈਗੀਆਂ। ਸਾਡੇ ਪੰਜਾਬੀ ਲੋਕ ਗੱਪਾਂ ਵੀ ਬੜੀਆਂ ਮਾਰਦੇ ਆ ਤੁਹਾਨੂੰ ਪਤਾ, ਤੇ ਮੈਂ ਕਿਹਾ ਕਿੱਥੋਂ ਲੱਭਾਂ। ਫਿਰ ਅਲਟੀਮੇਟਲੀ ਜਿਵੇਂ ਤੁਹਾਨੂੰ ਦੱਸਿਆ ਮੈਨੂੰ ਇਹ ਫਾਈਲ ਮਿਲੀ ਫਰੋਮ ਬ੍ਰਿਟਿਸ਼ ਲਾਇਬਰੀ ਤੇ ਜਦੋਂ ਮੈਂ ਗਿਣਤੀ ਕੀਤੀ ਜਗੀਰਾਂ ਦੀ ਟੋਟਲ 42 ਜਗੀਰਾਂ ਸੀ। ਹਾਂਜੀ ਬਿਲਕੁਲ। ਤੇ ਉਹਦੇ ਤੋਂ ਜੀ ਉੱਥੋਂ ਫਿਰ ਮੈਨੂੰ ਇੰਟਰਸਟ ਹੋਇਆ ਕਿ ਜਿਹੜੀ ਜਿੱਥੇ ਸਾਡੇ ਬਜ਼ੁਰਗ ਰਹਿੰਦੇ ਸੀ, ਜਿੱਥੋਂ ਉਹ ਆਏ ਸੀ, ਜਿੱਥੇ ਉਹਨਾਂ ਦੀ ਪਿਛੋਕੜ ਸੀ, ਉੱਥੇ ਮੈਨੂੰ ਜਾਣਾ ਚਾਹੀਦਾ। ਇਹ ਜਦੋਂ ਮੈਂ ਲਾਹੌਰ ਪਹੁੰਚਿਆ ਹੀ ਹਾਂ ਤੇ ਮੈਂ ਏਅਰਪੋਰਟ ਤੇ ਆਪਣਾ ਹੋਟਲ ਅਵਾਰੀ ਦੀ ਟੈਕਸੀ ਆਈ ਸੀ, ਸੁਬਹਾ ਦੇ 4-5 ਵਜੇ ਸੀ ਤੇ ਜੀ ਮੈਂ ਆਪਣਾ ਜਾ ਰਿਹਾ, ਇੱਕਦਮ ਸੜਕ ਖੁੱਲ ਗਈ ਤੇ ਮੈਨੂੰ ਦੱਸਣ ਦੀ ਲੋੜ ਨਹੀਂ ਸੀ ਕਿ ਇਹ ਮਾਲ ਰੋਡ। ਦੇਖੋ ਜੀ ਮੈਂ ਲਾਹੌਰ ਤੇ ਕੋਈ ਇਹੋ ਜਿਹੀ ਕਿਤਾਬ ਨਹੀਂ ਪੁਰਾਣੀ ਜਿਹੜੀ ਲਾਹੌਰ ਦੀ ਮੈਂ ਨਹੀਂ ਪੜ੍ਹੀ। ਸੋ ਮੈਂ ਲਾਹੌਰ 200 ਸਾਲ ਪੁਰਾਣਾ ਲਾਹੌਰ ਮੈਂ ਜਾਣਦਾ, ਅੱਜ ਦਾ ਲਾਹੌਰ ਨਹੀਂ ਮੈਂ ਜਾਣਦਾ, 200 ਸਾਲ ਪੁਰਾਣਾ ਲਾਹੌਰ ਮੈਂ ਜਾਣਦਾ। ਤੇ ਜਿਵੇਂ ਮੈਂ ਜਾ ਰਿਹਾ ਸੀ ਮੈਂ ਰਾਈਟ ਸਾਈਡ ਤੇ ਨਜ਼ਰ ਮਾਰੀ ਤੇ ਉੱਥੇ ਗੇਟ ਹੈਗਾ ਐਚਸਨ ਕਾਲਜ। ਤੁਸੀਂ ਮੰਨੋਗੇ ਨਹੀਂ ਵੀਰ ਜੀ ਮੇਰਾ ਆਲਮੋਸਟ ਰੋਣਾ ਨਿਕਲ ਗਿਆ, ਕਿਉਂਕਿ ਮੈਨੂੰ ਪਤਾ ਸੀ ਕਿ ਮੇਰੇ ਫਾਦਰ ਉੱਥੇ ਪੜ੍ਹੇ, ਮੇਰੇ ਦਾਦਾ ਜੀ ਉੱਥੇ ਪੜ੍ਹੇ, ਮੇਰੇ ਪੜਦਾਦਾ ਜੀ ਉੱਥੇ ਪੜ੍ਹੇ, ਮੇਰੀ 3 ਪੁਸ਼ਤਾਂ ਜਿਹੜੀਆਂ ਹੈਗੀਆਂ ਉਹ ਐਚਸਨ ਕਾਲਜ ਪੜ੍ਹੀਆਂ। ਤੇ ਅਗਰ ਇਹ ਲਾਈਨ ਨਾ ਹੁੰਦੀ ਚੜ੍ਹਦੇ ਲੈਂਦੇ ਪੰਜਾਬ ਵਿੱਚ ਸ਼ਾਇਦ ਮੈਂ ਵੀ ਉੱਥੇ ਪੜ੍ਹਨਾ ਸੀ। ਤੇ ਮੈਂ ਆਪਣੇ ਬੇਟੇ ਨੂੰ ਵੀ ਮਜ਼ਾਕ ਕਰਦਾ ਕਿ ਵੀ ਨਹੀਂ ਹੁੰਦਾ ਤੇ ਤੂੰ ਵੀ ਉੱਥੇ ਪੜ੍ਹਨਾ, ਕਹਿੰਦਾ ਓ ਨੋ ਡੈਡ ਡੋਨਟ ਗੋ ਦੇਅਰ ਪਲੀਜ਼। ਤੇ ਜੀ ਇਹ ਜਿਹੜੀਆਂ ਇਮੋਸ਼ਨਸ ਹੈ ਇਹਨਾਂ ਨੂੰ ਇਕੱਠਾ ਕਰਕੇ ਇਹ ਕਿਤਾਬ ਵਿੱਚ ਮੈਂ ਫਿਰ ਇਕੱਠਾ ਕੀਤਾ। ਇਹ ਜੀ ਇਹ ਤੁਸੀਂ ਪਹਿਲੇ ਵੀ ਫੋਟੋ ਦੇਖੀ ਸੀ ਸਾਰੇ ਜਿਹੜੇ ਹੈਗੇ ਹੈ। ਇਹ ਜੀ ਜਿਹੜੇ 42 ਜਗੀਰਾਂ ਜਦੋਂ ਅਸੀਂ ਉੱਥੇ ਹੁੰਦੇ ਸੀ ਤੇ ਜਦੋਂ ਫਿਰ ਆਪਣਾ ਐਂਗਲੋ ਸਿੱਖ ਵਾਰ ਹੋਈ ਹੈ ਤੇ ਜਿਹੜੀ ਫਿਰੋਜ਼ ਸ਼ਾਹ ਦੀ ਲੜਾਈ ਸੀ ਉੱਥੇ ਜੀ ਸਾਡੇ ਬਜ਼ੁਰਗ ਸਰਦਾਰ ਗੰਡਾ ਸਿੰਘ ਬਤਾਲੀਆ ਉਹ ਫਿਰੋਜ਼ ਸ਼ਾਹ ਦੀ ਲੜਾਈ ਵਿੱਚ ਸ਼ਹੀਦ ਹੋਏ ਸੀ। ਇਹ ਸਾਡੇ ਪਿੰਡ ਵਿੱਚ ਅਜੇ ਵੀ ਉਹਨਾਂ ਦੀ ਮੈਮਰੀ ਵਿੱਚ ਮੈਮੋਰੀਅਲ ਹੈਗਾ
लड़ाई विच तो मारे गए सी ना जी, सो ऑब्वियसली समाद नहीं हैगी, लेकिन मेमोरियल जिहड़ा हैगा है जी वह अजे भी उत्थे एग्जिस्ट करता है। फिर जो मैं एचिसन कॉलेज गया, एचिसन कॉलेज गुरुद्वारा साहब है जी, जेडे हाँ जी इज नॉट डिफंक्ट, महाराजा पटियाला हरा ने बनवाया सी। साड़ी फैमिली विच ना एक बड़ी पुरानी फोटो सी, ये मेरे दादा जी है, ते मन्नू इन्ना पता सी कि एचिसन कॉलेज की फोटो हो सकती, ये कोई आइडिया मुझे पता, ही वाज वेरी गुड पोलो प्लेयर, ते आई हैड नो आइडिया हु दिस पर्सन वाज, बट तुसी मन्नोगे नहीं, मोस्ट पाकिस्तानीज कैन लुक एट दिस पिक्चर एंड टेल यू कि दिस इज नवाब ऑफ बहावलपुर सर सादक खान। इन्हां दी भी बहुत बड़ी कंट्रीब्यूशन है एचिसन कॉलेज दे विच। बिल्कुल जी, बहुत बहुत, सर सादक खान ते अपना मेरे दादा जी अजीत सिंह बतालिया, ये जी इकट्ठे होंदे सी, दे वर अपोलो बॉडी सो टू स्पीक। ते इहदे ते भी जी बड़ी इंटरेस्टिंग स्टोरी है कि उदों ना जी इन एचिसन कॉलेज जिहड़े हिंदू सिख ते मुसलमान मुंडे है वह अलग अलग रहिंदे होंदे सी, यू कुड नॉट रूम टूगैदर, ते हर एक मुंडा अपना नौकर नाल लैके आंदा सी। इन्हां दोनों की दोस्ती इन्नी तगड़ी सी कि इन्होंने कहा सी इकट्ठे रहना, एंड द कॉलेज गेव देम स्पेशल परमिशन कि भी ये दोनों आपस इकट्ठे रहन। ते अगर ध्यान नाल देखो जेड़ा ये लोगो लगा है इन्हां दे इत्थे इज द सेम लोगो इज एचिसन एज ऑफ टूडे। ते जदों इनफैक्ट मेरे दादा जी का विआह होया, ते जी देर वर सैवरल पीपल हू केम, विआह ते गए सी बरात नाल, अपने यार दी बरात नाल, एक ते जी तुहाडे हैगे पाकिस्तान दे मूसा खान जनरल हुंदे सी, ते ओ मेरे दादा जी नाल इंडियन मिलिट्री अकैडमी देहरादून हुंदे सी, सर सादिक खान ते नाल अपना फील्ड मार्शल मानक शाह, ये तीनों अपने यार दी बरात ते कट्ठे गए सी। ते जी मेरी दादी मैनूं दसदी हुंदी सी, बड़ियां कहानियां सुनाईयां दादी नूं, पर मैं एक या दो वारी दादी नूं पुछिया कि मैनूं दसना जी कि जदों मैं अपने पिंड कदी गया ते मैं अपनी हवेली किवें पछाणा, ते उन्हां ने मैनूं दस्या सी कि जी उत्थे ना एक काला मोर बनिया वा, ते जदों मैं गया ये ढीठ मोर जिहड़ा देखा जी अजे भी इत्थे बैठा, अजे भी ये मोर मेरे लिए वेट करता सी, ये सड़ियां इट्टां दा बनिया मोर, हाँ जी ये मोर अजे भी मेरी वेट करता सी कि आके मैं अपना घर वेखा। ते जी ये जिहड़ा मोर हैगा, ते इन मैं क्लोजिंग रिमार्क्स, बाकी अपनी गल अगे वधदी रहेगी, मेरे जिहड़े वीर हैगे वह भी होर बोलणगे, ये जिहड़ी किताब है जी मैं मोर नूं डेडिकेट कीती, उहदी तीन चार लाइनां मैनूं याद है, वह तुहानूं मैं सुना दिंदा, हाँ जी। बुताले पिंड दा मोर, बुताले पिंड विच इक मोर हा, बुताले पिंड विच इक मोर हा, एक काला कलूटा बहुत ढीठ हा, बहुत ढीठ है, किन्ने साल उत्थे बैठा रहा। बुताले पिंड विच इक मोर हा, एक काला कलूटा बहुत ढीठ हा, 72 साल एक दीवार ते टंगिया रहा, 72 साल एक दीवार ते टंगिया रहा, अपने नूं घर बुलांदा रहा। अच्छा जी, इंज है जी कि मैं जदों 2 साल पहले गया उदों बिल्डिंग इस तरह ही सी, ते कुड़ियां दा स्कूल हैगा जी, ते होर इस तो चंगी की चीज़ हो सकती है कि जिहड़ी साडे बजुर्गां दी हवेली होवे उत्थे कुड़ियां दी तालीम हुंदी होवे। ते जदों मैं जी इस वारी गया पिछले साल, ते जी क्योंकि बिल्डिंगां रेनोवेट हुंदियां है, ये सारे ते उन्हें प्लस्तर कर दिता है सारा, सो ये जिहड़ा मोर दिखदा नहीं है। ते हुण जदों मैं ये नज़म अगे कंटिन्यू करांगा, मैं ये भी लिखांगा कि ये मोर जिहड़ा हैगा कल्ला ढीठ नहीं हैगा, ये चलाक भी बहुत है, बहुत चलाक मोर है, मुन्नू अपना जद्दी कर दिखा के हुण लुक गया पिछे जा हैगा उत्थे, लेकिन उपर चेपा लग गया। ते जी ये जिहड़ी इमोशन हैगियां ये किताब विच दर्ज हैगियां। ते जी रब सानू सारियां नूं ना कोई गिफ्ट दिंदा है, सानू टाइम लगता है लभन नूं कि रब ने मुन्नू की गिफ्ट दिता है। ते जी रब ने जिहड़ा मैं रियलाइज किया गिफ्ट मुन्नू दिता है कि जदों मैं लिखदा ना जी ते बंदे नूं मैं अपने नाल लै जांदा, जो मुन्नू फील हो रहा है ना अंदर वो थोड़ा जिहा वो बंदे नूं भी नाल नाल फील हो रहा। जी इहदे नाल मैं टर्न ओवर कर दांगा माइक बैक टू अरविंदर वीर जी, ते लेटर ऑन आई कैन कम एंड टॉक स्टोरी कि भी साडे बजुर्ग किवें पिंड तों निकले एंड किवें ओह फिर इत्थे चढ़दे लैंदे पंजाब तों चढ़दे पंजाब किवें पहुंचे। जी मैं डॉक्टर साहब तुहाडे नाल इह गल जरूर जिक्र करांगा कि ਤੁਹਾਡੀ ਤੁਸੀਂ ਆਪਣੀਆਂ ਜੜ੍ਹਾਂ ਤੱਕ ਤੇ ਪਹੁੰਚ ਗਏ, ਉਸ ਮੋਰ ਕਾਲੇ ਮੋਰ ਨੂੰ ਵੀ ਲੱਭ ਲਿਆ ਜਿਹੜਾ 72 ਸਾਲ ਉਸ ਦੀਵਾਰ ਦੇ ਉੱਤੇ ਸ਼ਾਇਦ ਸਿਰਫ ਤੇ ਸਿਰਫ ਤੁਹਾਨੂੰ ਉਡੀਕ ਰਿਹਾ ਸੀ ਕਿ ਤੁਸੀਂ ਆਓ ਇੱਕ ਵਾਰੀ ਉਹਨੂੰ ਮਿਲੋ।
ਤੇ ਫਿਰ ਸ਼ਾਇਦ ਉਹ ਰੂਪੋਸ਼ ਹੋ ਜਾਏ, ਰੂਪੋਸ਼ ਹੋਣ ਦੇ ਬਾਵਜੂਦ ਵੀ ਉਹ ਉੱਥੇ ਰਹੇ ਲੇਕਿਨ ਰੂਪੋਸ਼ ਹੋ ਜਾਏ ਬਾਕੀ ਦੁਨੀਆਂ ਦੇ ਬਦਲੇ। ਜਦੋਂ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਮਹਿਸੂਸ ਕਰਦੇ ਹੋ ਤੇ ਆਉਣ ਵਾਲੀਆਂ ਜਨਰੇਸ਼ਨ ਜਿਹੜੀਆਂ ਨੇ ਉਸ ਇਮੋਸ਼ਨ ਦੇ ਨਾਲ ਕਿਵੇਂ ਕਨੈਕਟ ਕਰਦੀਆਂ ਨੇ, ਜਦੋਂ ਤੁਸੀਂ ਇਹ ਫੀਲਿੰਗਸ ਆ ਕੇ ਆਪਣੇ ਘਰ ਸ਼ੇਅਰ ਕੀਤੀਆਂ ਜਾਂ ਆਪਣੇ ਪਰਿਵਾਰ 'ਚ ਸ਼ੇਅਰ ਕੀਤੀਆਂ ਤੇ ਉਹਨਾਂ ਦਾ ਰਿਐਕਸ਼ਨ ਕੀ ਸੀ? ਮੈਂ ਇੱਕ ਛੋਟੀ ਜਿਹੀ ਉਦਾਹਰਣ ਦੇ ਤੌਰ ਤੇ ਤੁਹਾਨੂੰ ਜ਼ਿਕਰ ਕਰਨ ਲੱਗਾ। ਜਿਸ ਤਰ੍ਹਾਂ ਮੈਂ ਪਹਿਲਾਂ ਪ੍ਰੋਗਰਾਮ ਦੇ ਸ਼ੁਰੂ 'ਚ ਦੱਸਿਆ ਸੀ ਕਿ ਮੇਰੀ ਵਾਲਿਦਾ ਦਾ ਪਿੰਡ ਵੀ ਜਿਹੜਾ ਉਹ ਗੁਜਰਾਂ ਵਾਲਾ ਹੈ, ਉੱਥੋਂ ਦੀ ਪੈਦਾਇਸ਼ ਆ ਉਹਨਾਂ ਦੀ, ਔਰ ਸ਼ੀ ਵਾਜ਼ 11 ਵੈਨ ਸ਼ੀ ਮੂਵ ਟੂ ਇੰਡੀਆ, ਐਂਡ ਮਾਈ ਨਾਨਾ ਜੀ ਵਾਜ਼ ਅ ਡਾਕਟਰ ਦੇਅਰ, ਬਟ ਅਨਫੋਰਚੁਨੇਟਲੀ ਹੀ ਕੁਡਨਟ ਕਮ, ਉਹ ਰਸਤੇ 'ਚ ਉਹਨਾਂ ਦਾ ਕਤਲ ਹੋ ਗਿਆ ਸੀ। ਮੇਰੇ ਫਾਦਰ ਦਾ ਜਿਹੜਾ ਪਿੰਡ ਸੀ ਉਹ ਜ਼ਿਲ੍ਹਾ ਗੁਜਰਾਤ ਦੇ ਤਹਿਸੀਲ ਖਾਰੀਆਂ ਦੇ ਵਿੱਚ ਸੀ, ਤੇ ਮੈਨੂੰ ਯਾਦ ਹੈ ਜਦੋਂ ਮੇਰੇ ਫਾਦਰ ਉੱਥੇ ਗਏ ਉਹਨਾਂ ਦੀ ਵਿਜ਼ਿਟ ਔਰਗਨਾਈਜ਼ ਕੀਤੀ, ਤੇ ਕਹਿੰਦੇ ਇੱਕ ਜਗ੍ਹਾ 'ਤੇ ਜਾ ਕੇ ਮੇਰੇ ਕਦਮ ਰੁਕ ਗਏ, ਤੇ ਜਦੋਂ ਕਦਮ ਮੇਰੇ ਰੁਕ ਗਏ ਤੇ ਪਿੱਛੋਂ ਕਿਸੇ ਬਜ਼ੁਰਗ ਨੇ ਕਿਹਾ ਕੀ ਗੱਲ ਰੁਕ ਗਏ ਹੋ, ਤੇ ਮੇਰੇ ਫਾਦਰ ਕਹਿੰਦੇ ਕਿ ਮੈਨੂੰ ਲੱਗਦਾ ਕਿ ਮੇਰੇ ਘਰ ਇਹੋ ਹੀ ਹੈ, ਤੇ ਉਹਨਾਂ ਨੇ ਦੱਸਿਆ ਕਿ ਬਿਲਕੁਲ ਉਹੀ। ਔਰ ਜਿਸ ਤਰ੍ਹਾਂ ਤੁਸੀਂ ਇਹ ਮੋਰ ਦੀ ਗੱਲ ਕਰ ਰਹੇ ਹੋ, ਮੇਰੇ ਫਾਦਰ ਨੂੰ ਆਪਣੇ ਘਰ ਦਾ ਸ਼ਾਇਦ ਇੱਕ ਚੁਗਾੜ ਤੇ ਇੱਕ ਸ਼ੀਸ਼ਾ ਬਚਪਨ ਦਾ ਯਾਦ ਸੀ ਜਿਹੜਾ ਐਸ ਸੱਚ ਉਂਝ ਦਾ ਉਂਝ ਹੀ ਸੀ, ਤੇ ਇੱਕ ਸਿੱਲ ਉੱਥੋਂ ਇੱਕ ਮੁਸਲਿਮ ਪਰਿਵਾਰ ਜਿਹੜੀ ਉੱਥੇ ਰਹਿ ਰਹੀ ਸੀ ਲੇਡੀ, ਉਹ ਇੱਕ ਸਿੱਲ ਪੱਥਰ ਦੀ ਸਿੱਲ ਲੈ ਕੇ ਆਈ ਜਿਹਦੇ ਉੱਤੇ ਮੇਰੇ ਫਾਦਰ ਦੇ ਮਾਮੇ ਦਾ ਨਾਮ ਲਿਖਿਆ ਹੋਇਆ ਸੀ। ਐਂਡ ਪ੍ਰੋਬੇਬਲੀ ਸ਼ਾਇਦ ਉਹ ਸਿੱਲ ਸਿਰਫ ਇਸ ਇੰਤਜ਼ਾਰ ਸੀ ਕਿ ਕਦੀ ਕੋਈ ਇਹਦਾ ਵਾਰਿਸ ਆਏ ਤੇ ਮੈਂ ਉਹਨੂੰ ਮਿਲਾਂ। ਤੇ ਮੇਰੇ ਫਾਦਰ ਜਦੋਂ ਵੀ ਇਸ ਗੱਲ ਦਾ ਜ਼ਿਕਰ ਕਰਦੇ ਨੇ ਤੇ ਉਹ ਭਰ ਜਾਂਦੇ ਨੇ ਅੰਦਰ ਤੱਕ, ਤੇ ਫਿਰ ਉਹ ਕਹਿੰਦੇ ਨੇ ਕਿ ਮੈਂ ਪੂਰੀ ਦੁਨੀਆ ਘੁੰਮ ਲਈ, ਉਹ ਸ਼ਾਇਦ ਇੱਕ ਪਾਸੇ ਲੇਕਿਨ ਸਾਂਝੇ ਪੰਜਾਬ ਦੇ ਲਹਿੰਦੇ ਪੰਜਾਬ ਦਾ ਜ਼ਿਲ੍ਹਾ ਗੁਜਰਾਤ ਤਹਿਸੀਲ ਖਾਰੀਆਂ ਪਿੰਡ ਗੋਟਰੇ ਵਾਲਾ ਉਹ ਜਿਹੜੇ 4 ਦਿਨ ਜ਼ਿੰਦਗੀ ਦੇ ਨੇ ਉਹ ਸ਼ਾਇਦ ਤਵਾਰੀਖ ਦਾ ਨਹੀਂ ਉਹਨਾਂ ਦੀ ਜ਼ਿੰਦਗੀ ਦਾ ਅਹਿਮ ਹਿੱਸਾ ਨੇ। ਸੋ ਮੇਰਾ ਕੁਸ਼ਚਨ ਤੁਹਾਡੇ ਨਾਲ ਇਹ ਹੈ ਕਿ ਤੁਸੀਂ ਜਦੋਂ ਆਪਣੇ ਫੈਮਿਲੀ ਦੇ ਨਾਲ ਆ ਕੇ ਕਨੈਕਟ ਗੱਲਾਂ ਇਹ ਕੀਤੀਆਂ, ਉਹਨਾਂ ਦਾ ਰਿਐਕਸ਼ਨ ਕੀ ਸੀ ਇਹਨਾਂ ਦੇ ਬਾਰੇ, ਤਾਂ ਕਿ ਸਾਡੀ ਆਉਣ ਵਾਲੀ ਜਨਰੇਸ਼ਨ, ਜਿਹੜਾ ਸਾਡਾ ਮਕਸਦ ਹੈ ਸਾਂਝੇ ਪੰਜਾਬ ਦਾ ਕਿ ਅਸੀਂ ਆਉਣ ਵਾਲੀਆਂ ਨਸਲਾਂ ਨੂੰ ਆਪਣੀਆਂ ਜੜ੍ਹਾਂ ਦੇ ਨਾਲ ਜੋੜ ਸਕੀਏ, ਆਪਣੀਆਂ ਰੂਟਸ ਦੇ ਨਾਲ ਉਹਨਾਂ ਨੂੰ ਉਹਨਾਂ ਦੀ ਸ਼ਰਨਾਸਾਈ ਕਰਾ ਸਕੀਏ। ਸੋ ਮੇਰਾ ਤੁਹਾਡੇ ਨਾਲ ਇੱਥੇ ਇਸ ਤੋਂ ਪਹਿਲਾਂ ਕਿ ਮਜ਼ਹਰ ਸਾਹਿਬ ਇਹਦੇ ਬਾਰੇ ਗੱਲ ਕਰਨ ਕਿ ਇਹਦਾ ਐਜੂਕੇਸ਼ਨਲ ਅਕੈਡਮੀਆ ਦੇ ਨਾਲ ਇਸ ਕਿਤਾਬ ਦੀ ਕਿੰਨੀ ਰੈਲੀਵੈਂਸ ਆਈ, ਜਾਂ ਖਿਜ਼ਰ ਜਵਾਦ ਸਾਹਿਬ ਇਹਦੇ ਬਾਰੇ ਗੱਲ ਕਰਨ, ਮੇਰਾ ਇਹ ਸਵਾਲ ਤੁਹਾਡੇ ਨਾਲ ਹੈ। ਇੰਝ ਹੈਗਾ ਜੀ ਕਿ ਜਿਹੜਾ ਟਰਾਮਾ ਹੈਗਾ ਨਾ ਜੀ ਆਫ ਦ ਪਾਰਟੀਸ਼ਨ, ਉਹ ਜਿਹੜੇ ਲੋਕਾਂ ਨੇ ਐਕਸਪੀਰੀਅੰਸ ਕੀਤਾ ਇਕੱਲੇ ਉਹਨਾਂ ਨੂੰ ਨਹੀਂ ਹੈਗਾ। ਐਂਡ ਫਰੋਮ ਐਕਡੈਮਿਕ ਪਰਸਪੈਕਟਿਵ ਮਜ਼ਹਰ ਸਾਹਿਬ ਇਹਦੇ ਬਾਰੇ ਹੋਰ ਗੱਲ ਕਰਨਗੇ। ਉਹ ਟਰਾਮਾ ਸਾਡੀ ਜਨਰੇਸ਼ਨ ਨੂੰ ਵੀ ਪਾਸ ਆਨ ਹੋਇਆ, ਐਂਡ ਇਨ ਸਮ ਵੇਜ਼ ਉਹ ਟਰਾਮਾ ਜਿਹੜਾ ਹੈਗਾ ਅਸੀਂ ਕਿਵੇਂ ਪ੍ਰੋਸੈਸ ਕਰਨਾ ਹੈ ਉਹ ਹਰੇਕ ਇੰਡੀਵਿਜੁਅਲ ਡਿਫਰੈਂਟ ਤਰੀਕੇ ਨਾਲ ਕਰਦਾ। ਮੈਂ ਜਿਸ ਤਰੀਕੇ ਨਾਲ ਕੀਤਾ, ਮੇਰਾ ਪਰਪਸ ਇਹ ਹੈਗਾ ਸੀ ਕਿ ਇਹ ਚੀਜ਼ ਨੂੰ ਡਾਕੂਮੈਂਟ ਕੀਤਾ ਜਾਏ। ਮੈਂ ਕੋਈ ਮਤਲਬ ਐਂਡ ਹਰੇਕ ਜਿਹੜਾ ਚੈਪਟਰ ਕਿਤਾਬ ਦਾ ਜੀ ਮੈਂ 3 ਜਾਂ 4 ਦਿਨ ਵਿੱਚ ਲਿਖਿਆ ਸੀ ਓਵਰ ਅ ਸਪੈਨ, ਬਟ ਐਵਰੀ ਵੀਕ ਆਈ ਵੁੱਡ ਓਨਲੀ ਰਾਈਟ 1 ਚੈਪਟਰ। ਐਨੀ ਚੈਪਟਰ ਇਜ਼ ਅਬਾਊਟ 2000 ਵਰਡ, ਇਟਸ ਨਾਟ ਵੈਰੀ ਲੋਂਗ, ਬਟ ਬਿਕੋਜ਼ ਇਟ ਇਜ਼ ਸੋ ਇਮੋਸ਼ਨਲ, ਦੈਟ ਇਜ਼ ਵੈਨ ਮਾਈ ਪ੍ਰੋਸੈਸਿੰਗ ਹੈਪਨ। ਜਦੋਂ ਮੈਂ ਅਮਰੀਕਾ ਵਾਪਸ ਆ ਗਿਆ, ਮੇਰੀ ਜਿਹੜੀ ਇਮੋਸ਼ਨਲ ਪ੍ਰੋਸੈਸਿੰਗ ਆਪਣੀ ਸੀ ਨਾ ਉਸ ਟਰਾਮੇ ਦੀ, ਉਹ ਵਾਪਸ ਆ ਕੇ ਹੋਈ ਹੈ। ਉੱਥੇ ਤਾਂ ਮਤਲਬ ਦਿਮਾਗ ਐਸਾ ਇੰਨਾ ਸੈਚੂਰੇਟ ਹੋ ਗਿਆ ਸੀ ਇਨ ਲੈਸ ਦੈਨ 2 ਵੀਕਸ ਕਿ ਆਈ ਕੁਡ ਨਾਟ ਪ੍ਰੋਸੈਸ ਐਨੀਥਿੰਗ ਦੇਅਰ। ਸੋ ਜੀ ਇਟ ਵਾਜ਼ ਵੈਰੀ ਵੈਲ ਰਿਸੀਵਡ ਬਾਈ ਦ ਹੋਲ ਫੈਮਿਲੀ। ਤੇ ਜੀ ਮੈਂ ਇੱਕ ਗੱਲ ਨੋਟ ਜ਼ਰੂਰ ਕੀਤੀ ਹੈ, ਐਂਡ ਦੈਨ ਆਈ ਥਿੰਕ ਵੀ ਨੀਡ ਟੂ ਮੂਵ ਔਨ ਟੂ ਆਰ ਅਦਰ ਮਾਈ ਕੋ ਪ੍ਰੈਜੈਂਟਰਸ ਹੀਅਰ। ਜੀ ਮੈਂ ਨੋਟ ਗੱਲ ਕੀਤੀ ਹੈ ਕਿ ਜਿਹੜਾ ਨੋਸਟੈਲਜੀਆ ਹੈ ਨਾ ਅਬਾਊਟ ਸਾਂਝਾ ਪੰਜਾਬ, ਹਾਂਜੀ ਮੇਰੀ ਆਪਣੀ ਪਰਸਨਲ ਆਬਜ਼ਰਵੇਸ਼ਨ ਜੋ ਮੈਂ ਦੇਖੀ ਹੈ ਕਿ ਮੈਂ ਲਹਿੰਦੇ ਪੰਜਾਬ ਵਿੱਚ ਦੇਖੀ ਹੈ ਕਿ ਇਟ ਇਜ਼ ਦੇਅਰ ਇਨ ਦੀ ਓਲਡਰ ਜਨਰੇਸ਼ਨ ਐਂਡ ਦ ਨਿਊਰ ਜਨਰੇਸ਼ਨ, ਦੋਨੋਂ ਜਗ੍ਹਾ ਆਈ ਹੈਵ ਸੀਨ ਦੈਟ। ਲੇਕਿਨ ਚੜ੍ਹਦੇ ਪੰਜਾਬ ਵਿੱਚ ਮੇਰੀ ਆਬਜ਼ਰਵੇਸ਼ਨ ਹੈਗੀ ਹੈ ਕਿ ਜਿਹੜਾ ਨੋਸਟੈਲਜੀਆ ਹੈ ਨਾ ਬਟ ਸਾਂਝਾ ਪੰਜਾਬ ਔਰ ਦੀ ਅਦਰ ਸਾਈਡ ਜਿਹਨੂੰ ਕਹਿੰਦੇ ਨਾ ਦੀ ਅਦਰ ਸਾਈਡ, ਉਹ ਮੈਂ ਨੋਟ ਕੀਤਾ ਕਿ ਇਸ ਦੇਅਰ ਇਨ ਦੀ ਓਲਡਰ ਜਨਰੇਸ਼ਨ ਬਟ ਇਜ਼ਨ ਦੇਅਰ ਐਸ ਮੱਚ ਇਨ ਦੀ ਯੰਗਰ ਜਨਰੇਸ਼ਨ। ਸੋ ਆਈ ਹੈਵ ਸੀਨ ਅ ਡਿਸਕਨੈਕਟ ਇਹ ਵੀ। ਸੋ ਦਿਸ ਇਜ਼ ਸਮਥਿੰਗ, ਸੋ ਆਈ ਥਿੰਕ ਇਟਸ ਇੰਪੋਰਟੈਂਟ ਕਿ ਅਸੀਂ ਆਪਣੇ ਜਿਹੜਾ ਕਨੈਕਸ਼ਨ ਚੜ੍ਹਦੇ ਲੈਂਦੇ ਪੰਜਾਬ ਦਾ ਹੈ, ਆਈ ਥਿੰਕ ਵੀ ਡੈਫੀਨਿਟਲੀ ਨੀਡ ਟੂ ਡੂ ਮੋਰ ਵਰਕ ਵਿਦ ਦੀ ਯੰਗਰ ਜਨਰੇਸ਼ਨ ਇਨ ਚੜ੍ਹਦਾ ਪੰਜਾਬ। ਆਈ ਕਲੀਅਰਲੀ ਸੀ ਦੈਟ ਪੈਸ਼ਨ ਔਨ ਦੀ ਅਦਰ ਸਾਈਡ। ਮੈਨੂੰ ਯਾਦ ਹੈ ਅਜੇ ਵੀ ਜੀ। ਦੂਜੀ ਜੀ ਮੈਂ ਆਈ ਥਿੰਕ ਵਨ ਥਿੰਗ ਮੇ ਬੀ ਲੈਟਸ ਕਮ ਲੈਟ ਮੀ ਜਸਟ ਮੇਕ ਵਨ ਕਮੈਂਟ। ਵਨ ਥਿੰਗ ਆਈ ਡਿਸਕਵਰਡ ਵੀਰ ਜੀ ਵਾਸ ਦੈਟ ਆਊਟ ਆਫ ਐਵਰੀ 10 ਫਰੈਂਡਸ ਆਈ ਹੈਵ ਮੇਡ ਇਨ ਇਨ ਲੈਂਦਾ ਪੰਜਾਬ, ਮੋਰ ਦੈਨ 2 ਆਫ ਦੈਮ ਹੈਵ ਸਿੱਖ ਐਨਸੈਸਟਰਸ, ਮੋਰ ਦੈਨ 2। I had no idea. And these are ancestors that didn't convert, you know, from Sikh to Islam during 1947.
they have been Muslim families converted about 100 years ago, 150 years ago. So what it is that we have a sense sometimes that the only conversion that happened from Sikhi to Islam was because of partition. No, it's been happening for a long time. And that is another reason I think when somebody says, oh, I remember meeting a girl. ਤੁਹਾਨੂੰ ਜਿਵੇਂ ਪਤਾ ਜੀ ਪਾਕਿਸਤਾਨ ਵਿੱਚ ਨਾ ਮੁੰਡੇ ਤੇ ਕੁੜੀਆਂ ਕੋਈ ਡਿਸਟੈਂਸ ਤੇ ਰਹਿੰਦੇ ਹੈ ਤੇ ਮੈਂ ਲੈਕਚਰ ਦੇਣ ਗਿਆ ਆਪਣਾ ਦਿਸ ਵਾਜ਼ ਆਈ ਰਿਮੈਂਬਰ ਐਟ ਪੰਜਾਬ ਯੂਨੀਵਰਸਿਟੀ ਲਾਹੌਰ ਇਹ ਕੁੜੀ ਮੇਰਾ ਲੈਕਚਰ ਸੁਣ ਕੇ ਨਾ ਮੇਰੇ ਬਹੁਤ ਨੇੜੇ ਆ ਗਈ ਇਨ ਦ ਸੈਂਸ ਦੈਟ ਸ਼ੀ ਵਾਜ਼ ਇਨ ਮਾਈ ਪਰਸਨਲ ਸਪੇਸ ਸ਼ੀ ਵਾਜ਼ ਅ ਸਟੂਡੈਂਟ ਦੇਅਰ ਤੇ ਆਈ ਕੁਡ ਸੀ ਕਿ ਉਹਦੀ ਅੱਖਾਂ 'ਚ ਆਂਸੂ ਆ ਗਏ ਤੇ ਆਈ ਆਸਕਡ ਮੈਂ ਕਿ ਕੀ ਹੋਇਆ ਤੇ ਮੈਨੂੰ ਜੱਫੀ ਪਾ ਲਈ ਕਹਿੰਦੀ ਮੇਰੇ ਦਾਦਾ ਜੀ ਸਿੱਖ ਹੁੰਦੇ ਸੀ You are the first to pehla sikh hai jehda main mili but what humanity ki ho sakti thank you is to pehla ke main mazhar sahab wal jaawa tuhade layi ek bahut vaddi khushnuma takleef hai oh khushnuma takleef eh hai ke sade kol jinne vi is vele audience de vich sade naal jude ne main samajhda ke puri duniya to jude ne te sare tuhadi kitab mang rahe ne ਮੈਂ ਜੀ ਲਿਖ ਦਿੰਦਾ ਸੰਗੇ ਮੀਲ ਪਬਲਿਸ਼ਰਸ ਕਿਉਂਕਿ ਇਹ ਕਿਤਾਬ ਜਿਹੜੀ ਹੈਗੀ ਹੈ ਪੰਜਾਬ ਦੀ ਹੈ ਸੰਗੇ ਮੀਲ ਪਬਲਿਸ਼ਰ ਜਿਹੜੀ ਹੈਗੀ ਹੈ ਇਨ ਲਾਹੌਰ ਉਹਨਾਂ ਦੀ ਵੈਬਸਾਈਟ ਤੇ ਅਵੇਲੇਬਲ ਹੈ ਜੀ ਤੇ ਇਹ ਜਿਹੜੀ ਅੰਗਰੇਜ਼ੀ ਇੱਕ ਪਾਸੇ ਅੰਗਰੇਜ਼ੀ ਹੈ ਹਾਂਜੀ ਤੇ ਦੂਜੇ ਪਾਸੇ ਸ਼ਾਹਮੁਖੀ ਹੈ ਇਹ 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 ਤੁਸੀਂ ਖੁਸ਼ਨੁਮਾ ਤਕਲੀਫ ਅੱਗੇ ਮੈਨੂੰ ਦੇ ਰਹੇ ਹੋ ਕਿ ਮੈਨੂੰ ਲਾਹੌਰ ਜਾਣਾ ਪਏਗਾ ਇਹ ਕਿਤਾਬ ਲੈਣ ਵਾਸਤੇ ਕਿਉਂਕਿ ਪਾਕਿਸਤਾਨ ਤੋਂ ਡਾਕ ਨਾਲ ਕੋਈ ਚੀਜ਼ਾਂ ਨਹੀਂ ਆ ਸਕਦੀਆਂ ਸੋ ਇਹ ਹੁਣ ਫਿਰ ਮਜ਼ਹਰ ਸਾਹਿਬ ਇਹਦੇ ਬਾਰੇ ਤੁਸੀਂ ਗੱਲ ਕਰਦੇ ਹੋ ਤੇ ਕੁਝ ਕਿਤਾਬਾਂ ਤੁਹਾਨੂੰ ਸਾਨੂੰ ਇੱਥੇ ਮਾਝਾ ਹਾਊਸ ਵਿੱਚ ਭੇਜਣੀਆਂ ਪੈਣੀਆਂ ਹਾਂਜੀ ਐਮਾਜ਼ਾਨ ਤੇ ਵੀ ਆ ਰਹੀ ਹੈ ਫਾਰ ਦੋਜ਼ ਜਿਹੜੇ ਅਮਰੀਕਾ ਜਾਂ ਕੈਨੇਡਾ ਹੈਗੇ ਹੈ ਤੇ ਅਗਲੇ 3-4 ਹਫ਼ਤਿਆਂ ਵਿੱਚ ਦੇ ਵਿਲ ਆਲਸੋ ਬੀ ਅਵੇਲੇਬਲ ਔਨ ਐਮਾਜ਼ਾਨ ਜੀ ਸ਼ੋਰ ਜੀ ਜੀ ਮਜ਼ਹਰ ਸਾਹਿਬ ਮੇਰਾ ਖਿਆਲ ਖਿਜ਼ਰ ਸਾਹਿਬ ਮੇਰੇ ਤੋਂ ਪਹਿਲੇ ਬੋਲਣਗੇ ਉਸ ਤੋਂ ਬਾਅਦ ਜੀ ਜੀ ਚਲੋ ਖਿਜ਼ਰ ਸਾਹਿਬ ਆਪਣੀ ਗੱਲ ਕਹਿਣ ਤੋਂ ਪਹਿਲਾਂ ਆਪਣੀ ਉਮਰ ਦਾ ਜ਼ਰੂਰ ਦੱਸੋ ਕਿ ਤੁਸੀਂ ਕੀ ਖਾਂਦੇ ਹੋ ਲਾਹੌਰ ਦੇ ਵਿੱਚ ਇੱਕ ਚੌਂਕ ਹੈ ਚੌਂਕ ਚੁਬਰਜੀ ਜੀ ਜੀ ਉੱਥੇ ਇੱਕ ਬੜਾ ਹਕੀਮ ਹੈ ਜਿਹੜਾ ਜਿਹਦੀ ਬਹੁਤ ਕਹਿੰਦੇ ਨੇ ਕਿ ਪਿੰਡਾਂ ਵਿੱਚੋਂ ਪਿੰਡ ਸੁਣੀਦਾ ਉੱਥੋਂ ਦਾ ਇੱਕ ਲਾਰੀ ਸੁਣੀਦਾ ਉਹ ਚੌਂਕ ਚੁਬਰਜੀ ਵਾਲੇ ਦੀ ਤੁਸੀਂ ਕੋਈ ਦਵਾਈ ਤੇ ਨਹੀਂ ਖਾਂਦੇ ਜਿਹੜਾ ਕੁੰਬੇ ਇੰਨੀ ਡੂੰਘੀ ਤੇ ਇੰਨੀ ਗਹਿਰੀ ਸਾਂਝ ਸਾਂਝੇ ਪੰਜਾਬ ਦੀ ਪਾਈ ਜੀ ਮੈਂ ਸਭ ਤੋਂ ਪਹਿਲੇ ਤੇ ਮਾਝਾ ਹਾਊਸ ਦਾ ਬਹੁਤ ਸ਼ੁਕਰ ਗੁਜ਼ਾਰ ਹਾਂ ਤੁਸੀਂ ਸਾਰੇ ਵੀਰਾਂ ਦਾ ਸ਼ੁਕਰ ਗੁਜ਼ਾਰ ਹੈਗਾ ਦੂਜੀ ਗੱਲ ਇਹ ਕਿ ਮੁਹੱਬਤ ਹੈ ਜਿਹੜਾ ਕਿ ਜਵਾਨ ਰੱਖਦੀ ਹੈ ਜਦੋਂ ਰਿਸਰਚ ਕਰੀ ਦੀ ਹੈ ਇਹ ਉਹ ਖੁਸ਼ੀ ਹੈ ਜਿਹੜੀ ਕਿ ਸਾਂਝੇ ਪੰਜਾਬ ਤੋਂ ਮਿਲਦੀ ਹੈ ਮੇਰਾ ਖਿਆਲ ਇਹ ਹੈ ਕਿ ਕੋਈ ਹਕੀਮ ਇਹਦਾ ਇਲਾਜ ਨਹੀਂ ਕਰ ਸਕਦਾ ਔਰ ਕਿਸੇ ਦਵਾਈ ਦੇ ਵਿੱਚ ਇਹਦਾ ਮੁੱਲ ਕੋਈ ਨਹੀਂ ਤੇ ਬਾਕੀ ਜਿਹੜੇ ਸੁਣਨ ਵਾਲੇ ਨੇ ਉਹਨਾਂ ਨੂੰ ਸਾਰਿਆਂ ਨੂੰ ਅਸਲਾਮ ਅਲੈਕੁਮ ਸਤਿ ਸ੍ਰੀ ਅਕਾਲ ਔਰ ਮੈਂ ਮੁਖਤਸਰ ਕਰਾਂਗਾ ਬਹੁਤ ਜ਼ਿਆਦਾ ਟਾਈਮ ਨਹੀਂ ਲਵਾਂਗਾ ਉਸ ਤੋਂ ਬਾਅਦ ਮਜ਼ਹਰ ਬਈ ਦਾ ਟਾਈਮ ਹੈਗਾ ਮਜ਼ਹਰ ਬਈ ਨੇ ਬਹੁਤ ਮੇਜਰ ਟਰਾਂਸਲੇਸ਼ਨ ਡੈਫੀਨੇਟਲੀ ਮੈਂ ਉਹਨਾਂ ਦੇ ਨਾਲ ਇਕੱਠੇ ਸਾਂ ਲੇਕਿਨ ਮੇਜਰ ਜਿਹੜਾ ਪੋਰਸ਼ਨ ਹੈ ਮਜ਼ਹਰ ਸਾਹਿਬ ਟਰਾਂਸਲੇਸ਼ਨ ਦੇ ਹਵਾਲੇ ਨਾਲ ਵੀ ਦੱਸਣਗੇ ਮੈਂ ਆਪਣਾ ਮੁਖਤਸਰ ਇਹ ਦੱਸਣਾ ਚਾਹਾਂਗਾ ਕਿ ਇਸ ਤੋਂ ਪਹਿਲੇ ਜਦੋਂ ਮੇਰੀ ਮੁਲਾਕਾਤ ਪੀਰ ਜੀ ਨਾਲ ਹੋਈ ਤੇ ਮੇਰੀ ਜਿਹੜੀ ਅਕੈਡੈਮਿਕ ਬੈਕਗਰਾਉਂਡ ਹੈ ਉਹ ਉਹਦੇ ਵਿੱਚ ਮਾਡਰਨ ਪਾਕਿਸਤਾਨ ਹੈ ਸੀ ਤੇ ਉਹ ਮੇਰਾ ਸਫ਼ਰ ਕਿੱਦਾਂ ਪੰਜਾਬ 'ਤੇ ਸ਼ਿਫਟ ਹੋਇਆ ਔਰ ਪੰਜਾਬ ਤੋਂ ਬਾਅਦ ਫਿਰ ਖਾਸ ਤੌਰ 'ਤੇ ਪਾਰਟੀਸ਼ਨ ਔਰ ਫਿਰ ਮੈਂ ਫਿਰ ਵਾਪਸ ਕਿਵੇਂ ਗਿਆ ਮੈਂ ਮੁਖਤਸਰ ਕਰਕੇ ਫਿਰ ਮੈਂ ਕਿਤਾਬ ਦੇ ਹਵਾਲੇ ਨਾਲ ਵੀ ਜਿਹੜੀ ਮੇਰੀ ਅਕੈਡੈਮਿਕ ਲਰਨਿੰਗਸ ਹੈ ਨੇ ਉਹ ਮੈਂ ਸ਼ੇਅਰ ਕਰਾਂਗਾ ਮੈਂ ਮੇਰਾ ਪੀ ਐੱਚ ਡੀ ਦਾ ਕੰਮ ਸੀ ਮੈਂ ਵੈਸੇ ਐੱਮ ਫਿਲ ਕੀਤੀ ਕਾਲਜ ਅਜ਼ਮ ਯੂਨੀਵਰਸਿਟੀ ਤੋਂ ਉਹਦੇ ਵਿੱਚ ਕੰਮ ਮੇਰਾ ਪਾਕਿਸਤਾਨੀ ਬਿਊਰੋਕਰੇਸੀ 'ਤੇ ਸੀ ਗਵਰਨੈਂਸ 'ਤੇ ਹੈ ਸੀ ਉਹ ਕੰਪਲੀਟ ਕੀਤੀ ਫਿਰ ਮੇਰੀ ਜੋਬ ਹੋ ਗਈ ਐੱਫ ਸੀ ਕਾਲਜ ਯੂਨੀਵਰਸਿਟੀ ਦੇ ਵਿੱਚ 2010 ਦੇ ਵਿੱਚ ਮੈਂ ਲਾਹੌਰ ਆ ਗਿਆ ਇਸਲਾਮਾਬਾਦ ਤੋਂ ਅਤੇ ਨਾਲ ਹੀ ਮੇਰੀ ਪੀ ਐੱਚ ਡੀ ਵੀ ਸਟਾਰਟ ਹੋ ਗਈ ਪੰਜਾਬ ਯੂਨੀਵਰਸਿਟੀ ਤੋਂ ਅਤੇ ਉਹਦੇ ਵਿੱਚ ਮੇਰਾ ਜਿਹੜਾ ਟੋਪਿਕ ਪਾਕਿਸਤਾਨ ਦੇ ਪਰਸਪੈਕਟਿਵ ਵਿੱਚ ਦਿੱਤਾ ਗਿਆ ਸੀ ਮੈਨੂੰ ਮੈਂ ਚੂਜ਼ ਵੀ ਕੀਤਾ ਉਹ ਸੀ ਪੋਸਟ ਪਾਰਟੀਸ਼ਨ ਪੰਜਾਬ ਯਾਨੀ ਜਿਵੇਂ ਹੀ ਪੰਜਾਬ ਡਿਵਾਈਡ ਹੋਇਆ ਅਤੇ ਉਸ ਵੇਲੇ ਰੋਬਰਟ ਫਰਾਂਸਿਸ ਮਿਊਡੀ ਅੰਗਰੇਜ਼ ਗਵਰਨਰ ਹੈ ਸਨ ਉਹਨਾਂ ਨੂੰ ਪੰਜਾਬ ਦਾ ਗਵਰਨਰ ਬਣਾਇਆ ਗਿਆ ਅਤੇ ਉਹ ਮੇਰਾ ਇੱਕ ਇੰਟਰਸਟ ਸੀ ਕਿ ਜਿਹੜਾ ਫਾਰਮੇਟਿਵ ਫੇਜ਼ ਹੈ ਉਹ ਕਿੱਦਾਂ ਹੈ ਪਾਕਿਸਤਾਨ ਪੰਜਾਬ ਦਾ ਖਾਸ ਤੌਰ 'ਤੇ ਕੀ ਹੋਇਆ ਪੰਜਾਬ ਵੰਡ ਗਿਆ ਵਾਇਲੈਂਸ ਹੋਈ
ਤੇ ਉਸ ਤੋਂ ਬਾਅਦ ਦੀ ਜਿਹੜੀ ਪੰਜਾਬ ਦਾ ਜਿਹੜਾ ਰੋਲ ਪਾਕਿਸਤਾਨ ਦੀ ਸਟੇਟ ਦੇ ਵਿੱਚ ਹੈ ਉਹ ਕਿੱਦਾਂ? ਉਹ ਜਦੋਂ ਮੈਂ ਸਟਾਰਟ ਕੀਤਾ ਤਾਂ ਉਹ ਮੇਰੀ ਉਹਨੇ ਇੱਕ ਦਫ਼ਾ ਮੇਰੀਆਂ ਅੱਖਾਂ ਖੋਲ ਦਿੱਤੀਆਂ ਜਦੋਂ ਮੈਂ ਸੋਰਸਿਸ 'ਤੇ ਗਿਆ, ਵਾਇਲੈਂਸ ਵੇਖਿਆ, ਸਟੇਟ ਦੀ ਫੋਰਮੇਸ਼ਨ ਵੇਖੀ, ਅਤੇ ਮੈਂ ਫਿਰ ਆਪਣੇ ਸਟੂਡੈਂਟਸ ਨੂੰ ਜਿਹੜੇ ਇੰਟਰਵਿਊਜ਼ ਨੇ ਜਿਨ੍ਹਾਂ ਨੇ ਪਾਰਟੀਸ਼ਨ ਵੇਖੀ ਸੀ, ਉਹ ਮੈਂ ਟਾਸਕ ਦੇ ਦਿੱਤਾ। 500-100 ਇੰਟਰਵਿਊਜ਼ ਮੇਰੇ ਸਟੂਡੈਂਟਸ ਨੇ ਇਕੱਠੇ ਅਸੀਂ ਰਲ ਕੇ ਕੀਤਾ। ਉਹ ਜਦੋਂ ਇੰਟਰਵਿਊ ਔਰ ਉਹ ਸਬੋਰਡਨ ਅਪਰੋਚ ਦੇ ਨਾਲ ਕੋਮਨਰ, ਯਾਨੀ ਜ਼ਹਿਰੀ ਗੱਲ ਹੈ ਮੈਂ ਪਹਿਲੇ ਜਿਹੜੇ ਸੋਰਸਿਸ ਵੇਖੇ ਸਨ ਉਹ ਆਰਕਾਈਵਲ ਸੋਰਸਿਸ ਸਨ, ਲੇਕਿਨ ਉਹ ਜਦੋਂ ਕੋਮਨਰ ਦੇ ਸੋਰਸਿਸ ਵੇਖੇ ਤੇ ਉਹਨਾਂ ਨੇ ਲਿਟਰਲੀ ਮੈਨੂੰ ਇੱਕ ਦਫ਼ਾ ਹਿਲਾ ਦਿੱਤਾ ਕਿ ਸਟੇਟ ਨੈਰੇਟਿਵ ਠੀਕ ਹੈ, ਅਸੀਂ ਇੱਕ ਪਰਸਪੈਕਟਿਵ ਪੜ੍ਹਦੇ ਰਹੇ ਹਾਂ, ਉਹ ਵੀ ਮੌਜੂਦ ਹੈਗਾ, ਆਫਿਸ਼ੀਅਲ ਰਿਪੋਰਟਸ ਵੀ ਮੌਜੂਦ ਹੈਗੀਆਂ, ਬਾਕੀ ਸੋਰਸਿਸ ਵੀ ਮੌਜੂਦ ਹੈਗੇ, ਲੇਕਿਨ ਇਹ ਆਮ ਆਵਾਮ ਕੀ ਕਹਿ ਰਹੀ ਹੈ? ਔਰ ਬਹੁਤ ਮਤਲਬ ਮੇਰੇ ਐਜ਼ ਸਟੂਡੈਂਟ ਆਫ ਹਿਸਟਰੀ ਬਹੁਤ ਡਿਫਰੈਂਟ ਸੀ। ਉਸ ਤੋਂ ਬਾਅਦ ਫਿਰ ਨਾਲੋ ਨਾਲ ਮੇਰਾ ਇੱਕ ਜਿਹੜਾ ਚੱਲਦਾ ਰਿਹਾ ਕਿ ਇਹ ਪੰਜਾਬ ਦੀ ਹਿਸਟਰੀ ਉਹ ਨਹੀਂ ਜਿਹੜੀ ਕਿ ਦੱਸੀ ਗਈ ਹੈ, ਜਾਣਾ ਪੈਣਾ ਔਰ ਪਿੱਛੇ ਤੱਕ ਜਾਣਾ ਪੈਣਾ। ਉਹ ਮੈਂ ਨਾਲ ਨਾਲ ਮੇਰੀ ਰਿਸਰਚ ਵੀ ਚੱਲਦੀ ਗਈ ਅਤੇ ਮੈਂ ਪਿੱਛੇ ਤੱਕ ਚੱਲਦਾ ਗਿਆ, ਔਰ ਉਹਦੇ ਵਿੱਚ ਮੈਂ ਗੁਰੂਜ਼ ਦੀ ਹਿਸਟਰੀ ਡੈਫੀਨੇਟਲੀ ਮੁਗਲ ਟਾਈਮ ਪੀਰੀਅਡ ਦੇ ਵਿੱਚ ਕੋਈ ਇੰਨੀ ਜ਼ਿਆਦਾ ਨਹੀਂ ਹੈਗੀ, ਮੌਜੂਦ ਹੈ ਲੇਕਿਨ ਬਹੁਤ ਜ਼ਿਆਦਾ ਨਹੀਂ। ਮੈਨੂੰ ਫਿਰ ਜਿਹੜੀ ਹਿਸਟਰੀ ਲੱਭੀ ਉਹ ਜਿਵੇਂ ਵੀਰ ਜੀ ਨੇ ਵੀ ਕਿਹਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਜਿਹੜੇ ਕੋਰਟ ਦੇ ਦਰਬਾਰ ਦੇ ਰਿਕਾਰਡਸ ਹੈ ਨੇ, 250,000, ਮੈਂ ਉਹਨਾਂ 'ਤੇ ਕੰਮ ਕੀਤਾ, ਉਹ ਵੀ ਨਾਲ ਨਾਲ ਚੱਲਦਾ ਰਿਹਾ, ਮੇਰੇ ਸਟੂਡੈਂਟਸ ਵੀ ਨਾਲ ਨਾਲ ਚੱਲਦੇ ਰਹੇ। ਇੱਕ ਜਿਹੜਾ ਅਹਿਮ ਸਟੈਪ ਸੀ ਉਹਦੇ ਵਿੱਚ ਜਦੋਂ ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਸਨ, ਵੀਰ ਜੀ ਦਾ ਆਉਣਾ ਸੀ। ਜਿਵੇਂ ਇਹਨਾਂ ਨੇ ਦੱਸ ਵੀ ਦਿੱਤਾ ਕਿ ਮੁਲਾਕਾਤ ਹੋਈ, ਮੈਂ ਕਲਾਸ ਲੈ ਕੇ ਅਤੇ ਪਾਰਕਿੰਗ ਦੇ ਵਿੱਚ ਇਹਨਾਂ ਨਾਲ ਮੁਲਾਕਾਤ ਹੋਈ, ਬਹੁਤ ਅੱਛੀ ਮੁਲਾਕਾਤ, ਅਸੀਂ ਇੱਕ ਦੂਜੇ ਦੇ ਜਿਹੜਾ ਗੱਲੇ ਮਿਲ ਰਹੇ ਸੀ, ਇੱਕ ਦੂਜੇ ਦੇ ਹੱਥ ਚੁੰਮ ਰਹੇ ਸੀ, ਉਹ ਬਹੁਤ ਇੱਕ ਖੂਬਸੂਰਤ ਜਿਹੜਾ ਸਾਡਾ ਇੱਕ ਹੈ ਸੀ। ਅੱਛਾ, ਮੈਂ ਫਿਰ ਵੀ ਕੋਈ ਇੰਟਰਸਟ ਨਹੀਂ ਸੀ ਕਿਉਂਕਿ ਮੈਂ ਜਿਹੜੀ ਰਿਸਰਚ ਜਿਹੜੀ ਕਰ ਰਿਹਾ ਸੀ, ਇਹਨਾਂ ਨੇ ਜ਼ਾਹਰੀ ਗੱਲ ਹੈ ਅਸੀਂ ਮਿਲੇ, ਆਰਕਾਈਵ ਵੀ ਗਏ, ਵੀਰ ਜੀ ਦਾ ਸਫ਼ਰ ਜਾਰੀ ਸੀ, ਇਹਨਾਂ ਨੇ ਵੀ ਦੱਸਿਆ ਕਿ ਜੀ ਚੱਲ ਰਿਹਾ, ਲੇਕਿਨ ਮੇਰਾ ਜਿਹੜਾ ਸੀ ਕਿ ਮੈਂ ਆਪਣੀ ਰਿਸਰਚ ਵਗੈਰਾ ਚੱਲ ਰਿਹਾ ਸੀ। ਮੀਨਵਾਈਲ ਇਹਨਾਂ ਨੇ ਦੱਸਿਆ ਕਿ ਜੀ ਮੈਂ ਆਪਣੇ ਜਿਹੜਾ ਸਫ਼ਰ ਹੈ ਉਹਦੇ ਵਿੱਚ ਉਹਨੂੰ ਮੈਂ ਆਰਟੀਕਲ ਦੀ ਸੂਰਤ ਦੇ ਵਿੱਚ ਅਤੇ ਉਸ ਤੋਂ ਬਾਅਦ ਮੈਂ ਕਿਤਾਬ ਦੀ ਸੂਰਤ ਦੇ ਵਿੱਚ ਦੇਣਾ ਚਾਹ ਰਿਹਾ, ਅਤੇ ਮੈਂ ਇਹਨੂੰ ਅੰਗਰੇਜ਼ੀ ਤਾਂ ਲਿਖ ਛੱਡੀ ਲੇਕਿਨ ਮੈਂ ਇਹਨੂੰ ਸ਼ਾਹਮੁਖੀ ਦੇ ਵਿੱਚ ਟਰਾਂਸਲੇਟ ਕਰਨਾ ਚਾਹ ਰਿਹਾ। ਮੈਂ ਕਿਹਾ ਫਾਈਨ, ਠੀਕ ਹੈ, ਵੀਰ ਨੇ, ਜਿਗਰ ਨੇ, ਜਾਨ ਨੇ, ਅਤੇ ਮਜ਼ਹਰ ਵੀ ਨਾਲ, ਮੈਂ ਉਸ ਵੇਲੇ ਮਸਰੂਫ ਸੀ ਆਪਣੀ ਰਿਸਰਚ ਦੇ ਹਵਾਲੇ ਨਾਲ, ਮਜ਼ਹਰ ਵੀ ਫ੍ਰੀ ਸਨ, ਮਜ਼ਹਰ ਬੇ ਨਾਲ ਰਾਬਤਾ ਕੀਤਾ, ਸਾਡਾ ਕੱਟ ਹੋ ਗਿਆ। ਉਹਦੇ ਵਿੱਚ ਇਹ ਹੈ ਕਿ ਅਸੀਂ ਫਿਰ ਤਿੰਨੋਂ ਇੱਕ ਕਿਤਾਬ ਦੇ ਉੱਤੇ ਫੋਕਸ ਅਸੀਂ ਕਰ ਦਿੱਤਾ, ਲੇਕਿਨ ਇਸ ਦੌਰਾਨ ਮੇਰਾ ਜਿਹੜਾ ਸੀ ਕਿ ਚਲੋ ਠੀਕ ਹੈ, ਇੱਕ ਇੱਕ ਟੈਮਿਕ ਜਾਂ ਇੱਕ ਮੇਰਾ ਚੱਲ ਰਿਹਾ, ਲੇਕਿਨ ਟ੍ਰੈਵਲੋਗ ਇੱਕ ਹੈ, ਮੈਂ ਕੁਛ ਜ਼ਿਆਦਾ ਨੂੰ ਤਵੱਜੋ, ਫਰੈਂਕਲੀ ਸਪੀਕਿੰਗ, ਜ਼ਿਆਦਾ ਤਵੱਜੋ ਨਹੀਂ ਦਿੱਤੀ। ਮੈਂ ਮਜ਼ਹਰ ਸਾਹਿਬ ਦੇ ਜ਼ਿਆਦਾ ਮੈਂ ਕਿਹਾ ਚਲੋ ਇਹ ਡੀਲ ਕਰਨ, ਅਤੇ ਮੇਰਾ ਵੀ ਕੰਟਰੀਬਿਊਸ਼ਨ ਰਹੇਗਾ ਕਿਉਂਕਿ ਮੈਂ ਪਹਿਲੇ ਜਿਹੜੀ ਟ੍ਰਾਂਸਲੇਸ਼ਨ ਕੀਤੀ ਸੀ ਜ਼ਫਰਨਾਮੇ ਰਣਜੀਤ ਸਿੰਘ ਦੀ ਫਾਰਸੀ ਤੋਂ ਉਰਦੂ, ਉਹ ਬਹੁਤ ਮੁਸ਼ਕਿਲ ਸੀ ਕਿਉਂਕਿ ਉਹ ਅਮਰਨਾਥ, ਦੀਵਾਨ ਅਮਰਨਾਥ ਮਹਾਰਾਜਾ ਰਣਜੀਤ ਸਿੰਘ ਦੇ ਬਹੁਤ ਕਲੋਜ਼ ਸਨ, ਇਹ ਉਹਨਾਂ ਦਾ ਫਾਰਸੀ ਦਾ ਨੁਸਖਾ ਸੀ, ਔਰ ਜਿਹੜਾ ਕਿ ਕਿਸੇ ਨੇ ਕੰਪਲੀਟ ਨਹੀਂ ਕੀਤਾ ਸੀ, ਹੋਇਆ ਗੁਰੂਮੁਖੀ ਦੇ ਵਿੱਚ ਵੀ ਲੇਕਿਨ ਪਾਰਸ਼ਲੀ ਹੋਇਆ, ਲੇਕਿਨ ਕੰਪਲੀਟ ਕਦੇ ਨਹੀਂ ਹੋਇਆ, ਤਾਂ ਉਹ ਮੈਂ ਕੰਪਲੀਟ ਕਰ ਚੁੱਕਿਆ ਸੀ। ਅਤੇ ਮੈਨੂੰ ਟ੍ਰਾਂਸਲੇਸ਼ਨ ਦਾ ਤਜਰਬਾ ਸੀ, ਮਜ਼ਹਰ ਬੇ ਨਾਲ ਅਸੀਂ ਵੀਰ ਜੀ ਨਾਲ ਇਕੱਠੇ ਅਸੀਂ ਰਲ ਕੇ ਅਤੇ ਸਟਾਰਟ ਕੀਤਾ, ਅਤੇ ਮੈਨੂੰ ਫਿਰ ਵੀ ਕੁਝ ਬਹੁਤ ਜ਼ਿਆਦਾ ਇੰਟਰਸਟ ਕਿਉਂਕਿ ਮੈਂ ਆਪਣੀ ਰਿਸਰਚ 'ਤੇ ਫੋਕਸ ਕਰ ਰਿਹਾ ਸੀ। ਮੇਰਾ ਇਹ ਸੀ ਕਿ ਇਹ ਸਿਰਫ ਵਲੌਗ ਹੋਣਾ ਹੈ ਅਤੇ ਦੈਟਸ ਇਟ, ਇੱਕ ਆਪਣੀ ਬਾਇਓਗ੍ਰਾਫੀ ਲਿਖਣਗੇ ਅਤੇ ਬਸ ਉਹਦੀ ਕੰਟਰੀਬਿਊਸ਼ਨ ਜਿਹੜੀ ਅਸੀਂ ਕਰਨੀ ਅਤੇ ਠੀਕ ਹੈ, ਮੈਂ ਸਾਈਡ 'ਤੇ ਕੰਪਲੀਟ ਹੋ ਜਾਏਗੀ, ਛਪ ਜਾਏਗੀ ਕਿਤਾਬ, ਫਿਰ ਮੈਂ ਸਾਈਡ 'ਤੇ ਹੋਵਾਂਗਾ। ਪਹਿਲਾ ਆਰਟੀਕਲ, ਦੂਸਰਾ ਆਰਟੀਕਲ, ਜਿਵੇਂ ਜਿਵੇਂ ਟ੍ਰਾਂਸਲੇਸ਼ਨ ਕਰਦੇ ਗਏ ਅਤੇ ਉਹ ਅਚਾਨਕ ਮੈਨੂੰ ਮੇਰੇ ਅੱਖਾਂ ਖੋਲਦਾ ਗਿਆ। ਆਈ ਥੋਟ ਕਿ ਸਿਰਫ ਟ੍ਰੈਵਲੋਗ ਨਹੀਂ ਹੈਗਾ, ਇਹ ਤਾਂ ਟ੍ਰੈਵਲੋਗ ਤੋਂ ਹਟ ਕੇ ਅਤੇ ਸਭ ਤੋਂ ਪਹਿਲੀ ਜਿਹੜੀ ਚੀਜ਼ ਵੀਰ ਜੀ ਨੇ ਕੀਤਾ ਕਿ ਉਹ ਇਨਵੋਲਵ ਮੈਨੂੰ ਕਰ, ਮੈਂ ਮਸਰੂਫ ਸੀ ਲੇਕਿਨ ਇਹਨਾਂ ਨੇ ਖਿੱਚ ਲਿਆ, ਇਹਨਾਂ ਦੀ ਰਾਈਟਿੰਗ ਨੇ ਖਿੱਚ ਲਿਆ, ਜਿਹੜੀ ਟ੍ਰਾਂਸਲੇਸ਼ਨ ਕਰ ਰਹੇ ਸੀ ਇਕੱਠੇ ਅਸੀਂ ਉਹਨੇ ਖਿੱਚ ਲਿਆ ਕਿ ਸਿਰਫ ਇਹ ਹਿਸਟਰੀ ਨਹੀਂ ਸੀ, ਸਾਡੀ ਟ੍ਰੇਨਿੰਗ ਹੈ ਅਸੀਂ ਆਰਕਾਈਵਲ ਮਟੀਰੀਅਲ ਨੂੰ ਵੇਖਣਾ, ਰਿਗਰੈਸਿਵ ਹਿਸਟਰੀ, ਅਸੀਂ ਹਿਸਟਰੀ ਆਫ ਇਮੋਸ਼ਨਸ ਵਾਲੇ ਪਾਸੇ ਅਸੀਂ ਕਦੇ ਗਏ ਵੀ ਨਹੀਂ, ਔਰ ਪੰਜਾਬ ਦੀ ਹਿਸਟਰੀ ਆਫ ਇਮੋਸ਼ਨਸ ਉੱਤੇ ਡੈਫੀਨੇਟਲੀ ਲਿਖਿਆ ਗਿਆ, ਉਹ ਬਹੁਤ ਜ਼ਿਆਦਾ ਮਟੀਰੀਅਲ ਮੌਜੂਦ ਹੋਏਗਾ, ਲੇਕਿਨ ਇਹਦੇ ਵਿੱਚ ਜਦੋਂ ਮੈਂ ਵੇਖਿਆ ਉਹਦੇ ਵਿੱਚ 3-4 ਚੀਜ਼ਾਂ ਕਰਕੇ ਮੈਂ ਫਿਰ ਖਤਮ ਕਰਨਾ ਕਿ ਸਭ ਤੋਂ ਪਹਿਲੇ ਜਿਹਨੂੰ ਇੱਕ ਤਾਂ ਮੈਂ ਪੜ੍ਹਦੇ ਪੜ੍ਹਦੇ ਅਤੇ ਮੈਂ ਬਹੁਤ ਸਖ਼ਤ ਦਿਲ ਹਾਂ, ਇੰਨੀ ਜਲਦੀ ਮੈਨੂੰ ਆਂਸੂ ਨਹੀਂ ਆਉਂਦੇ, ਅਤੇ ਇੱਕ ਦਫ਼ਾ ਇਹਨਾਂ ਦੀ ਰਾਈਟਿੰਗ ਪੜ੍ਹ ਕੇ ਮੇਰੇ ਆਂਸੂ ਆ ਗਏ ਸਨ, ਇਕੱਲਾ ਬੈਠਾ ਸੀ। ਇਹ ਕ੍ਰੈਡਿਟ ਜਾਂਦਾ ਕਿਉਂਕਿ ਜ਼ਹਿਰੀ ਗੱਲ ਹੈ ਇਹ ਜਿਹੜੇ ਲਫ਼ਜ਼ ਨੇ, ਇਹ ਜਿਹੜਾ ਪੰਜਾਬ ਸਾਂਝਾ, ਪੰਜਾਬ ਦੀ ਹਿਸਟਰੀ ਜਿਵੇਂ ਆਏ ਔਰ ਇਹਨਾਂ ਨੇ ਸਾਰਾ ਕੁਛ ਕੀਤਾ, ਅਤੇ ਇਹ ਇੱਕ ਅਥੈਂਟਿਸਿਟੀ ਹੈ, ਜਿਹੜਾ ਵੀ ਪੜ੍ਹੇਗਾ ਲਾਜ਼ਮਨ ਇੱਕ ਦਫ਼ਾ ਅੱਖਾਂ ਦੇ ਵਿੱਚ ਹੰਝੂ ਆਏਗਾ। ਇੱਕ ਚੀਜ਼,
दूजी जिहड़ी चीज़ है वह यह कि हिस्टरी ऑफ इमोशनस मज़हर बे की एक इस्तलाह है हिस्टरी ऑफ इमोशन यानी कम कदे साढ़े टीचर्स ने सानू कदे नहीं दसिया एप्रीशिएट किया कि जी तुसी हिस्टरी ऑफ इमोशन से जाना है उन्होंने कहना है कि जी नहीं हिस्टरी ऑफ इमोशन कोई हिस्टरी नहीं तुसी रवो सिर्फ ऑफिशियल रिपोर्ट से रवो तुसी बस जिहड़ा एक नैरेटिव स्टेट नैरेटिव वो साड़ी ट्रेनिंग सी हुण आके हिस्टरी ऑफ इमोशन उत्ते कम होया और यह किताब हिस्टरी ऑफ इमोशन आई मस्ट से कि एक जो मैं ट्रांसलेशन असी स्टार्ट की हिस्टरी ऑफ इमोशन की बहुत बड़ी कलेक्शन जी कि वीर जी नू भी नहीं पता सी कि वो ये काम कर रहे हैं इट्स अ बेस्ट कलेक्शन ऑफ हिस्टरी ऑफ इमोशन आई मस्ट से पहले तो हिस्टरी ऑफ इमोशन शायद लिखा गया हो लेकिन वो पार्टीशन दियाँ ने पार्टीशन वेले की होया तुसी भी दस रहे सी वीर जी ने भी दसिया कि साढ़े फैमिलीज नाल की होया लेकिन जिहड़ी इमोशनज फस्ट जनरेशन टू सैकेंड जनरेशन जिहड़ी वीर जी की जनरेशन है उन्होंने कदे नहीं लिखिया सी एंड दिस इज़ वेरी इंपोर्टेंट कलैक्शन इन दैट रिगार्ड कि जिहड़ी कि सैकेंड जनरेशन दस रही है कि साढ़े फॉर फादर्स नाल की होया और हिस्टरी ऑफ इमोशन अगे जाके फिर टाइटल दस रहा है मेरे घर का सफर लहंदे पंजाब वापसी हिस्टरी ऑफ एक्सपैक्टेशन इन्होंने अपना घर क्या है कोई इंडिया दे विच बह के या डायस्पोरा दे विच पाकिस्तानी पंजाब नूं नहीं कहेगा कि जी मेरे घर का सफर ये एक्सपैक्टेशन है ये जिहड़ा जुड़त है आ रहे ने 72 वरियां बाद जुड़त है जिहड़ी कि इन्होंने टाइटल दे छड़िया है इट्स अ वंडरफुल हिस्टरी ऑफ एक्सपैक्टेशन और जो बाबा फरीद की गल कर रहे हैं उस तो बाद अपने महाराजा रणजीत सिंह और गुजरांवाला और सब जगह लाहौर को 10 मिनट इन्हों के नाल फिरन का मौका मिले 10-15 मिनट मैं लाहौर नहीं फिरया कदे जिंदगी दे जिहड़ा 15 मिनट इन्होंने मैंने फिरा छड़िया अमेजिंगली और दूसरी जिहड़ी सी हिस्टरी ऑफ एक्सपीरियंसिस यह सारी बुक जिहड़ी है कलैक्शन ऑफ हिस्टरी ऑफ एक्सपीरियंसिस है कित्थे जा रहे हैं बाबा फरीद के मज़ार से जा रहे हैं दरबार लाहौर दे विच कोई दरबार इन्होंने नहीं छड़ी इन्होंने गुजरा जिथे भी इन्होंने कोई जगह नहीं छड़ी जिथे कि पंजाब की खुशबू आती सी हिस्टरी ऑफ आर्कीटेक्चर खुद इंजीनियर ने सिविल इंजीनियर ने हिस्टरी ऑफ आर्कीटेक्चर अमेजिंगली इस किताब के मिलती है हिस्टरी ऑफ कल्चर दरबारा का कल्चर की है गलियां का कल्चर की है सिटीज़ का कल्चर सिटीज़ की कहते हैं गुजरांवाले की कह रहे हैं इस टाइम पार्टीशन की कहता है उस तो पहले की कहता है अमेजिंगली इस किताब एक किताब दब जाती है इस तू हट के फिर तो हिस्टरी ऑफ पंजाब बाबा गुरु नानक तो लैके महाराजा रणजीत सिंह और महाराजा रणजीत सिंह पार्टीशन तो बाद वो सारा कुछ जो कुछ होया पार्टीशन तो बाद और उस तो बाद फिर आके जड़ा अपनी मौजूदा जी फीलिंग्स हैं उन्होंने इन्ना खूबसूरत तरीके इलैबोरेट किया आखिरी गल मैं करांगा मुख्तसर मैं लगता है कुछ नेटवर्क का कोई इशू है जिस करके उन्होंने सिग्नल कुछ टूट गया happening, मैं एक दस्तावेज के जिहड़ी किताब दे एक्सट्रैक्ट है Normally, I don't share them, पर जिहड़े किताब दे कुछ एक्सट्रैक्ट हैगे है वो शाम की पंजाबी ते अंग्रेजी दे वो मैं पोस्ट कर देते हैं इन द चैट बॉक्स एवरीवन कैन डाउनलोड हाँ जी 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 माजरत मेरी हाँ जी लाइट पाकिस्तानी पंजाब ते इंडियन पंजाब दोवां दा मसला ते मैं खैर कैरी ऑन कर सकदा बस मैं आखिर इनू कंक्लूड करन लगा आवाज आ रही जी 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 बिल्कुल जी के बस आखिरी जिहड़ी गल है कि हिस्टरी क्या है हिस्टरी की है मतलब हिस्टरी असीं कहिंदे हुंदे आ कि हिस्टरी फॉर प्रेजेंट टू डिटरमिन द फ्यूचर तुसीं गल कीती कि वीर जी ने भी गल कीती कि देखो असीं नवीं नस्ल नूं की दे सकदे हां अनफॉर्चुनेटली पार्टीशन तों लैके हुण तक असीं अपनी नवीं नस्ल नूं अनफॉर्चुनेटली नफरत दित्ती है मतलब दे दी गई है नैचुरली दे दी गई है डिस्कोर्स ने दीती है सड ओरल हिस्टरी ने दीती है और उहदे विच प्यार नहीं दिता गया उहदे विच जिहड़ा कुछ दिता गया है ज्यादा लार्जली जिहड़ा दिता गया वह नफरत दी गई है मेरा ख्याल यह है कि यह किताब एक बहुत बड़ी कंट्रीब्यूशन है जिहदे विच प्यार है और मैं इंटरव्यूज जिहड़े पार्टीशन ते कीते सी अपने स्टूडेंट्स नूं उन्होंने भी जो लोग आम लोग ने वह भी दस रहे हैं तो लार्जली कि प्यार है नफरत नहीं सी नफरत तो ऑफिशियल डिस्कोर्स में नज़र आता है नफरत तो स्टेट नैरेटिव नज़र आता है तो इस वास्ते हिस्टरी नॉट फॉर द सेक ऑफ हिस्टरी हिस्टरी फॉर द सेक ऑफ प्रेजेंट जनरेशन कि जी कि मुहब्बत के नाल टू डिटरमिन द फ्यूचर कि असी उन्होंने एक अच्छा मुस्तकबिल दे बहुत शुक्रिया जी खिज़र साहब मैंने लगता है कि बहुत घट लफ्जा के जिंदगी दिया बहुत डूंगी गलां शेयर कर दिखाई ने मैं लगता है एक सैशन असी पूरा हिस्टरी ऑफ इमोशन उ करा आने वाले वक्त बहुत बाकमाल
मजहर साहब को जान तो पहला मैं डॉक्टर साहब तुहानू एक रिक्वेस्ट करांगा बुतालिया साहब कि तुसी चैट बॉक्स दे विच कुछ उदे एक्सट्रैक्ट्स जिहड़े ने शेयर कीते ने ते एक वारी पूरी चैट बॉक्स नू पढ़िओ जरूर यू विल बी सरप्राइज के हर बंदा ही तुहाडे को किताब मंग रहा उन्हें तुहानू भेजनियां पैणियां किस तरह भेजनियां तुसी देखो चार्टर प्लेन करके भेजियो दूसरा मैं आई एम सरप्राइज के एक शायद मैं ना गलत ना लवां साडे कोल एक टैक्सट आया है मुल्तान तो शायद उन्होंने नाम है हाफिज बिलाल अरोड़ा आई थिंक प्रॉब्ली रेयरेस्ट ऑफ रेयर कॉम्बिनेशन होएगा अरोड़ाज बहुत घट रह गए होंगे पाकिस्तान विच एज यू सेड कन्वर्टीज है सन चठे चीमे वड़ैच गिल संधु सेठी ये काफ़ी रहे लेकिन मैं पहली बार शायद देखा तो मैनू होर चंगा लगे सो मजहर साहब जी सब तो पहला तो तुहाडा बहुत शुक्रिया जी तुसी इतने अच्छे फोरम ते बुलाया ते सानू मौका दिता वेखो मैं जिंदगी दे विच हर इंसान की ख्वाहिश होंगी मैं ऑक्सफोर्ड यूनिवर्सिटी भी प्रेजेंटेशन दित्तियां ने ते यकीन मन्नो मैनू कदी भी इन्नी खुशी उत्थे जाके नहीं हो जिन्नी इत्थे होई है और सब तो वड्डी खुशी ये हुई है कि मेरी ऑडियंस पंजाबी ते मैं गल भी पंजाबी च कर रहा क्या बात ठीक है तो मैं थोड़ा बहुत मशहूर हाँ जी माजा हाउस का पूरी टीम का मुबारकबाद देना तुसी बहुत अच्छा काम कर रहे हो तो अल्लाह पाक इसे तरह तुहानू हिम्मत भी देवे तौफीक भी देवे ते साडे जे लोगों नू भी कोई हिम्मत तौफीक देवे कि असी भी अपना हिस्सा थोड़ा बहुत नाल पांदे रहिए जी बहुत बहुत मुबारक होवे जी तुहानू बुतालिया साहब जी मैं बुतालिया साहब के बारे च एक गल आखांगा कि असी जितने भी लोग हाँ ना चाहे पंजाब दे हां साउथ एशिया दे हां या ब्रिटिश हाँ या असी गोरे काले जो भी हाँ असी तकरीबन अपने इमोशन लुकाउंदे हाँ साडा बहुत वड्डा मसला है या तो असी जान बुझ के करते हाँ या अनजाने साडे कोल हो जाता है लेकिन असी इमोशन नू एक्सप्रैस नहीं कर पाते बुतालिया साहब नू अल्लाह पाक ने एक ऐसी खसूसियत दिती है सर तुसी किताब पढ़नी शुरू करोगे मेरी वाइफ जिहड़ी है ना उन्हू किताबां पढ़न की आदत नहीं है या उन्हू वैसे रीडिंग की आदत नहीं उन्हें पढ़नी शुरू की है तो यकीन करो मैनू आंदी मैं ना खाना पकाना ना कोई होर काम करना मैनू पढ़ लैण दे बाद इह गल होएगी बुतालिया साहब अपने इमोशंस सिर्फ अपने नहीं वेखो जी अपनी अपने वड़कियां दे वडेरियां दे इमोशंस अपने इमोशंस इत्थे दे लोकां दे इमोशंस अगर तुसी बुक पढ़ोगे तुहानू सारियां चीजां नजर आउणगियां और पर्टिकुलरली साडा जिस तरह खिजर साहब ने गल कीती है जी हिस्टरी ऑफ इमोशंस दे बारे च बिल्कुल भी असी और पर्टिकुलरली पंजाब दे हवाले नाल वंड होई जी इन्नियां फैमिलियां मारियां गईयां मुसलमानां ने यह किया सिखां ने यह किया हिंदू जिहड़े ने उन्हां दा राइट्स च रोल क्यों नहीं बड़े सवालात उठते ने अच्छा जी ते कतलो गारत होई जना होए बहुत घट किताबां होणगियां या बहुत घट लोग होणगे या बहुत घट कहानियां या स्टोरियां ऐसियां होणगियां जिहड़ियां तुहाडे सामने आउणगियां जिस तरह बुतालिया साहब दी फैमिली है जी के इन्हां नूं पनाह देण वाली एक मुसलमान फैमिली है अगर ये हलाल गोश्त नहीं खांदे दूसरा खा रहे ने तू इन्हां वास्ते ओह वाला गोश्त लैके आ रहे ने हलाल नहीं लैके आ रहा है क्या बात फिर इन्हां दी फैमिली उत्थे स्टे कर रही है लाहौर दे विच जी पनाह दित्ती गई इन्हां दी फैमिली नूं उत्थे स्टे कर रही है जी ते जिहड़े मुसलमान दे घर स्टे कर रही है वह जुमे की नमाज पढ़न जांदा तो उत्थे फड़िया जांदा है उहनूं कहिंदे नहीं जी तेरे घर ते कोई मेहमान आए ने तू दसदा नहीं है क्योंकि वक्त ही इंज दा सी उदों मेहमानां ते भी शक कीता जांदा सी कि पता नहीं किस तरह दे मेहमान होने ने अच्छा जी उन्नू मौलवी साहब कोल पेश कीता जांदा जिहड़े खुतबा दे रहे ने जुमा पढ़ा रहे ने ते ओह मौलवी इमाम मस्जिद ने जदों उन्हां कोल पेश कीता जांदा ते ओह आंदे ने हाँ भी सच दस तेरे घर कौन मेहमान आया ओह कहिंदा जी मेरा भरा आया है कहिंदे ने तू कसम चुक के कह सकना मेरा भरा आया ओह कहिंदा जी मैं कसम चुक के कहना मेरा भरा आया है क्या बात ते वेखो जी साडा भी या तुहाडा भी या दुनिया के जितने मजाहब ने आंदे ने अगर तुहानू किसी की जान बचाण वास्ते कसम भी चुकनी पै ना तो वह तुहाडी झूठी नहीं है वह सच्ची है इस तरह दियां स्टोरियां या कहानियां सानू वेखो वंड होई एक साफ जाहिर है उस टाइम इस तरह के हालात आण बड़े बड़े कतलो गारत भी होए बड़े मसायल भी होए लेकिन उहदे पॉजिटिव भी चीज़ां ढेर सारियां हैं जिहड़ियां साडे सामने कदी भी नहीं आईयां और शायद किसी कोशिश नहीं की मेरा ख्याल लियाउण दी लेकिन बुतालिया साहब की किताब तुसी पढ़ोगे ना तो उहदे विच तुहानू मजहबी हमांगी भी नजर आएगी जिस तरह के दो मिसालां मैं इत्थे देवांगा जी एक तो स्कूल का इन्हां दा वाकिया जी जिस स्कूल दे विच इन्हां दी मैडम कहिंदी जी तेरा तल्लक है एक मुसलमान नाल है शेर खान नाल ओ मुसलमान है तो उहदे नाल यारी छड्ड दे उहदा धर्म लग गए तेरे तों ते सरकार दी कहिंदे ने कि मैं मैडम ही छड्ड देंगा स्कूल भी छड्ड देंगा लेकिन यार नहीं छड्डिया जांदा क्या बात
ਕਿਆ ਬਾਤ ਤੇ ਉਸ ਤੋਂ ਹਟ ਕੇ ਜਦੋਂ ਇਹ ਬੇਦੀ ਮਹਿਲ ਜਾਂਦੇ ਨੇ ਜੀ ਤੇ ਉੱਥੇ ਇੱਕ ਇਮਾਮ ਮਸਜਿਦ ਹੁੰਦਾ ਨਾਰਮਲੀ ਸਾਡੇ ਕੋਲ ਕਲਚਰ ਹੈ ਨਾ ਕਿ ਔਰ ਇੱਕ ਇੱਕ ਮਾਈਂਡ ਸੈਟ ਬਣਿਆ ਕਿ ਇਮਾਮ ਮਸਜਿਦ ਬੜੇ ਕੰਜ਼ਰਵੇਟਿਵ ਹੁੰਦੇ ਨੇ ਔਰ ਉਹ ਲੈਦਰ ਸਾਹਿਬ ਨਹੀਂ ਹੁੰਦੇ ਮੈਂ ਮਦਰ ਸਾਹਿਬ ਕਰੈਕਟ ਕਰਦਾ ਜਦੋਂ ਮੈਂ ਬੁਤਾਲੇ ਪਿੰਡ ਗਿਆ ਨਾ ਆਪਣੀ ਹਵੇਲੀ ਦੇਖਣ ਉਹ ਹਵੇਲੀ ਮੈਨੂੰ ਇਮਾਮ ਨੇ ਦਿਖਾਈ ਸੀ ਗੋ ਅਹੈਡ ਪਲੀਜ਼ ਪੰਜਾਬ ਦੇ ਬਾਰੇ ਚ ਕਿ ਮੁਮਕਿਨ ਉੱਥੇ ਬੜਾ ਕੰਜ਼ਰਵੇਟਿਵ ਜਿਹਾ ਕਲਚਰ ਹੈ ਸਾਰੇ ਬੁਰਕਿਆਂ ਦੇ ਵਿੱਚ ਖਵਾਤੀਨ ਹੋਣਗੀਆਂ ਜਾਂ ਜਿੱਥੇ ਖਵਾਤੀਨ ਦੇ ਕਾਲਜ ਯੂਨੀਵਰਸਿਟੀਆਂ ਉੱਥੇ ਜਾਣ ਦੀ ਇਜਾਜ਼ਤ ਵੀ ਨਹੀਂ ਔਰ ਖਾਸ ਤੌਰ ਤੇ ਜਿੱਥੇ ਮਦਰੱਸਾ ਹੋਏਗਾ ਜਾਂ ਕੋਈ ਮੌਲਵੀ ਜਾਂ ਇਮਾਮ ਮਸਜਿਦ ਹੋਏਗਾ ਉੱਥੇ ਤੇ ਬਿਲਕੁਲ ਵੀ ਇਜਾਜ਼ਤ ਨਹੀਂ ਹੋਏਗੀ ਉਹਨਾਂ ਨੇ ਉਹ ਸਕੂਲ ਜਾਂ ਉਹ ਹਵੇਲੀ ਸਾਰੀ ਇਹਨਾਂ ਨੂੰ ਘੁਮਾਈ ਫਿਰਾਈ ਠੀਕ ਹੈ ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਤੋਂ ਸਵਾਲ ਕਰਦੇ ਨੇ ਜੀ ਕਿ ਤੁਸੀਂ ਮੈਨੂੰ ਮਤਲਬ ਇਮਾਮ ਮਸਜਿਦ ਹੋ ਕੇ ਤੇ ਇੱਕ ਗੈਰ ਮੁਸਲਿਮ ਨੂੰ ਜਾਂ ਕਿ ਮਤਲਬ ਤੁਹਾਡੇ ਧਰਮ ਦਾ ਨਹੀਂ ਮੈਂ ਦੂਸਰੇ ਧਰਮ ਦਾ ਤੁਸੀਂ ਮੈਨੂੰ ਕੁੜੀਆਂ ਦੇ ਸਕੂਲ ਚ ਲੈ ਗਏ ਤੁਸੀਂ ਮੈਨੂੰ ਮਨਾ ਨਹੀਂ ਕੀਤਾ ਉੱਥੇ ਉਹਨਾਂ ਇਹਨਾਂ ਨੂੰ ਜਵਾਬ ਦਿੱਤਾ ਹੈ ਕਿ ਧਰਮ ਤੋਂ ਵੱਡੀ ਇਨਸਾਨੀਅਤ ਹੈ ਵਾਹ ਤੇ ਇੱਕ ਪਿੰਡ ਦੇ ਇਮਾਮ ਮਸਜਿਦ ਦੇ ਇਹ ਅਲਫਾਜ਼ ਬੁਤਾਲੀਆ ਸਾਹਿਬ ਜਿਹੜੇ ਕੋਟ ਕਰਦੇ ਨੇ ਵੇਖੋ ਬੜੀਆਂ ਚੀਜ਼ਾਂ ਨੇ ਜਿਹੜੀਆਂ ਇੱਕ ਸਟੀਰੀਓਟਾਈਪ ਨੇ ਪੰਜਾਬ ਲਹਿੰਦੇ ਪੰਜਾਬ ਦੇ ਬਾਰੇ ਚ ਨਾ ਤੇ ਇੱਥੇ ਬੁਰਕੇ ਚੱਲਦੇ ਨੇ ਜਿਨ੍ਹਾਂ ਪਾਣੇ ਨੇ ਆਪਣੀ ਮਰਜ਼ੀ ਨਾਲ ਪਾਣੇ ਨੇ ਜ਼ਬਰਦਸਤੀ ਕੋਈ ਪਵਾਏ ਨਹੀਂ ਜਾਂਦੇ ਠੀਕ ਹੈ ਅਸੀਂ ਬੁਤਾਲੀਆ ਸਾਹਿਬ ਦਾ ਸ਼ੁਕਰੀਆ ਅਦਾ ਕਰਨੇ ਆ ਜੀ ਸਾਡੇ ਲਹਿੰਦੇ ਪੰਜਾਬ ਬਾਰੇ ਚ ਜੋ ਖਿਦਮਾਤ ਇਹਨਾਂ ਇਸ ਬੁੱਕ ਰਾਹੀਂ ਦੇ ਦਿੱਤੀਆਂ ਨੇ ਉਹ ਸ਼ਾਇਦ ਅਸੀਂ ਇੱਥੇ 12 ਕਰੋੜ ਪੰਜਾਬੀ ਨਹੀਂ ਦੇ ਸਕੇ ਸਾਡੇ ਤੇ ਦੱਬੇ ਲੱਗੇ ਸਨ ਸਾਡੇ ਤੇ ਮੁਖਤਲਿਫ ਕਿਸਮ ਦੀਆਂ ਗੱਲਾਂ ਬਣ ਰਹੀਆਂ ਸਨ ਕਿ ਇਹ ਬੜੇ ਕੰਜ਼ਰਵੇਟਿਵ ਨੇ ਕੱਟੜ ਕਿਸਮ ਦੇ ਨੇ ਇਹ ਧਰਮ ਤੋਂ ਦੂਸਰੇ ਧਰਮ ਦੇ ਲੋਕਾਂ ਤੋਂ ਨਫ਼ਰਤ ਕਰਦੇ ਨੇ ਖਵਾਤੀਨ ਨੂੰ ਦਬਾ ਕੇ ਰੱਖਦੇ ਨੇ ਬੁਰਕੇ ਪਵਾਉਂਦੇ ਨੇ ਸ਼ਾਇਦ ਮਹਿਮਾਨ ਨਵਾਜ਼ ਨਹੀਂ ਹੈ ਬੁਤਾਲੀਆ ਸਾਹਿਬ ਅਗਰ ਟੈਕਸੀ 'ਚ ਸਫ਼ਰ ਕਰਦੇ ਨੇ ਨਾ ਉਹ ਟੈਕਸੀ ਵਾਲੇ ਕਿਰਾਏ ਨਹੀਂ ਲੈਂਦੇ ਕਹਿੰਦੇ ਨਹੀਂ ਯਾਰ ਤੂੰ ਸਾਡਾ ਵੀਰ ਹੈ ਤੂੰ ਯਾਰ ਹੈ ਅਗਰ ਇਹ ਹੋਟਲ ਤੇ ਜਾਂਦੇ ਨੇ ਅਗਰ ਯੂਸਫ ਫਲੂਦਾ ਸ਼ਾਪ ਤੇ ਜਾਂਦੇ ਨੇ ਉੱਥੇ ਅਨਾਰਕਲੀ ਪੁਰਾਣੀ ਉੱਥੇ 'ਚ ਫਲੂਦਾ ਖਾਂਦੇ ਨੇ ਤੇ ਉਹ ਵੀ ਕਹਿੰਦੇ ਨੇ ਨਾ ਭਾਈ ਤੇਰਾ ਜਿਹੜਾ ਬਿੱਲ ਹੈ ਨਾ ਤੇਰੇ ਨਾਲ ਇੱਥੇ ਦੂਸਰਾ ਬੰਦਾ ਬੈਠਾ ਸੀ ਜਿਹੜਾ ਤੇਰੇ ਜਾਣਨ ਵਾਲਾ ਨੀ ਲੇਕਿਨ ਤੇਰਾ ਬਿੱਲ ਉਹ ਦੇ ਕੇ ਗਿਆ ਹੈ ਤੇ ਸਰ ਜੀ ਇਹ ਜਿਹੜਾ ਪੀਪਲ ਟੂ ਪੀਪਲ ਕੰਟੈਕਟ ਹੈ ਨਾ ਉਹ ਬੜਾ ਜ਼ਰੂਰੀ ਹੈ ਤੇ ਬੁਤਾਲੀਆ ਸਾਹਿਬ ਦੀ ਕਿਤਾਬ ਐਸੀ ਹੈ ਕਿ ਸਾਡੀ ਆਉਣ ਵਾਲੀ ਜਿਹੜੀ ਨਸਲ ਹੈ ਨਾ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀ ਜਾਂ ਤੁਹਾਡਾ ਸਵਾਲ ਸੀ ਕਿ ਆਉਣ ਵਾਲੀ ਨਸਲ ਨੂੰ ਅਸੀਂ ਕਿਵੇਂ ਸਿਖਾਵਾਂਗੇ ਜਾਂ ਸਮਝਾਵਾਂਗੇ ਸਰ ਬੁਤਾਲੀਆ ਸਾਹਿਬ ਦੀ ਕਿਤਾਬ ਉਹਨਾਂ ਵਾਸਤੇ ਇੱਕ ਬੜਾ ਵੱਡਾ ਫੋਰਮ ਹੈ ਪਲੇਟਫਾਰਮ ਹੈ ਜਿਹਦੇ ਜਿਹਦੇ ਤੀਕਰ ਪਹੁੰਚੇਗੀ ਇੱਕ ਇਹ ਮਿਸਾਲ ਇਹ ਵੀ ਕੋਟ ਕਰਦੇ ਨੇ ਆਪਣੀ ਕਿਤਾਬ ਦੇ ਅੰਦਰ ਜੀ ਕਿ ਉੱਥੇ ਆਪਣਾ ਕਰਤਾਰਪੁਰ ਕੁਝ ਬੱਚਿਆਂ ਨਾਲ ਇਹਨਾਂ ਦਾ ਹੁੰਦਾ ਹੈ ਕੋਈ ਟਾਕਰਾ ਹੁੰਦਾ ਸਕੂਲ ਦੇ ਬੱਚੇ ਆਏ ਹੁੰਦੇ ਨੇ ਔਰ ਉਹ ਕੀ ਕਰ ਰਹੇ ਨੇ ਕਰਤਾਰਪੁਰ ਕੀ ਕਰਨ ਹੁੰਦੇ ਕਹਿੰਦੇ ਨੇ ਇੰਡੀਆ ਚ ਮੁੰਡੇ ਆਉਂਦੇ ਨੇ ਅਸੀਂ ਉਹਨਾਂ ਕੋਲ ਵਟਸਐਪ ਲੈਂਦੇ ਹਾਂ ਬਾਅਦ ਚ ਉਹਨਾਂ ਨਾਲ ਗੱਲ ਕਰਨੇ ਆ ਅਸੀਂ ਸਕੂਲ ਛੱਡ ਕੇ ਇੱਥੇ ਤਾਂ ਇਹ ਆਉਂਦੇ ਨੇ ਕਿ ਤੁਸੀਂ ਯਾਰ ਕਿਤੇ ਮੂਵੀ ਵੇਖਣ ਜਾ ਸਕਦੇ ਸਿਨੇਮੇ ਜਾ ਸਕਦੇ ਕੋਈ ਯਾਸ਼ੀ ਜੋ ਬੱਚਿਆਂ ਦੇ ਇੱਕ ਅੱਜ ਕੱਲ੍ਹ ਦੇ ਸ਼ੌਕ ਹੁੰਦੇ ਨੇ ਉਹਨਾਂ ਨੇ ਕਿਹਾ ਨਹੀਂ ਜੀ ਸਾਨੂੰ ਸਵਾਦ ਬੜਾ ਆਉਂਦਾ ਮੁੰਡੇ ਆਉਂਦੇ ਨੇ ਉੱਥੋਂ ਦੂਸਰੇ ਪਾਸੋਂ ਜਦੋਂ ਇੱਥੇ ਆਉਂਦੇ ਨੇ ਜੱਫੀਆਂ ਪਾਵੀ ਦੀਆਂ ਨੇ ਵਟਸਐਪ ਲਵੀ ਦੇ ਨੇ ਬਾਅਦ ਚ ਉਹਨਾਂ ਨਾਲ ਗੱਪ ਲਾਈ ਦੀ ਹੈ ਤੇ ਇਹ ਸਿਰਫ ਇਹਨਾਂ ਦੇ ਆਪਣੇ ਇਮੋਸ਼ਨਸ ਨਹੀਂ ਇਹਨਾਂ ਨੇ ਬੜੇ ਢੇਰ ਸਾਰੇ ਲੋਕਾਂ ਦੇ ਇਮੋਸ਼ਨਸ ਇਸ ਕਿਤਾਬ ਦੇ ਵਿੱਚ ਇਕੱਠੇ ਕੀਤੇ ਨੇ ਔਰ ਅੱਲਾਹ ਪਾਕ ਨੇ ਇਹਨਾਂ ਨੂੰ ਖਸੂਸੀਅਤ ਦਿੱਤੀ ਹੈ ਕਿ ਇਹ ਮਤਲਬ ਆਪਣੇ ਇਮੋਸ਼ਨਸ ਦੂਸਰਿਆਂ ਦੇ ਇਮੋਸ਼ਨ ਇਤਨੇ ਖੂਬਸੂਰਤੀ ਨਾਲ ਲਿਖਦੇ ਨੇ ਮੈਨੂੰ ਜਦੋਂ ਖਿਜ਼ਰ ਸਾਹਿਬ ਨੇ ਕਿਹਾ ਜੀ ਕਿ ਇਹ ਇੱਕ ਨਾ ਆਰਟੀਕਲ ਟਰਾਂਸਲੇਟ ਕਰਨਾ ਪੰਜਾਬੀ 'ਚ ਉਹਨਾਂ ਦਿਨਾਂ 'ਚ ਮੈਂ ਆਪਣਾ ਡਿਫੈਂਸ ਆਪਣਾ ਥੀਸਿਸ ਜਮ੍ਹਾਂ ਕਰਵਾ ਦਿੱਤਾ ਸੀ PhD ਦਾ ਤੇ ਮੈਂ ਵਿਹਲਾ ਸੀ ਮੈਂ ਕਿਹਾ ਲਿਆਓ ਜੀ ਕਲਾਸਾਂ ਵੀ ਨਹੀਂ ਹੋ ਰਹੀਆਂ ਮੈਂ ਯੂਨੀਵਰਸਿਟੀ ਵੀ ਨਹੀਂ ਜਾ ਰਿਹਾ ਮੇਰੀ ਆਪਣੀ PhD ਵੀ ਮੁਕੰਮਲ ਹੋ ਗਈ ਤਾਂ ਤੁਸੀਂ ਦਿਓ ਮੈਂ ਕਰ ਦਿੰਦਾ ਮੈਂ ਆਰਟੀਕਲ ਟਰਾਂਸਲੇਟ ਕੀਤਾ ਜੀ ਪੰਜਾਬੀ 'ਚ ਤੇ ਮੈਂ ਕਿਹਾ ਖਿਜ਼ਰ ਬਾਈ ਮੈਨੂੰ ਦੱਸੋ ਬੰਦਾ ਕੌਣ ਹੈ ਮੇਰੀ ਬੁਤਾਲਿਆ ਜੀ ਨਾਲ ਕੋਈ ਮੁਲਾਕਾਤ ਨਹੀਂ ਕੋਈ ਇਹਨਾਂ ਨਾਲ ਬਿਲਕੁਲ ਕੰਟੈਕਟ ਹੀ ਨਹੀਂ ਪਤਾ ਹੀ ਨਹੀਂ ਕੌਣ ਹੈ ਕਹਿੰਦੇ ਨੇ ਕੀ ਹੋਇਆ ਮੈਂ ਕਾਲ ਕੀਤੀ ਮੈਂ ਕਿਹਾ ਯਾਰ ਇਹ ਯਾਰ ਬੰਦਾ ਜੋ ਲਿਖ ਰਿਹਾ ਹੈ ਨਾ ਇਹ ਇਹਦਾ ਦਿਮਾਗ ਨਹੀਂ ਲਿਖ ਰਿਹਾ ਇਹਦਾ ਦਿਲ ਲਿਖ ਰਿਹਾ ਕਿਆ ਬਾਤ ਕਿਆ ਬਹੁਤ ਖੂਬ ਤੇ ਮੈਂ ਕਿਹਾ ਮੈਂ ਉਹ ਬੁਤਾਲਿਆ ਜੀ ਮੈਨੂੰ ਮਿਲੇ ਨੇ ਇਹਨਾਂ ਨੂੰ ਪਤਾ ਮੈਂ ਬਿਲਕੁਲ ਵੀ ਜਜ਼ਬਾਤੀ ਆਦਮੀ ਨਹੀਂ ਮੈਂ ਹੁੰਦਾ ਵੀ ਨਹੀਂ ਹੈ ਪੰਜਾਬੀ ਚ ਆਉਂਦਾ ਮੈਂ ਬਹੁਤ ਖੋਚਲ ਇਨਸਾਨ ਹਾਂ ਲੇਕਿਨ ਤੁਸੀਂ ਯਕੀਨ ਕਰੋ ਇਹਨਾਂ ਦੇ ਆਰਟੀਕਲ ਪੜ੍ਹ ਪਰ ਮੇਰੀ ਫੈਮਿਲੀ ਐਸੀ ਕਿ ਜਿਹਨੇ ਬਿਲਕੁਲ ਵੀ ਪਾਰਟੀਸ਼ਨ ਦਾ ਟਰੋਮਾ ਜਿਹੜਾ ਉਹਨੂੰ ਐਕਸਪੀਰੀਅੰਸ ਨਹੀਂ ਕੀਤਾ ਨਾ ਮਾਈਗ੍ਰੇਟ ਕੀਤਾ ਹੈ ਨਾ ਮਤਲਬ ਅਸੀਂ ਬਾਬਾ ਫਰੀਦ ਦੇ ਹੱਥੋਂ ਮੁਸਲਮਾਨ ਹੋਏ ਹਾਂ ਬਹੁਤ ਪੁਰਾਣੇ ਤੇ ਇਹ ਸਾਡੇ ਉਸ ਤਰ੍ਹਾਂ ਦੇ ਨਹੀਂ ਲੇਕਿਨ ਮੈਂ ਮੇਰੇ ਤੇ ਇੱਕ ਐਸਾ ਅਸਰ ਹੋਇਆ ਕਿ ਉਸ ਤੋਂ ਬਾਅਦ ਸ਼ਾਇਦ ਮੇਰੀ ਵਾਈਫ ਤੇ ਵੀ ਇਸ ਤਰ੍ਹਾਂ ਦਾ ਅਸਰ ਹੋਇਆ ਤੇ ਕਿ ਅਸੀਂ ਉਸ ਅਸਰ ਤੋਂ ਬਚ ਨਹੀਂ ਸਕੇ ਮੇਰਾ ਖਿਆਲ ਹੈ ਕਿ ਜਿਹੜਾ ਜਿਹੜਾ ਵੀ ਕੋਈ ਛੋਟਾ ਵੱਡਾ ਕੋਈ ਉਹ ਬੱਚਾ ਹੈ ਔਰਤ ਹੈ ਜਾਂ ਮਰਦ ਕਿਤਾਬ ਪੜ੍ਹੇਗਾ ਤੇ ਇਸ ਦੇ ਅਸਰ ਤੋਂ ਬਚ ਨਹੀਂ ਸਕੇਗਾ ਇਹ ਸਾਡਾ ਦਾਅਵਾ ਹੈ ਤੇ ਇਨਸ਼ਾਲਾ ਉਮੀਦ ਹੈ ਕਿ ਜੇ ਦਾਅਵਾ ਪੂਰਾ ਹੋਏਗਾ ਬਾਕੀ ਇਹ ਕਿਤਾਬ ਜਿਹੜੀ ਹੈ ਨਾ ਇਹ ਸਿਰਫ ਹਿਸਟਰੀ ਆਫ ਇਮੋਸ਼ਨਸ ਨਹੀਂ ਇਹ ਐਕਸਪੀਰੀਅੰਸਿਸ ਵੀ ਨੇ ਇਹਨਾਂ ਦੇ
ਇਹਨਾਂ ਦਾ ਟਰੈਵਲ ਲੌਗ ਵੀ ਹੈ, ਇਹ ਪੰਜਾਬ ਦੀ ਹਿਸਟਰੀ ਵੀ ਹੈ। ਮਤਲਬ ਇਹ ਲੋਕਾਂ ਨੂੰ ਦੱਸਦੇ ਨੇ, ਠੀਕ ਹੈ, ਕਿ ਅਟਕ ਫੋਰਟ ਜਿਹੜਾ ਕਦੋਂ ਕਿੰਨੇ ਕਿਸ ਪਰਪਜ਼ ਲਈ ਫਤਿਹ ਕੀਤਾ, ਕੌਣ ਕਿਹਦੇ ਖਿਲਾਫ ਲੜਿਆ, ਠੀਕ ਹੈ, ਜਾਂ ਕਿ ਮੁਖਤਲਿਫ ਜਗ੍ਹਾ ਤੇ ਗੁਰਦੁਆਰਿਆਂ ਵਿੱਚ ਕੋਈ ਲੋਕਾਂ ਨੂੰ ਸ਼ਹੀਦ ਕੀਤਾ ਗਿਆ, ਸਾਕਾ ਨਨਕਾਣਾ ਜਿਸ ਤਰ੍ਹਾਂ ਹੋਇਆ, ਜਾਂ ਬਾਕੀ ਕੁਛ ਇਸ ਤਰ੍ਹਾਂ ਦੇ ਵਾਕਿਆਤ ਹੋਏ ਨੇ, ਠੀਕ ਹੈ, ਲਾਹੌਰ ਦੇ ਵਿੱਚ ਵੀ ਡੈਫੀਨੇਟਲੀ ਗੁਰਦੁਆਰਾ ਇਸੇ ਨਾਂ ਤੋਂ ਹੈ, ਤੇ ਇਸ ਤਰ੍ਹਾਂ ਦੇ ਕਈ ਐਸੇ ਨੇ, ਜਾਂ ਮੀਆਂ ਮੀਰ ਦੀ ਕਹਾਣੀ ਹੈ, ਜਾਂ ਅੰਮ੍ਰਿਤਸਰ ਦੇ ਵਿੱਚ ਜਿਹੜਾ ਹੈ ਉਹਨਾਂ ਨੇ ਬੁਨਿਆਦ ਰੱਖੀ, ਔਰ ਉਹ ਇੱਕ ਮਜ਼ਹਬੀ ਆਂਗੀ ਦਾ ਹਮ ਆਂਗੀ ਦਾ ਵੀ ਇੱਕ ਬੜਾ ਵੱਡਾ ਵਾਕਿਆ ਵੀ ਹੈ, ਇੱਕ ਬੜਾ ਵੱਡਾ ਇੱਕ ਪ੍ਰਚਾਰ ਵੀ ਕਰਦੇ ਨੇ, ਠੀਕ ਹੈ, ਤਜਰਬਾਤ ਵੀ ਨੇ, ਇਮੋਸ਼ਨਸ ਵੀ ਨੇ, ਟਰੈਵਲ ਲੌਗ ਵੀ ਹੈ, ਠੀਕ ਹੈ, ਔਰ ਜਿਹੜੀ ਪਾਰਟੀਸ਼ਨ ਦੀ ਸਾਡੀ ਇੱਕ ਹਿਸਟਰੀ ਹੈ, ਉਸਦੇ ਲਿਟਰੇਚਰ ਦੇ ਵਿੱਚ ਇੱਕ ਨਵੀਂ ਐਡੀਸ਼ਨ ਵੀ ਹੈ, ਨਵਾਂ ਪਰਸਪੈਕਟਿਵ ਵੀ ਹੈ ਕਿ ਕਿਹੜੀਆਂ ਫੈਮਿਲੀਆਂ ਨੇ, ਕਿਹੜੇ ਖਾਨਦਾਨ ਨੇ, ਕਿੰਨਾ, ਕਿਉਂਕਿ ਬੁਤਾਲਿਆ ਜੀ ਕਹਿੰਦੇ ਨੇ ਕਿ ਮੈਂ ਕਦੀ ਕਬਰਾਂ ਤੇ ਜਾਂ ਕਦੀ ਕਬਰਸਤਾਨ ਨਹੀਂ ਗਿਆ, ਲੇਕਿਨ ਇਹਨਾਂ ਨੇ ਵਾਅਦਾ ਕੀਤਾ ਕਿ ਕਬਰਸਤਾਨ ਜਾਣਗੇ, ਤੇ ਉਹ ਇਹ ਸਟੋਰੀ ਆਪ ਸੁਣਾਉਣਗੇ ਜੀ ਕਿ ਕਬਰ ਹੈ, ਕਿਹਦੀ ਕਬਰ ਤੇ ਜਾਣਗੇ ਤੇ ਕਿਉਂ ਜਾਣਗੇ ਜੀ। ਜੀ ਬੁਤਾਲਿਆ ਜੀ, ਜੀ ਮਜ਼ੇ ਸਾਹਿਬ, ਪਹਿਲਾਂ ਤੇ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਾਂ, ਆਈ ਡੋਨਟ ਨੋ, ਮੇਰੇ ਕੋਲ ਸ਼ਾਇਦ ਆਈ ਐਮ ਫਾਲਿੰਗ ਸ਼ਾਰਟ ਆਫ ਵਰਡਸ, ਕਿਤਾਬ ਤੇ ਮੈਂ ਹਾਲੇ ਨਹੀਂ ਪੜ੍ਹੀ, ਲੇਕਿਨ ਮੈਂ ਇਮੋਸ਼ਨਲ ਤੁਹਾਡੇ ਸਾਰਿਆਂ ਤੋਂ ਜ਼ਿਆਦਾ ਹਾਂ ਇਸ ਵੇਲੇ, ਔਰ ਜਿਵੇਂ ਖਿਜ਼ਰ ਸਾਹਿਬ ਨੇ ਕਿਹਾ ਕਿ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਸਨ, ਅਤੇ ਮੈਂ ਤਾਂ ਆਲਰੇਡੀ ਦਿਲ ਤੋਂ ਇੰਨਾ ਜ਼ਿਆਦਾ ਭਰ ਚੁੱਕਿਆ ਕਿ ਮੇਰਾ ਦਿਲ ਕਰਦਾ ਕਿ ਮੈਂ ਇਸ ਕੰਪਿਊਟਰ ਦੀ ਸਕਰੀਨ 'ਚੋਂ ਨਿਕਲ ਕੇ ਤੁਹਾਨੂੰ ਸਾਰਿਆਂ ਨੂੰ ਘੁੱਟ ਕੇ ਜੱਫੀ ਪਾ ਲਵਾਂ। ਜੀ ਜੀ ਮਨੀਸ਼ ਸਰ, ਮੈਂ ਇੱਥੇ ਤੁਹਾਨੂੰ ਇੱਕ ਗੱਲ ਵੀ ਦੱਸਣਾ ਚਾਹੁੰਦਾ ਹਾਂ ਕਿ ਹੁਣੇ ਹੀ ਮਜ਼ਹਰ ਸਾਹਿਬ ਨੇ ਨਨਕਾਣਾ ਸਾਹਿਬ ਸਾਕਾ ਦਾ ਜ਼ਿਕਰ ਕੀਤਾ ਸੀਗਾ ਜੀ, ਇਹਨਾਂ ਨੇ ਮੈਨੂੰ ਲਾਸਟ ਕਨਵਰਸੇਸ਼ਨ ਦੱਸਿਆ ਸੀਗਾ ਕਿ ਮੈਂ ਦੇ ਬਜ਼ੁਰਗ ਵੀ ਨੇ ਜੇ ਵੀ ਜਿਨ੍ਹਾਂ ਨੇ ਸਾਕਾ ਨਨਕਾਣਾ ਸਾਹਿਬ ਦੇਖਿਆ ਸੀਗਾ, ਤੇ ਮੈਂ ਇਹਨਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਸਾਡੇ ਨਾਲ ਉਹ ਵੀ ਕਿਤੇ ਰੂਬਰੂ ਕਰਾਉਣ ਉਹਨਾਂ ਨੂੰ, ਕਿਉਂਕਿ ਸਾਡੇ ਲਈ ਬਹੁਤ ਵੱਡਾ ਖਜ਼ਾਨਾ ਨੇ। ਬੇਸ਼ੱਕ ਬੇਸ਼ੱਕ, ਮਜ਼ਹਰ ਸਾਹਿਬ ਤੁਸੀਂ ਮਨੀਸ਼ ਜੀ ਦੀ ਦਰਖਾਸਤ ਸੁਣੀ ਹੈ ਤੇ ਪਲੀਜ਼ ਇਹਤੇ ਜ਼ਿਕਰੇ ਗੌਰ ਕਰਿਓ ਤਾਂ ਕਿ ਅਸੀਂ ਇਹਤੇ ਇਹਦੇ ਉੱਤੇ ਵੀ ਅਸੀਂ ਕੰਮ ਕਰ ਸਕੀਏ। ਸੋ ਬਤਾਲੀਆ ਸਾਹਿਬ, ਇਹ ਜਿਹੜੀ ਮਜ਼ਹਰ ਸਾਹਿਬ ਗੱਲ ਕਰ ਰਹੇ ਨੇ ਕਿ ਤੁਸੀਂ ਕਬਰਿਸਤਾਨ ਜਾਣ ਦਾ ਕੋਈ ਵਾਅਦਾ ਕੀਤਾ ਤੇ ਉਸ ਦਾ ਕੋਈ ਐਨੈਕਡੋਟ ਤੁਹਾਡੀ ਜ਼ਿੰਦਗੀ ਦਾ, ਉਹ ਵੀ ਜ਼ਰੂਰ ਸਾਡੇ ਨਾਲ ਸਾਂਝਾ ਕਰੋ, ਕਿਉਂਕਿ ਅੱਜ ਲੱਗਦਾ ਹੈ ਕਿ ਸਾਂਝੇ ਪੰਜਾਬ ਦੀ ਜਿਹੜੀ ਬੜੀ ਡੂੰਘੀ ਅੱਜ ਕੱਲ ਹੋ ਗਈ, ਇਹ ਸਾਡੇ ਲਈ ਇੱਕ ਮਾਈਲ ਸਟੋਨ ਬਣੇਗਾ ਅੱਜ ਦੀ ਜਿਹੜੀ ਡਿਸਕਸ਼ਨ। ਅਗਰ ਸਾਰੇ ਮਿਊਟ ਕਰ ਲੈਣ, ਕੋਈ ਡਿਸਟਰਬੈਂਸ ਆ ਰਹੀ ਹੈ ਪਿੱਛੋਂ, ਤੇ ਦੈਟ ਥੈਂਕ ਯੂ ਜੀ, ਬਹੁਤ ਮਿਹਰਬਾਨੀ। ਜਿਵੇਂ ਤੁਹਾਨੂੰ ਦੱਸਿਆ ਸੀ ਜੀ ਕਿ ਮੈਂ ਅਸੀਂ ਸਿੱਖ ਜਿਹੜੇ ਹੈਗੇ ਹਾਂ, ਸਾਨੂੰ ਕਬਰਿਸਤਾਨ ਤੇ ਜਾ ਕੇ ਮੱਥਾ ਟੇਕਣ ਦੀ ਮਨਾਹੀ ਹੈਗੀ ਹੈ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸਿੱਖ ਕਬਰਿਸਤਾਨ ਨਹੀਂ ਜਾ ਸਕਦਾ। ਬਾਬਾ ਫਰੀਦ ਜੀ ਮੈਂ ਗਿਆ ਜਾ ਕੇ ਉੱਥੇ ਜਾ ਕੇ ਮੱਥਾ ਨਹੀਂ ਟੇਕਿਆ, ਲੇਕਿਨ ਰਿਸਪੈਕਟ ਜ਼ਰੂਰ ਆਪਣੇ ਵੀ ਕੀਤੇ ਹੈ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਲਿਖੀ ਹੈ। ਮੈਂ ਜਦੋਂ ਆਪਣਾ ਗਿਆ, ਡਿਸਟਰਬੈਂਸ ਪਿੱਛੇ ਆ ਰਹੀ ਹੈ, ਅਗਰ ਕੋਈ ਚੈੱਕ ਕਰ ਸਕੋ, ਐਵਰੀਵਨ ਕੈਨ ਬੀ ਮਿਊਟਡ ਐਕਸੈਪਟ ਮੀ, ਦੈਟ ਵੁੱਡ ਬੀ ਗ੍ਰੇਟ ਜੀ। ਕਿ ਜਦੋਂ ਮੈਂ ਆਪਣਾ ਜੀ ਕਰਤਾਰਪੁਰ ਸਾਹਿਬ ਵੀ ਗਿਆ, ਥੈਂਕ ਯੂ ਜੀ, ਉੱਥੇ ਵੀ ਜਾ ਕੇ ਜਿਹੜੇ ਆਪਣੇ ਜਿੱਥੇ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਆ ਦਫਨਾਇਆ ਗਿਆ ਸੀ ਜਾਂ ਸੰਸਕਾਰ ਕੀਤਾ ਸੀ, ਉੱਥੇ ਵੀ ਜਾ ਕੇ ਮੱਥਾ ਨਹੀਂ ਟੇਕਿਆ, ਰਿਸਪੈਕਟਸ ਵੀ ਕੀਤੇ ਹੈ ਲੇਕਿਨ ਮੱਥਾ ਨਹੀਂ ਟੇਕਿਆ। ਅਤੇ ਇਹ ਜਿਹੜੀ ਗੱਲ ਦੱਸੀ ਹੈ ਕਿ ਵੀ ਮੈਂ ਕੀ ਵਾਅਦਾ ਕਰਕੇ ਆਈ, ਦੇਰ ਮੈਂ ਤੁਹਾਨੂੰ ਦੱਸਦਾ ਜੀ ਮੈਂ ਕਿ ਇੰਝ ਹੈ ਕਿ ਜਿਹੜੀ ਮੇਰੀ ਫੈਮਿਲੀ ਦੀ ਪਾਰਟੀਸ਼ਨ ਦੀ ਸਟੋਰੀ ਹੈ ਉਹ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਹ ਫੋਟੋ ਹੈਗੀ ਹੈ ਜੀ, ਇਹ ਮੇਰੇ ਦਾਦਾ ਦਾਦੀ ਜੀ ਦੀ ਫੋਟੋ, ਖੱਬੇ ਪਾਸੇ ਜਿਹੜੀ ਹੈਗੀ ਹੈ ਉਹਨਾਂ ਦੀ ਵਿਆਹ ਦੀ ਫੋਟੋ ਹੈ, ਤੇ ਥੱਲੇ ਫੋਟੋ ਉਹਨਾਂ ਦੀ ਜਿਹੜੀ ਹੈਗੀ ਹੈ ਉਹ ਜਦੋਂ ਪਿੱਛੇ ਤੰਬੂ ਦਿਖਦੇ ਤੁਹਾਨੂੰ ਰਾਈਟ ਸਾਈਡ ਤੇ, ਇਹ ਅਰਾਊਂਡ ਪਾਰਟੀਸ਼ਨ ਟਾਈਮ ਦੀ ਹੈ, ਇਹ ਫਿਰੋਜ਼ਪੁਰ ਜਾਂ ਫਰੀਦਕੋਟ ਦੀ ਫੋਟੋ ਹੈ, ਮੇਰੇ ਦਾਦੇ ਆਰਮੀ 'ਚ ਹੁੰਦੇ ਸੀ, ਤੇ ਇਹ ਮੇਰੇ ਦਾਦੀ ਜੀ ਤੇ ਇਹ ਜਿਹੜੇ ਪੰਜ ਭਰਾ ਹੈ, ਤੇ ਜੀ ਇਹਨਾਂ ਵਿੱਚੋਂ ਜਿਹੜੇ ਮੇਰੇ ਫਾਦਰ ਹੈ ਜੀ ਉਹ ਸਭ ਤੋਂ ਵੱਡੇ ਹੁੰਦੇ ਸੀ, ਮੇਰੇ ਫਾਦਰ ਤੇ ਮਨਜੀਤ ਸਿੰਘ ਬੁਤਾਲੀਆ ਜਿਹੜੇ ਅੱਜ ਕੋਲ ਤੇ ਹੈਗੇ ਸਾਡੇ ਨਾਲ, ਤੇ ਮੇਰੇ ਦਿਲੂ ਚਾਚਾ ਜੀ, ਇਹ ਤਿੰਨੋਂ ਪਾਰਟੀਸ਼ਨ ਤੋਂ ਪਹਿਲੇ ਆਲਰੇਡੀ ਆਪਣੇ ਨਾਨਾ ਜੀ ਕੋਲ ਇੱਥੇ ਗੁਰੂ ਹਰ ਸਹਾਏ, ਤੇ ਫਿਰ ਆਪਣਾ ਉਦੋਂ ਇਹ ਗਰਮੀਆਂ ਹੈਗੀਆਂ ਸੀ ਬੜੀਆਂ, ਇਹ ਆਪਣਾ ਆਲਰੇਡੀ ਪਹੁੰਚ ਗਏ ਸੀ ਨਾਨਾ ਜੀ ਕੋਲ ਸ਼ਿਮਲੇ। ਇਹ ਜੀ ਪਿੰਡ ਵਿੱਚ ਸਿਰਫ ਮੇਰੇ ਦਾਦਾ ਦਾਦੀ ਜੀ ਤੇ ਮੇਰੇ ਦੋ ਛੋਟੇ ਚਾਚੇ ਜਿਹੜੇ ਹੈਗੇ ਆ, ਤੇ ਇਹ ਮੇਰੇ ਚਾਚਾ ਜੀ ਜਿਹੜੇ 3-4 ਸਾਲ ਦੇ ਸੀ, ਇਹ ਵੀ ਪੂਰੇ ਹੋ ਗਏ ਆ ਹੁਣ, ਤੇ ਇਹ ਚਾਚਾ ਜੀ ਮੇਰੇ ਸਾਰੇ 3 ਜਾਂ 4 ਮਹੀਨੇ ਦੇ ਸੀ, ਅਸੀਂ ਪਿਆਰ ਨਾਲ ਟਿੰਕੀ ਚਾਚਾ ਜੀ ਬੁਲਾਉਂਦੇ ਹਾਂ ਇਹਨਾਂ ਨੂੰ। ਤੇ ਜੀ ਇਹ ਸਾਰੇ ਜਿਹੜੇ ਹੈਗੇ ਆ ਇਹ ਆਪਣੇ ਪਿੰਡ ਤੋਂ ਨਿਕਲੇ, ਇਹ ਜੀ ਪਿੰਡ ਬਤਾਲਾ ਸਰਦਾਰ ਝੰਡਾ ਸਿੰਘ, ਇਹ ਦਰਵਾਜ਼ੇ ਤੋਂ ਮੇਰੀ ਦਾਦੀ ਕਹਿੰਦੀ ਇਹ ਸੋਚਦੇ ਸੀ ਕਿ ਜਾਵਾਂਗੇ ਆਪਣਾ 2-3 ਆਪਣਾ ਹਫਤੇ ਲਈ, ਅਸੀਂ ਵਾਪਸ ਆ ਜਾਂਗੇ, ਠੀਕ ਹੈ ਜੀ। ਤੇ ਜਦੋਂ ਮੇਰੀ ਦਾਦੀ ਕਹਿੰਦੀ ਅਸੀਂ ਇਹ ਦਰਵਾਜ਼ੇ ਤੋਂ ਨਿਕਲਣ ਲੱਗੇ ਹਾਂ, ਕਹਿੰਦੇ ਇੱਕ ਯੰਗ ਮੁੰਡਾ ਆਇਆ,
ਕਹਿੰਦਾ ਜੀ ਸਾਰਾ ਸਮਾਨ ਲੈ ਕੇ ਜਾ ਸਕਦੇ ਹੋ ਇੱਥੋਂ ਤੁਸੀਂ, ਲੇਕਿਨ ਕੁਛ ਨਹੀਂ ਲੈ ਕੇ ਜਾਣਾ, ਆਪ ਲਾਈਫ ਲੈ ਜਾਓ ਆਪਣੀ, ਲੇਕਿਨ ਸਮਾਨ ਤੁਹਾਨੂੰ ਸਾਰਾ ਛੱਡ ਕੇ ਜਾਣਾ। ਤੇ ਜੀ ਆਫਕੋਰਸ ਦੇ ਹੈਡ ਨੋ ਆਪਸ਼ਨ ਬਟ ਟੂ ਡੂ ਦੈਟ। ਤੇ ਮੈਂ ਇੱਕ ਵਾਰੀ ਆਪਣੀ ਦਾਦੀ ਨੂੰ ਪੁੱਛਿਆ, ਦਾਦੀ ਤੁਹਾਨੂੰ ਕਦੇ ਇਹ ਨਹੀਂ ਲੱਗਦਾ ਕਿ ਜਿਹੜੇ ਬੰਦੇ ਨੇ ਤੁਹਾਨੂੰ ਇਹਨਾਂ ਡਿਸਪੋਜੈਸ ਕਰ ਦਿੱਤਾ, ਤੁਹਾਨੂੰ ਉਹ ਤੋਂ ਨਫ਼ਰਤ ਤੇ ਨਹੀਂ ਆਉਂਦੀ? ਉਹਨਾਂ ਦਾ ਜਵਾਬ ਮੈਨੂੰ ਅਜੇ ਵੀ ਯਾਦ ਹੈ, ਕਹਿੰਦੀ ਬੇਟਾ ਘੱਟ ਤੋਂ ਘੱਟ ਉਹਨੇ ਸਾਡੀ ਜਾਨ ਬਖਸ਼ ਦਿੱਤੀ। ਕਹਿੰਦੇ ਲੱਖਾਂ ਇਹੋ ਜਿਹੇ ਬੰਦੇ ਸੀ ਜਿਹਨਾਂ ਦੀ ਜਾਨ ਵੀ ਨਹੀਂ ਬਖਸ਼ੀ ਗਈ। ਸੋ ਮਤਲਬ ਈਵਨ ਇਨ ਸੱਚ ਟ੍ਰੈਜਡੀ ਸ਼ੀ ਵਾਸ ਥੈਂਕਫੁਲ ਕਿ ਵੀ ਉਹਨੇ ਹਾਂ ਜੋ ਸਾਡੇ ਪ੍ਰਦਰਸ਼ਨ ਲੈ ਉਹਨੇ, ਲੇਕਿਨ ਸਾਡੀ ਜਾਨ ਬਖਸ਼ ਦਿੱਤੀ। ਇਹ ਜੀ ਬੁਤਾਲੇ ਦੇ ਸਰਦਾਰ ਹੈ ਜਿਹੜੇ, ਮੇਰੀ ਦਾਦੀ ਨੇ ਬੁਰਕਾ ਪਾਇਆ, ਮੇਰੇ ਦਾਦਾ ਜੀ ਨੇ ਗੋਲ ਪੱਗ ਪਾਈ ਜਿਹੜੀ ਮੁਸਲਮਾਨ ਵਰਗੀ ਹੁੰਦੀ ਹੈ, ਕਿਤਾਬ 'ਚ ਮੈਂ ਸਾਰਾ ਲਿਖਿਆ ਹੋਇਆ ਹੈ। ਅਤੇ ਮੇਰਾ ਜਿਹੜਾ ਵੱਡੇ ਚਾਚਾ ਜੀ ਸੀ ਆਪਣਾ ਚੂਚੂ, ਉਹਨਾਂ ਨੂੰ ਗਧੇ 'ਤੇ ਬਿਠਾ ਕੇ ਮੇਰੀ ਦਾਦੀ ਨੇ, ਟਿਮਕੀ ਚਾਚਾ ਤਿੰਨ ਦੋ ਤਿੰਨ ਮਹੀਨੇ ਦਾ ਸੀ, ਗੋਦੀ ਚੁੱਕ ਕੇ ਬੁਤਾਲੇ ਸਰਦਾਰ ਨਿਕਲ ਪਏ, ਕਦੀ ਵਾਪਸ ਉਹ ਹਵੇਲੀ ਨਹੀਂ ਆਏ। ਇਹ ਜੀ ਇਹ ਆਪਣਾ ਪਹੁੰਚੇ ਆ ਕੇ ਆਪਣਾ ਇੱਕ ਕੈਂਪ ਹੈਗਾ ਸੀ, ਰੈਫਿਊਜੀ ਕੈਂਪ ਗੁਜਰਾਂਵਾਲਾ ਦੇ ਨੇੜੇ, ਉੱਥੇ ਪਹੁੰਚ ਕੇ ਜੀ ਮੇਰੇ ਦਾਦਾ ਜੀ ਨੂੰ ਸਾਈਨ ਇਨ ਕੀਤਾ ਕੈਪਟਨ ਅਜੀਤ ਸਿੰਘ ਬੁਤਾਲੀਆ, ਅਤੇ ਜਿਹੜਾ ਉਹਨਾਂ ਦਾ ਅੰਗਰੇਜ਼ ਅਫਸਰ ਸੀ ਉੱਥੇ, ਉਹਨੇ ਦੇਖ ਲਿਆ, ਕਹਿੰਦੇ ਓਬਵੀਅਸ ਇਸ ਪਰਸਨ ਮਸਟ ਬੀ ਫਰੋਮ ਦ ਬ੍ਰਿਟਿਸ਼ ਆਰਮੀ। ਅਤੇ ਉਹਨਾਂ ਨੇ ਬੁਲਾਇਆ ਉਹਨਾਂ ਨੂੰ, ਕਹਿੰਦੇ ਕਿ ਤੁਹਾਨੂੰ ਮੈਂ ਚਲੋ ਪਾਰ ਪਹੁੰਚਾ ਦਿੰਦਾ ਔਨ ਦੀ ਇੰਡੀਅਨ ਸਾਈਡ। ਅਤੇ ਮੇਰੇ ਦਾਦਾ ਜੀ ਕਹਿੰਦੇ ਨਹੀਂ ਐਸੀ ਲੋੜ ਨਹੀਂ, ਅਸੀਂ ਥੋੜ੍ਹੀ ਦੇਰ ਵਾਪਸ ਸ਼ਾਇਦ ਚਲੇ ਜਾਈਏ। ਕਹਿੰਦੇ ਮੇਰਾ ਇੱਕ ਦੋਸਤ ਚੰਗਾ ਹੈਗਾ, ਉਹ ਲਾਹੌਰ ਰਹਿੰਦਾ, ਅਤੇ ਸਾਨੂੰ ਉਹਦੇ ਘਰ ਛੱਡੇ, ਅਸੀਂ ਕਹਿੰਦੇ ਦੋ ਤਿੰਨ ਮਹੀਨੇ ਰਹਿ ਲਾਂਗੇ ਫਿਰ ਆਪਾਂ ਪਿੰਡ ਵਾਪਸ ਆ ਜਾਂਗੇ। ਅਤੇ ਉਹ ਕਹਿੰਦਾ ਠੀਕ ਹੈ ਜੀ। ਅਤੇ ਕਹਿੰਦੇ ਉੱਥੋਂ ਨਿਕਲੇ ਹੈ, ਕਿਉਂਕਿ ਨਾ ਹੁਣ ਦੇਖੋ ਮੈਂ ਗੱਲ ਕਰ ਰਿਹਾ, ਕਿਉਂਕਿ ਬਾਕੀ ਸਾਰੇ ਪਾਰ ਚਲੇ ਗਏ, ਅਤੇ ਹੁਣ ਇਹ ਗੱਲ ਆਲਰੇਡੀ ਸਪਟੈਂਬਰ ਜਾਂ ਮਿਡਲ ਆਫ ਅਕਤੂਬਰ ਦੀ ਹੋ ਗਈ, ਪਾਰਟੀਸ਼ਨ ਹੋ ਗਿਆ, ਲੋਟ ਆਫ ਪੀਪਲ ਹੈਵ ਗੋਨ ਅਕਰੋਸ, ਕਤਲੇਆਮ ਬਹੁਤ ਸਾਰਾ ਹੋਣਾ ਸੀ ਉਹ ਹੋ ਚੁੱਕਾ ਹੈ ਅਤੇ ਹੋ ਰਿਹਾ। ਅਤੇ ਰਸਤੇ ਵਿੱਚ ਔਨ ਦ ਵੇ ਫਰੋਮ ਗੁਜਰਾਂਵਾਲਾ ਟੂ ਲਾਹੌਰ, ਇੱਕ ਮੌਬ ਨੇ ਗੱਡੀ ਰੋਕ ਲਈ ਅਤੇ ਕਹਿੰਦੇ ਕਿ ਸਿੱਖ ਫੈਮਿਲੀ ਜਿਹੜੀ ਹੈਗੀ ਸਾਡੇ ਹਵਾਲੇ ਕਰੋ। ਉਹਦੇ ਵਿੱਚੋਂ ਮੇਰੇ ਦਾਦਾ ਜੀ ਨੇ ਇੱਕ ਦੋ ਬੰਦੇ ਪਛਾਣ ਲਏ, ਕਿਉਂਕਿ ਨਾ ਇਲਾਕਾ ਵੱਡੇ ਸਰਦਾਰ, ਦੇ ਆਰ ਦਾ ਲਾਰਜੈਸਟ ਲੈਂਡ ਲਾਰਡਸ ਆਫ ਗੁਜਰਾਂਵਾਲਾ ਡਿਸਟ੍ਰਿਕਟ। ਉਹਨਾਂ ਨੇ ਕੋਈ ਨਾਲ ਦੇ ਪਿੰਡ ਦੇ ਇੱਕ ਦੋ ਬੰਦੇ ਹੈਗੇ ਸੀ, ਮੇਰੇ ਦਾਦਾ ਜੀ ਨੂੰ ਜ਼ਬਾਨੀ ਨਾ ਯਾਦ ਸੀ, ਉਹਨਾਂ ਨੇ ਬੰਦਿਆਂ ਨੂੰ ਆਵਾਜ਼ ਦਿੱਤੀ, ਉਹ ਕਹਿੰਦੇ ਸਰਦਾਰ ਤੁਸੀਂ ਕਿਵੇਂ ਹੋ? ਦੇਖੋ ਜਿਹੜੇ ਬੰਦੇ ਤੁਹਾਨੂੰ ਲੁੱਟਣ ਆਏ ਹੈ ਉਹ ਕਹਿੰਦੇ ਨਹੀਂ ਸਾਡੇ ਨਾਲ ਚੱਲੋ, ਅਸੀਂ ਤੁਹਾਨੂੰ ਲਾਹੌਰ ਤੁਹਾਡੇ ਦੋਸਤ ਕੋਲ ਛੱਡ ਗਿਆ। ਇਹ ਜੀ ਫਿਰ ਜਿਵੇਂ ਮਜ਼ਹਰ ਸਾਹਿਬ ਨੇ ਦੱਸਿਆ ਹੈ ਕਿ ਮੇਰੇ ਦਾਦਾ ਦਾਦੀ ਦੋਨੋਂ ਚਾਚੇ ਉੱਥੇ ਆਏ, ਉੱਥੇ ਜਿਹੜਾ ਇੱਕ ਫਰਿਸ਼ਤਾ, ਮੈਂ ਉਹਨੂੰ ਫਰਿਸ਼ਤਾ ਹੀ ਕਹਿੰਦਾ, ਸੁਣੋਗੇ ਕਿਉਂ ਫਰਿਸ਼ਤਾ ਕਹਿੰਦਾ ਉਹਨਾਂ ਨੂੰ ਮੈਂ, ਉਹਨਾਂ ਕੋਲ ਮੇਰੀ ਦਾਦੀ ਨੇ ਉਹਨਾਂ ਦਾ ਨਾਮ ਉਹਨੂੰ ਦੱਸਿਆ ਹੋਣਾ ਜਿਹੜੀ ਗੱਲ ਹੈ, ਮੈਨੂੰ ਨਹੀਂ ਯਾਦ ਕੀ ਨਾਂ ਦੱਸਿਆ ਸੀ, ਮੈਨੂੰ ਇੰਨਾ ਜ਼ਰੂਰ ਯਾਦ ਹੈ ਉਹਨਾਂ ਨੇ ਉਹਦੀ ਵਾਈਫ ਦਾ ਨਾਂ ਦੱਸਿਆ ਸੀ ਅਮੀਨਾ ਬੀ, ਦੈਟਸ ਆਲ ਆਈ ਰਿਮੈਂਬਰ। ਮੈਨੂੰ ਉਹ ਬੰਦੇ ਦਾ ਨਾਂ ਯਾਦ ਨਹੀਂ, ਇੰਨਾ ਜ਼ਰੂਰ ਯਾਦ ਹੈ ਕਿ ਉਹ ਕੋਈ ਆਰਮੀ ਜਾਂ ਪੁਲਿਸ ਦੇ ਮਹਿਕਮੇ 'ਚ ਹੈਗੇ ਸੀ ਉਹਨਾਂ ਦੇ ਦੋਸਤ, ਕਿਉਂਕਿ ਉਹਨਾਂ ਨੇ ਉਹਨਾਂ ਨੂੰ ਆ ਕੇ ਜਦੋਂ ਜਾਂਦੇ ਸੀ, ਮੇਰੀ ਦਾਦੀ ਕਹਿੰਦੀ ਉਹਨੇ ਕੱਪੜੇ ਸਵਾ ਕੇ ਦਿੱਤੇ ਉਹਨਾਂ ਨੂੰ, ਜਦੋਂ ਉਹਨਾਂ ਨੇ ਮੁਰਗਾ ਲੈਣ ਜਾਣਾ ਜਾਂ ਮੁਰਗੀ ਦੋ ਲੈ ਕੇ ਆਉਣੇ, ਇੱਕ ਉਹਨਾਂ ਨੇ ਹਲਾਲ ਕਰਕੇ ਆਪ ਖਾਣਾ, ਦੂਜਾ ਮੇਰੇ ਦਾਦਾ ਨੇ ਝਟਕਾ ਕਰਕੇ ਹਾਂਜੀ ਉਹਦੀ ਵਾਈਫ ਨੇ ਬਣਾਉਣਾ। ਅਤੇ ਬਿਲਕੁਲ ਕਹਿੰਦੇ ਸਾਨੂੰ ਜਿਵੇਂ ਭਰਾ ਹੁੰਦੇ ਆ ਉਸ ਤਰ੍ਹਾਂ ਬਣਾ ਕੇ ਰੱਖਿਆ। ਇੱਕ ਦਿਨ ਮੇਰੀ ਦਾਦੀ ਕਹਿੰਦੀ ਜਦੋਂ ਜੁਮੇ ਵਾਲੇ ਦਿਨ ਮੇਰੇ ਦਾਦਾ ਜੀ ਦੋਸਤ ਜਦੋਂ ਮਸਜਿਦ ਗਏ, ਉੱਥੇ ਜਿਹੜੇ ਇਮਾਮ ਨੇ ਉਹਨਾਂ ਨੂੰ ਪੁੱਛਿਆ ਕਿ ਮੈਂ ਸੁਣਿਆ ਤੁਹਾਡੇ ਕੋਈ ਪ੍ਰਾਹੁਣੇ ਆਏ, ਕਿਸੇ ਨੂੰ ਸ਼ੱਕ ਪਿਆ ਹੋਣਾ ਗੁਆਂਢੀਆਂ ਨੂੰ ਕਿ ਵੀ ਇਹ ਕੌਣ ਹੈ? ਉਹਨਾਂ ਦਾ ਜਵਾਬ ਸੀ ਕਿ ਵੀ ਇਹ ਮੇਰਾ ਜਿਹੜਾ ਸਕਾ, ਕਹਿੰਦੇ ਮੇਰਾ ਸਕਾ ਭਰਾ ਹੈ ਅਤੇ ਉਹਦੀ ਫੈਮਿਲੀ ਆਏ। ਅਤੇ ਕਹਿੰਦਾ ਕਿ ਅੱਛਾ ਐਕਰ ਕੁਰਾਨ ਸ਼ਰੀਫ 'ਤੇ ਹੱਥ ਰੱਖ ਕੇ ਸਹੁੰ ਚੁੱਕ, ਇਹ ਤੇਰਾ ਸਕਾ ਭਰਾ ਹੈ। ਉਹਨੇ ਸਹੁੰ ਚੁੱਕ ਲਈ। ਦੇਖੋ ਜੀ ਮੈਂ ਇਸ ਟਾਈਮ ਹੁਣ ਕੌਣ ਕਹਿਣ ਵਾਲਾ ਹੁੰਦਾ ਕਿ ਉਹਨਾਂ ਨੇ ਸੱਚੀ ਸਹੁੰ ਚੁੱਕੀ ਜਾਂ ਝੂਠੀ ਚੁੱਕੀ? ਆਈ ਕੈਨੋਟ ਮੇਕ ਦੈਟ ਮੋਰਲ ਜਜਮੈਂਟ ਆਫ ਟੂਡੇ। ਠੀਕ ਹੈ ਜੀ, ਹੋ ਸਕਦਾ ਸੋਚਦੇ ਹੋਣ ਕਿ ਇਸ ਮੇਰੇ ਬਿਕੋਜ਼ ਹੀ ਟ੍ਰੀਟਡ ਮੈਂ ਦਾਦਾ ਦਾਦੀ ਜੀ ਮੇਰੇ ਦੋ ਚਾਚਿਆਂ ਨੂੰ ਐਜ਼ ਰੀਅਲ ਫੈਮਿਲੀ, ਉਹਨਾਂ ਸਹੁੰ ਚੁੱਕ ਲਈ। ਅਤੇ ਜੀ ਇਹ ਸਾਰਾ ਮੈਂ ਕਿਤਾਬ ਲਿਖ ਦਿੱਤਾ ਸੀ। ਤੇ ਆਈ ਹੈਵ ਨੋ, ਦੇਖੋ ਤੁਹਾਨੂੰ ਪਤਾ ਹੈ ਆਲਮੋਸਟ 1/4 ਆਫ ਪੀਪਲ ਇਨ ਪਾਕਿਸਤਾਨ ਪ੍ਰੋਬਬਲੀ ਹੈਵ ਅ ਮੋਮਸ ਔਰ ਗ੍ਰੈਂਡਮਾ ਕਾਲਡ ਅਮੀਨਾ ਬੀਬੀ। ਠੀਕ ਹੈ ਨਾ ਜੀ, ਤੇ ਸੋ ਆਈ ਹੈਡ ਨੋ ਆਈਡੀਆ ਕਿ ਕੀ ਹੋ ਰਿਹਾ। ਤੇ ਜਦੋਂ ਅਸੀਂ ਕਿਤਾਬ ਦੀ ਮੁੱਖ ਵਿਖਾਈ ਤੇ ਸੀ, ਅਗਰ ਤੁਹਾਨੂੰ ਸੁਗਰਾ ਸਦਫ ਨੇ ਸਾਡੀ ਜੀ ਕੀਤੀ ਸੀ ਐਟ ਪਾਇਲੈਟ, ਤੇ ਉੱਥੇ ਆਪਣਾ ਮਜ਼ਹਰ ਸਾਹਿਬ ਤੇ ਖਿਜ਼ਰ ਤੇ ਅਸੀਂ ਬੈਠੇ ਹੋਏ ਸੀ, ਉੱਥੇ ਡਾਕਟਰ ਕਲਿਆਣ ਸਿੰਘ ਹੈਗੇ ਆ ਪ੍ਰੋਫੈਸਰ ਆਫ ਪੰਜਾਬੀ ਐਟ ਗਵਰਨਮੈਂਟ ਕਾਲਜ, ਸ਼ਾਇਦ ਜਾਣਦੇ ਹੋਣੇ ਹੋ, ਉਹ ਬੋਲੇ ਤੇ ਮੈਂ ਜੀ ਸਟੇਜ ਤੇ ਬੈਠਾ। ਤੇ ਕਹਿੰਦੇ ਕਿ ਮੈਂ ਜਦੋਂ ਗੁਜਰਾਂਵਾਲਾ ਗਿਆ ਸੀ ਤੇ ਮੈਨੂੰ 3 ਜਾਂ 4 ਸੋਰਸਿਸ ਤੋਂ ਗੱਲ ਪਤਾ ਲੱਗੀ ਹੈ ਕਿ ਜਿਹੜੀ ਫੈਮਿਲੀ ਨੇ ਬੁਤਾਲੀਆ ਫੈਮਿਲੀ ਨੂੰ ਪਨਾਹ ਦਿੱਤੀ ਸੀ ਉਹ ਹੈਗੀ ਸੀ ਅਹਿਮਦ ਬਸ਼ੀਰ ਵਿਰਕ। ਦੇਖੋ ਜੀ ਮੇਰੀ ਕਿਤਾਬ ਦੀ ਮੁੱਖ ਵਿਖਾਈ ਹੈ, ਮੇਰਾ ਤਾਂ ਰੋਣਾ ਨਿਕਲ ਗਿਆ। ਆਈ ਹੈਵ ਨੋ ਆਈਡੀਆ ਹੂ ਦਿਸ ਪਰਸਨ ਇਜ਼। ਮੈਂ ਫਿਰ ਇਸ਼ਾਰਾ ਕਿਤੇ ਕਲਿਆਣ ਸਿੰਘ ਬੋਲ ਕੇ ਹਟੇ, ਮੈਂ ਸਟੇਜ ਤੇ ਮੈਂ ਕਿਹਾ ਦੱਸੋ ਕੌਣ ਹੈ? ਕਹਿੰਦੀ ਜੀ ਇਹ ਇੱਥੋਂ ਦੇ ਗੁਜਰਾਂਵਾਲਾ ਦੇ ਮੈਂਬਰ ਆਫ ਪਾਰਲੀਮੈਂਟ ਹੈਗੇ ਆ
ਮਹਿਬੂਬ ਬਸ਼ੀਰ ਵਿਰਕ ਉਹਨਾਂ ਦੇ ਫਾਦਰਸ ਠੀਕ ਹੈ ਹੀ ਇਜ਼ ਅ ਕਰੰਟ ਐਮ ਪੀ ਤੇ ਹੀ ਆਲਸੋ ਵਾਜ਼ ਆਈ ਥਿੰਕ ਸਮ ਮਿਨਿਸਟਰ ਇਨ ਦ ਫੈਡਰਲ ਨਵਾਜ਼ ਸ਼ਰੀਫ ਨਾਲ ਅਫਕੋਰਸ ਮੈਂ ਮਿਲਣਾ ਸੀ ਜਾ ਕੇ ਉਹਨਾਂ ਸੋ ਜੀ ਮੈਂ ਫਿਰ ਉਹਨਾਂ ਕੋਲ ਅਪੁਆਇੰਟਮੈਂਟ ਲੈ ਲਈ ਤੇ ਉਹਨਾਂ ਦਾ ਜਿਹੜਾ ਦਫ਼ਤਰ ਹੈਗਾ ਉਹ ਜੀ ਆਪਣਾ ਗੁਜਰਾਂ ਵਾਲਾ ਕਚਹਿਰੀ ਚ ਹੈਗਾ ਜਿਹਦੇ ਪਿਛਲੇ ਪਾਸੇ ਮਹਾਰਾਜਾ ਰਣਜੀਤ ਦਾ ਅਸਤਬਲ ਹੈਗਾ ਸੋ ਅਸਤਬਲ ਦੇਖ ਕੇ ਮੈਂ ਉਹਨਾਂ ਨੂੰ ਮਿਲਣ ਆਇਆ ਮਹਿਬੂਬ ਬਸ਼ੀਰ ਵਿਰਕ ਤੇ ਮੈਂ ਜਦੋਂ ਬੈਠਿਆ ਉਹਨਾਂ ਕੋਲ ਉਹਨਾਂ ਦਾ ਪੀਏ ਵੀ ਉੱਥੇ ਹੀ ਸੀ ਤੇ ਇੱਕ ਬੰਦਾ ਆਇਆ ਉਹਨੇ ਕੋਈ ਕੰਮ ਕਰਾਉਣਾ ਉਹਨੇ ਤੇ ਉਹਦਾ ਪੀਏ ਜਿਹੜਾ ਹੈਗਾ ਨਾ ਉਹਨੂੰ ਕਹਿੰਦਾ ਚੱਲ ਬਾਹਰ ਚੱਲ ਬਾਹਰ ਚੱਲ ਮਹਿਬੂਬ ਬਸ਼ੀਰ ਕਹਿੰਦੇ ਨਹੀਂ ਬੇਟਾ ਤੂੰ ਆਇਆ ਲਿਆ ਕੀ ਕੰਮ ਹੈ ਤੇਰਾ ਮੈਨੂੰ ਕਹਿੰਦੇ ਬਤਾ ਲੈ ਦੋ ਮਿੰਟ ਵੇਟ ਕਰੋ ਉਹਦਾ ਇੱਕ ਨਿੱਕੇ ਜਿਹੇ ਬੰਦੇ ਦਾ ਕੰਮ ਕਰਾ ਕੇ ਕਿਹਾ ਤੂੰ ਹੁਣ ਬਾਹਰ ਜਾ ਦੇ ਪੀਏ ਨੂੰ ਕਿ ਅੱਗੇ ਤੋਂ ਆਦਮੀ ਆਏ ਉਹਨੂੰ ਅੰਦਰ ਆਉਣ ਦੇ ਤਾਂ ਕਿ ਉਹਦਾ ਕੰਮ ਹੋ ਜਾਵੇ ਮੈਂ ਮਹਿਬੂਬ ਬਸ਼ੀਰ ਵਿਰਕ ਨੂੰ ਦੱਸਿਆ ਮੈਂ ਕਿਹਾ ਜੀ ਇਸ ਤਰ੍ਹਾਂ ਮੈਨੂੰ ਪਤਾ ਲੱਗਿਆ ਕਲਿਆਣ ਸਿੰਘ ਤੋਂ ਉਹਨਾਂ ਨੇ ਤਿੰਨ ਜਾਂ ਚਾਰ ਸੋਸਤ ਵੈਰੀਫਾਈ ਕੀਤਾ ਸੀ ਕਿ ਇਸ ਤਰ੍ਹਾਂ ਤੁਹਾਡੇ ਜਿਹੜੇ ਫਾਦਰ ਹੈਗੇ ਹੈ ਉਹਨਾਂ ਨੇ ਮੇਰੇ ਦਾਦਾ ਦਾਦੀ ਚਾਚੇ ਨੂੰ ਪਨਾਹ ਦਿੱਤੀ ਸੀ ਲਾਹੌਰ ਕਹਿੰਦੇ ਹੋ ਸਕਦਾ ਕਹਿੰਦੇ ਇਟਸ ਪੋਸੀਬਲ ਮੈਂ ਕਿਹਾ ਉਹ ਕਿਉਂ ਜੀ ਕਹਿੰਦੇ ਕਿਉਂਕਿ ਜਦੋਂ ਪਾਰਟੀਸ਼ਨ ਹੋਇਆ ਸੀ ਉਹ ਆਪ ਮਹਿਬੂਬ ਬਸ਼ੀਰ ਵਿਰਕ ਜਿਹੜੇ ਹੈ ਕਹਿੰਦੇ ਮੈਂ ਆਪ ਹੁੰਦਾ ਸੀ ਪਿੰਡ ਆਪਣੇ ਲੇਕਿਨ ਮੇਰੇ ਫਾਦਰ ਲਾਹੌਰ ਪੋਸਟ ਸੀ ਤੇ ਮੈਂ ਕਿਹਾ ਜੀ ਕਿਹੜੇ ਮਹਿਕਮੇ 'ਚ ਹੈਗੇ ਸੀ ਕਹਿੰਦੇ ਜੀ ਉਹਨਾਂ ਦਾ ਮਹਿਕਮਾ ਜਿਹੜਾ ਹੈਗਾ ਉਹ ਨਾ ਉਦੋਂ ਜਿਹੜਾ ਐਕਸਾਈਜ਼ ਦਾ ਡਿਪਾਰਟਮੈਂਟ ਹੁੰਦਾ ਸੀ ਉਹ ਪੁਲਿਸ ਦੇ ਅੰਡਰ ਆਉਂਦਾ ਸੀ ਐਟ ਦੈਟ ਟਾਈਮ ਤੇ ਮੈਂ ਕਿਹਾ ਦੈਟ ਟੂ ਮੇਕ ਸੈਂਸ ਕਿਉਂਕਿ ਮੇਰੀ ਦਾਦੀ ਨੇ ਦੱਸਿਆ ਸੀ ਮੈਨੂੰ ਇਹ ਵੀ ਆਪਣਾ ਉਦੋਂ ਆਰਮੀ ਜਾਂ ਪੁਲਿਸ ਦੇ ਮਹਿਕਮੇ 'ਚ ਹੁੰਦੇ ਸੀ ਕਹਿੰਦੇ ਠੀਕ ਹੈ ਪਰ ਫਿਰ ਵੀ ਕਹਿੰਦੇ ਕਹਿੰਦੇ ਬੇਟਾ ਤੂੰ ਇਹ ਦੱਸ ਮੈਨੂੰ ਕਿ ਹਾਊ ਯੂ ਸ਼ੋਰ ਕਿ ਉਹ ਹੈਗੇ ਸੀ ਤੇ ਮੈਂ ਕਿਹਾ ਜੀ ਮੈਨੂੰ ਤੇ ਜਿਹੜੀ ਫਿਰ ਪਨਾਹ ਦਿੱਤੀ ਸੀ ਉਹਨਾਂ ਦਾ ਮੈਨੂੰ ਨਾਂ ਤਾਂ ਯਾਦ ਨਹੀਂ ਦੇਖੋ ਉਹਨਾਂ ਦੀ ਵਾਈਫ ਦਾ ਮੈਨੂੰ ਨਾਂ ਜਿਹੜਾ ਹੈਗਾ ਉਹ ਮੈਨੂੰ ਯਾਦ ਤੇ ਕਹਿੰਦੇ ਦੱਸੋ ਕੀ ਹੈ ਤੇ ਮੈਂ ਕਿਹਾ ਜੀ ਉਹਨਾਂ ਦਾ ਨਾਂ ਹੈਗਾ ਜੋ ਮੇਰੀ ਦਾਦੀ ਨੂੰ ਦੱਸਿਆ ਉਹ ਉਹਨਾਂ ਦਾ ਨਾਂ ਹੈਗਾ ਅਮੀਨਾ ਦੀ ਇਹ ਜੀ ਬਜ਼ੁਰਗ ਹਰਾਂ ਦੀ ਅੱਖਾਂ 'ਚ ਆਸੂ ਆ ਤੇ ਮੈਨੂੰ ਕਹਿੰਦੇ ਕਹਿੰਦੇ ਹਾਂ ਬੇਟਾ ਉਹ ਮੇਰੀ ਅੰਮੀ ਦਾ ਹੀ ਨਾਂ ਸੀ ਕਿਆ ਬਾਤ ਤੇ ਫਿਰ ਉਹਨਾਂ ਦੀ ਗੋਦੀ 'ਚ ਮੈਂ ਸਿਰ ਰੱਖ ਕੇ ਬੜੀ ਦੇਰ ਰੋਇਆ ਤੇ ਮੇਰਾ ਇੱਕ ਦੋਸਤ ਮੇਰੇ ਨਾਲ ਸੀ ਤੇ ਉਹਨੇ ਵੀਡੀਓ ਰਿਕਾਰਡਿੰਗ ਕੀਤੀ ਤੇ ਮੈਂ ਕਦੀ ਵੀ ਵੀਡੀਓ ਰਿਕਾਰਡਿੰਗ ਦੁਬਾਰਾ ਸ਼ੇਅਰ ਨਹੀਂ ਕਰਾਂ ਕਿਉਂਕਿ ਇਹੋ ਜਿਹੇ ਮੌਕੇ ਹੁੰਦੇ ਹੈ ਜਦੋਂ ਇਹ ਨਾ ਇਹਨਾਂ ਦੇ ਫਾਦਰ ਫਰਿਸ਼ਤੇ ਹੈਗੇ ਸੀ ਜਿਨ੍ਹਾਂ ਨੇ ਮੇਰੇ ਬਜ਼ੁਰਗਾਂ ਨੂੰ ਪਨਾਹ ਦਿੱਤੀ ਤੇ ਉਹ ਆਬਵੀਅਸਲੀ ਹੀ ਇਸ ਪਾਸਟ ਅਵੇ ਕਾਫੀ ਦੇਰ ਹੋ ਗਈ ਫਿਰ ਉਹਨਾਂ ਨੂੰ ਮੈਂ ਪ੍ਰੋਮਿਸ ਜ਼ਰੂਰ ਕੀਤਾ ਸੀ ਮੈਂ ਕਿਹਾ ਜਦੋਂ ਮੈਂ ਅਗਲੀ ਵੀ ਟਾਈਮ ਹੋਇਆ ਮੈਂ ਆਵਾਂਗਾ ਤੇ ਤੁਹਾਡੇ ਨਾਲ ਮੈਂ ਤੁਹਾਡੇ ਬਜ਼ੁਰਗਾਂ ਦੀ ਜਿਹੜੀ ਕਬਰ ਹੈਗੀ ਹੈ ਮੈਂ ਦੱਸਿਆ ਮੈਂ ਕਿਹਾ ਜੀ ਉੱਥੇ ਜਾ ਕੇ ਮੈਂ ਮੱਥਾ ਨਹੀਂ ਟੇਕ ਸਕਦਾ ਲੇਕਿਨ ਮੈਂ ਉੱਥੇ ਜਾ ਕੇ ਰਿਸਪੈਕਟ ਪੇ ਕਰ ਸਕਦਾ ਉਸ ਫਰਿਸ਼ਤੇ ਨੇ ਦੇਖੋ ਦੁਨੀਆਂ ਵਿੱਚ ਨਾ ਬੁਰਿਆਈ ਬਹੁਤ ਹੈ ਬਹੁਤ ਬੁਰਿਆਈ ਹੈ ਲੇਕਿਨ ਦੁਨੀਆਂ ਚੰਗਿਆਈ ਤੇ ਚੱਲਦੀ ਹੈ ਇਹੋ ਜਿਹੇ ਫਰਿਸ਼ਤੇ ਦੁਨੀਆਂ ਚੱਲਦੀ ਹੈ ਦੁਨੀਆਂ ਵਿੱਚ ਜਦੋਂ ਨੈਗੇਟਿਵਿਟੀ ਵੱਧ ਜਾਏਗੀ ਦੁਨੀਆਂ ਚੱਲਣੀ ਬੰਦ ਹੋ ਜਾਏਗੀ ਇਹੋ ਜਿਹੇ ਚੰਗੇ ਫਰਿਸ਼ਤਿਆਂ ਤੇ ਚੰਗੇ ਬੰਦਿਆਂ ਤੇ ਦੁਨੀਆਂ ਚੱਲਦੀ ਹੈ ਥੈਂਕ ਯੂ ਗ੍ਰੇਟ ਬਹੁਤ ਭਾਵੁਕਤਾ ਦੇ ਦੌਰ ਦੇ ਵਿੱਚੋਂ ਨਿਕਲ ਰਹੇ ਹਾਂ ਅਸੀਂ ਇਸ ਲਈ ਸਿੰਸ ਵੀ ਆਰ ਆਲਰੇਡੀ 10 ਮਿੰਟਸ ਪਾਸ ਦਾ ਸੈਸ਼ਨ ਨਾਓ ਮੈਂ ਗੁਜ਼ਾਰਿਸ਼ ਕਰਾਂਗਾ ਸਾਡੇ ਨਾਲ ਆਡੀਅੰਸ ਸਾਰੀ ਜੁੜੀ ਹੋਈ ਹੈ ਜੇ ਕਿਸੇ ਦਾ ਕੋਈ ਕੁਐਸਚਨ ਹੋਵੇ ਆਈ ਥਿੰਕ ਪ੍ਰੋਬਬਲੀ ਬਤਾਲੀਆ ਸਾਹਿਬ ਮੈਂ ਤੁਹਾਨੂੰ ਚੈਟ ਤੇ ਸਾਰੀ ਤੁਹਾਨੂੰ ਈਮੇਲ ਵੀ ਕਰ ਦਿਆਂਗਾ ਐਂਡ ਪ੍ਰੋਬਬਲੀ ਯੂ ਵਿਲ ਬੀ ਤੁਹਾਡੇ ਕੋਲ ਮੈਂ ਈਮੇਲ ਆਈ ਡੀ ਲੈ ਲਵਾਂਗਾ ਐਂਡ ਦੈਨ ਆਈ ਸ਼ੇਅਰ ਦ ਚੈਟ ਵਿਦ ਯੂ ਐਂਡ ਦੈਨ ਯੂ ਸੀ ਕਿ ਬਹੁਤ ਸਾਰੇ ਲੋਕਾਂ ਦੀਆਂ ਕਿਸ ਤਰ੍ਹਾਂ ਦੀਆਂ ਇਮੋਸ਼ਨਸ ਨੇ ਕਿਸੇ ਦੇ ਮਦਰ ਉੱਥੇ ਸਨ ਕਿਸੇ ਦੀ ਫਾਦਰ ਇਨ ਲਾਅ ਉੱਥੇ ਸਨ ਕਿਸੇ ਯੂ ਨੋ ਇੱਕ ਬੰਗਾਲੀ ਲੇਡੀ ਹੈ ਜਿਹਦੇ ਪੰਜਾਬੀ ਫੈਮਿਲੀ 'ਚ ਸ਼ਾਦੀ ਹੋਈ ਐਂਡ ਦੈਨ ਸ਼ੀ ਵਿਜ਼ਿਟਸ ਲਾਹੌਰ ਐਂਡ ਦੈਨ ਉਹ ਬੀਇੰਗ ਇੰਡੀਅਨ ਹਿੰਦੂ ਲੇਡੀ ਉਹ ਕਹਿੰਦੇ ਜੀ ਤੁਸੀਂ ਇੰਡੀਆ ਤੋਂ ਆਏ ਹੋ ਸਾਡੀ ਨੂੰਹ ਹੋ ਸਾਡੀ ਬੇਟੀ ਹੋ ਸਾਡਾ ਕੁਛ ਆ ਜੀ ਕਹਿੰਦੇ ਸੋ ਮੈਨੀ ਇਮੋਸ਼ਨਸ ਸੋ ਆਈ ਵੁੱਡ ਰਿਕੁਐਸਟ ਦ ਆਡੀਅੰਸ ਇਫ ਯੂ ਹੈਵ ਐਨੀ ਕੁਐਸਚਨ ਯੂ ਕੈਨ ਰੇਜ਼ ਯੂਰ ਹੈਂਡ ਸਿੰਸ ਆਈ ਹੈਵ ਮਿਊਟਿਡ ਆਲ ਆਫ ਯੂ ਆਈਲ ਯਾ I'm requesting Manjeet ji, Manjeet Singh Batalia ji, please unmute yourself, sir. I have requested you to unmute. While he's doing that, I will share with you that he is one of my chacha and has gone through the partition. ਅੱਛਾ ਮੈਂ ਆਪ ਨੂੰ ਦੱਸਣਾ ਚਾਹੁੰਦਾ ਸੀ ਕਿ ਜਿਹੜੀ ਇਹਨਾਂ ਨੇ ਦੱਸੀ ਹੈ ਸਾਰੀ ਵਰਸ਼ਨ ਹਾਊ ਮਾਈ ਪੇਰੈਂਟਸ ਵਰ ਸੇਵਡ ਤੇ ਮੈਂ ਕਿਤਾਬ ਲਿਖੀ ਹੈ ਦੀ ਹਿਊਮੈਨੀਟੇਰੀਅਨਸ ਉਹਦੇ ਵਿੱਚ ਮੈਂ ਕੀ ਹਿਊਮੈਨੀਟੇਰੀਅਨਸ ਉਹਦੇ ਵਿੱਚ ਮੈਂ ਜਿੰਨੇ ਵੀ ਮੁਸਲਿਮ ਧਰਮ ਦੇ ਨਾਲ ਕਨੈਕਟਡ ਰਹੇ ਨੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਮਹਾਰਣਜੀਤ ਸਿੰਘ ਤੱਕ ਉਹ ਮੈਂ ਸਾਰੇ ਉਹਨਾਂ ਦੀ ਸਾਰੀ ਵਰਸ਼ਨ ਦਿੱਤੀ ਹੈ ਤੇ ਮੈਂ ਉਹ ਕਿਤਾਬ ਜਿਹੜੀ ਹੈ ਨਾ
मैं नाम इस कर रखा किताब का ह्यूमैनिटेरियन बिकॉज ऑफ दैट परसन जिन्होंने मेरे पेरेंट्स नु बचाया सी। क्या बात, जिन्हें भी मुसलमान ने जिहड़े कनेक्टेड रहन सिख धर्म नाल उन्हां दा सारा सारा विच वेरवा दित्ता होया है बेशक। एंड दैट इज डेडिकेटेड टू दैट फैमिली। मैनू ना तो पता नहीं सी जी जी ਤੇ ਮੈਂ ਨਾਮ ਰੱਖਿਆ ਹਿਊਮੈਨੀਟੇਰੀਅਨ। ਕੀ ਬਾਤ ਹੈ, ਤੇ ਉਹ ਜਿਹੜੇ ਕਨੈਕਟਡ ਰਹਿੰਦੇ ਉਹ ਸਾਰੇ ਹਿਊਮੈਨੀਟੇਰੀਅਨ ਔਰ ਉਹ ਪੋਲੀਟੀਕਲ ਜਿਹਨੇ ਫੈਮਿਲੀ ਨੇ ਮੇਰੀ ਪੇਰੈਂਟਸ ਨੂੰ ਬਚਾਇਆ ਹੈ ਉਹ ਵੱਡਾ ਸਭ ਤੋਂ ਹਿਊਮੈਨੀਟੇਰੀਅਨ। ਦੈਟਸ ਵਾਟ ਆਈ ਵਾਂਟ ਟੂ ਸੇ ਦੈਟ ਇਜ਼ ਸੋ ਕਾਈਂਡ ਆਫ ਯੂ ਸਰ। ਤੁਹਾਡੀ ਕਿਤਾਬ ਵੀ ਅਸੀਂ ਜ਼ਰੂਰ ਬਤਾਰੀਏ ਸਾਹਿਬ ਨੂੰ ਕਹਾਂਗੇ, ਜੇ ਤੁਸੀਂ ਇੰਡੀਆ 'ਚ ਹੋ ਤਾਂ ਅਸੀਂ ਤੁਹਾਡੇ ਕੋਲ ਕਿਤਾਬ ਮੰਗਵਾ ਸਕਦੇ ਹਾਂ ਜੇ ਅਵੇਲੇਬਲ। ਮੈਂ ਦਿੱਲੀ 'ਚ ਨੋਇਡਾ ਹੋਣਾ। ਅੱਛਾ ਚਲੋ, ਮੈਂ ਮੁਨੀਸ਼ ਜੀ ਤੁਹਾਡੇ ਨਾਲ ਫਿਰ ਤੁਹਾਡੇ ਨਾਲ ਆਈਲ ਬੀ ਇਨ ਟੱਚ ਵਿਦ ਯੂ ਸਰ। And then we okay, have thank you. जी जी, and then we have Hafiz Bilal. He wished to ask something. I'm requesting Hafiz, please unmute yourself. So that we can ask the question. Assalamualaikum. सब तो पहला सारे आनु सर. सर actually मैं सब तो पहले thanks बोलूँगा सर. मगर नो सर इस बात साथ में के डॉक्टर किरणजीत साहब ने मैंने already डॉक्टर किरणजीत साहब ने मिल चुका कि किताब भी पढ़ चुके हैं और उस तो बाद मैं हालांकि ट्रैवल से साथ के अज का सैशन नहीं मिस कर सकता क्योंकि मेरे लिए बड़ा स्पेशल सी। मैं भी एक जी मेरी जब है वह भी सिखा दी है सर, तो उतो मुसलमान हुए सन 1940s के अंदर। तो सर मैं इतने जिमें कि बतालिया साहब ने भी दसिया तो डॉक्टर मदर साहब ने भी कि सू एक गलत हिस्ट्री का जिहड़ा रुख है वह विखाया जाता है। मतलब सानू कहा जाता है सिखा ने कतल किए थे मुसलमान ने किए, उधर वह गल इधर ये गल। लेकिन सर असल गल होर सी, साडा मकसद ये सी नहीं जिस जिहड़ा मकसद सी उस तो असीं पिछे आ पए। देखो पीपल टू पीपल जो इंटरैक्शन होंगी है तो किनिया चीज़ा क्लीयर हो रही हैं। मैं ये चाहना वा कि ये पीपल टू पीपल इंटरैक्शन को फरोग दिता जाए ताकि साड़ी जी आने वाली न्यू जनरेशन ये उन्होंने चीज़ों को भुल के अगे वधे। जी लाइन खिंची गई है सर मुल्कों के दरम्यान नहीं दिलों में चीरने वाली लाइन खिंची गई है, तो इस वास्ते सर मैं अगेन थैंक्स करांगा। बाकी सर बहुत वधिया सैशन रहा। थैंक यू हाफिज, थैंक यू, बहुत शुक्रिया। बिल्कुल मैं थोड़ी इस गल नाल सहमत हाँ कि ये लाइन सिर्फ नक्शियां ते नहीं खिंची गई सी, ये शायद दिलां ते खिंची गई। पर जे इस तरह के उपराले इहो जिहियां कोशिशां जिवें सांझा पंजाब कर रहा है माझा हाउस से इस प्लेटफॉर्म ते जिवें ये कोशिशां चल रही ने, जिस तरह बुतालिया साहब या खिजर जी या मजहर साहब या मुनीश असी रल के कोशिश कर रहे हैं, तो मेरा ख्याल वह दिन दूर नहीं जदों असी वापस उस जिहड़ी मुहब्बत है उन्हों दोबारा कायम कर सकेंगे और करांगे इंशाल्लाह ताला कायम करांगे। साढ़े विच एक पोएटस ने सरबजीत जी ये दिल्ली तो ने अज दे सैशन दे विच बुतालिया साहब तुहाडे लई उन्होंने चार लाइना लिखिया ने, मैं वैसे तो रिक्वेस्ट करांगा उन्होंने कि जो आप ही पढ़ के सुनान। ये हो गई नम मेरी आंखें गला भी रून गया मेरा के सरहद पार से जब भी सुनेहा आ गया तेरा। मतलब फुल ऑफ इमोशंस। So, Preeti ji, I would request ke if should you wish to share anything, I think probably you must today. Mm-hmm. It's a beautiful session. Before I ask Indu ji to propose a word of thanks. Thank you, Arinda ji. Bada, I mean, it was such an emotional experience. Bada, bahut hi acha laga listening to this session. And bahut bahut shukriya to all of you for being here and sharing this story, especially you, Dr. Bhatalia. I am one of the people, Joe, who's going to be clamoring for the book. I want the book. Just a few things that struck me, because I think jitne log idhar join hue and whatever one can read in the chat, yahi pata lag raha hai that everybody has all these memories. Most of us have parents or grandparents who have made this great journey, this terrible journey for so many across the border at partition. एंड आपने जो कहा कि नफरत पैदा हो गई बिटवीन द पीपल ऑफ द टू नेशंस नाउ,
आई डू अग्री बट आई थिंक ये जो नफरत है वो आज ज्यादा है दिखाई देती है और पहले एटलीस्ट मुझे जो अपने ग्रैंड पेरेंट्स का याद है उनके घर ये मैंने कभी देखा नहीं था डिस्पाइट द फैक्ट वो लोग भी आए थे फ्रॉम एपटाबाद दे बिलोंग टू डेरा इस्माइल एंड हम लोग हमेशा ये कहानियां सुनते रहते थे इनफैक्ट टू सच एन एक्सटेंट दैट आई एम पुटिंग टूगेदर अ बुक नाउ विच इज गोइंग टू कम आउट दिस ईयर एट द एंड ऑफ द ईयर विच इज लुकिंग एट ऑल द थ्री पंजाब्स तो दिस साइड दैट साइड प्लस डायस्पोरा मुझे ये भी लगता है कि बहुत इम्पोर्टेंट है टू आर्काइव टू कीप ऑल दीज मेमोरीज रिटन समवेयर जैसे खिजर साहब ने बताया दैट दिस इज अ यू नो इट्स दिस हिस्ट्री ऑफ इमोशंस ऑल्सो एंड ऑल टू ऑफन हम लोग ये सारी चीजें भूल भी जाते हैं और वी पुश इट अवे समवेयर इन द बैकड्रॉप बिकॉज के यू नो देयर इज टू मच ट्रॉमा और समथिंग बट आई ऑलवेज फील कि अगर हम अपनी हिस्ट्री भूल जाएंगे और ये जो हमें द थिंग्स दैट निट अस टुगेदर इनको भूल जाएंगे देन देयर इज रियली वेरी लिटिल लेफ्ट इन अस एज ह्यूमंस एज पीपल सो बस यही दो तीन बातें मुझे बतानी थी बिकॉज आई मीन आई एम रियली टच्ड एंड थैंक यू सो मच इट हैज रियली बीन द मोस्ट एक्सेलेंट सेशन बहुत बहुत शुक्रिया Thank you, Preeti ji. Now, before I hand over the ask Indu ji, Bhutaliya sahab kuch kehna chahte hain. So I would request Bhutaliya sahab, please, so that, you know, it's already 20 minutes. Please. I'll be very brief, ji. Yeah. Main teen cheezan share karni hai. Ek te hega, tusi gal kiti diwar di, the line. Yeah. Dekho, ek diwar hundi hai, jehdi tuhaddi te tuhade gawandiyan nu separate bhi kardi. You never think ke tuhada paar jehda tuhade ghar te, tuhade gawandiyan de ghar diwar hai, te in udharle paar labda dushman hai tuhada. सुख दुख हों तुम भी होंगे असं ये दवार जी इज वेरी इंपॉर्टेंट ये दवार टिटनी नहीं है दिस इज द पोलिटिकल रियालिटी इट मे हैपन लाइक ईस्ट ऑफ वैस जर्मनी बट दैट इज नॉट द वॉल वी आर वेटिंग टू फॉल डाउन दवार जी कह रहे असं अपने दिल्ली खिंची है एक दवार है वह दवार असं पार वाले पास दुश्मन है वह अं सोचिए साड़ी गवांडियां की दवार है क्या अगर पाकिस्तान खुशहाल नहीं हों तो इंडिया खुशहाल नहीं हो सकती अगर इंडिया खुशहाल नहीं है तो पाकिस्तान खुशहाल नहीं हो सकता देखो जिहड़ा बंदा खेतीबाड़ी करता है ना उन्हें पता है जिहड़ा बंदा खेतीबाड़ी करता है उन्हें पता है कि अगर मेरी जमीन उन्नी देर खुशहाल नहीं जो नाल दे बंदे दी अगर जमीन नूं पीड़ा लगा है वह मेरी जमीन ते आएगा ही आएगा पहली गल तो यह दूजा वीर जी इंज कि मैं एक चीज नोट की है जिन्होंने मैं कहता द पेट्रियटिज्म ऑफ हेट दैट इज टू से टू लव माई कंट्री आई हैव टू हेट द अदर कंट्री खत्म कर patriotic Indian, you have to hate Pakistanis. If you have to patriotic Pakistani, you have to hate Indians. The last comment, Veerji, I do want to leave things on a lighter note. I know we've talked about things that are deeper in emotions. ਜਿਵੇਂ ਆਪ ਜੀ ਨੂੰ ਪਤਾ ਜੀ ਕਿ ਦੇਰ ਇਜ਼ ਅ ਡਿਬੇਟ ਕਿ ਵੈਦਰ ਅਨਾਰਕਲੀ ਐਵਰ ਐਗਜ਼ਿਸਟਿਡ ਔਰ ਨਾਟ ਰਾਈਟ ਲੇਕਿਨ ਜਿਹੜੀ ਆਪਣੀ ਜੀ ਜਦੋਂ ਦੀ ਮੁਗਲ ਆਜ਼ਮ ਫਿਲਮ ਬਣੀ ਹੈ ਕਾਇੰਡ ਆਫ ਮੇਡ ਅਨਾਰਕਲੀ ਅ ਰਿਐਲਿਟੀ ਜਦੋਂ ਮੈਂ ਜਿਸ ਦਿਨ ਮਿਲਿਆ ਆਪਣਾ ਖਿਜ਼ਰ ਭਾਈ ਨੂੰ ਅਸੀਂ ਅਨਾਰਕਲੀ ਦੇ ਮਕਬਰੇ ਗਏ ਹਾਂ ਅਸੀਂ ਪੰਜਾਬ ਆਰਕਾਈਵ ਗਏ ਹਾਂ ਮੈਂ ਉੱਥੇ ਲੱਭਿਆ ਅਨਾਰਕਲੀ ਉੱਥੇ ਵੀ ਨਹੀਂ ਮਿਲੀ ਫਿਰ ਮੈਂ ਕਿਹਾ ਚਲੋ ਆਪਣੇ ਮਕਬਰੇ ਤੇ ਅੰਗਰੇਜ਼ਾਂ ਦੀ ਉਹਦੀ ਕਬਰੀ ਪੁੱਟ ਛੱਡੀ ਸੀ ਉਹਨੂੰ ਚੇਂਜ ਕਰ ਦਿੱਤਾ ਫਿਰ ਮੈਂ ਕਿਹਾ ਚਲੋ ਮੈਂ ਨਾ ਸ਼ਾਮ ਨੂੰ ਮੈਂ ਅਨਾਰਕਲੀ ਬਾਜ਼ਾਰ ਗਿਆ ਮੈਂ ਉੱਥੇ ਅਨਾਰਕਲੀ ਲੱਭੀ ਕਿ ਸ਼ਾਇਦ ਉੱਥੇ ਹੀ ਮਿਲ ਜਾਏ ਮੈਂ ਜੋ ਖੜੋਤਾ ਸੀ ਇੱਕ ਮੋਚੀ ਬਾਬੇ ਨੇ ਮੈਨੂੰ ਪੁੱਛਿਆ ਕਹਿੰਦਾ ਸਰਦਾਰ ਸਾਹਿਬ ਤੁਸੀਂ ਕੀ ਕਰਦੇ ਹੋ ਤੇ ਮੈਂ ਕਿਹਾ ਜੀ ਮੈਂ ਅਨਾਰਕਲੀ ਲੱਭਣ ਆਇਆ ਤੇ ਜੋ ਉਹਨੇ ਜਵਾਬ ਦਿੱਤਾ ਉਹ ਜੀ ਮੈਂ ਕਿਤਾਬ ਵਿੱਚ ਲਿਖਿਆ ਕਿ ਅਨਾਰਕਲੀ ਕਿੱਥੇ ਹੈ ਵੈਰੀ ਬਰੀਫ ਐਂਡ ਦੈਨ ਆਈਲ ਐਂਡ ਜੀ ਇਹਦਾ ਜੀ ਹੈਗਾ ਟਾਈਟਲ ਅਨਾਰਕਲੀ ਇਹ ਕਿਤਾਬ ਚ ਹੈਗੀ ਹੈ ਮੈਂ ਅਨਾਰਕਲੀ ਨੂੰ ਲੱਭਣ ਲਾਹੌਰ ਆਇਆ ਮੈਂ ਅਨਾਰਕਲੀ ਲੱਭਣ ਲਾਹੌਰ ਆਇਆ ਅੰਗਰੇਜ਼ਾਂ ਨੇ ਤੇ ਉਹਦੀ ਕਬਰ ਵੀ ਪੁੱਟ ਛੱਡੀ ਉਹਦੀ ਕਬਰ ਉੱਤੇ ਚੁਰਚ ਬਣਾ ਛੱਡੀ ਤੁਹਾਨੂੰ ਪਤਾ ਪੰਜਾਬ ਵਿੱਚ ਚਰਚ ਨਹੀਂ ਕਹਿੰਦੇ ਚੁਰਚ ਕਹਿੰਦੇ ਹੈ ਉਹਦੇ ਉੱਪਰ ਚੁਰਚ ਬਣਾ ਛੱਡੀ ਫਿਰ ਮੈਂ ਲੱਭਦਾ ਅਨਾਰਕਲੀ ਬਾਜ਼ਾਰ ਦੀ ਗਲੀਆਂ ਵਿੱਚ ਵੜਿਆ ਉੱਥੇ ਵੜਿਆ ਤੇ ਕੀ ਹੋਇਆ ਉੱਥੇ ਚੀਨੀ ਕੱਪੜਿਆਂ ਵਿੱਚ ਰੁੱਲੀ ਕੋਈ ਨਾ ਲੱਭੀ ਉੱਥੇ ਸਾਰੇ ਕੱਪੜੇ ਮੇਡ ਇਨ ਚਾਈਨਾ ਉਹ ਚਾਈਨਾ ਦਾ ਸਮਾਨ ਹੁੰਦਾ ਚਲੇ ਤੋਂ ਰਾਤ ਤੱਕ ਦੇ ਨਾ ਚਲੇ ਤੋਂ ਚਾਂਦ ਤੱਕ ਚਲੇ ਨਾ ਚਲੇ ਤੋਂ ਰਾਤ ਤੱਕ ਨਾ ਚਲੇ ਬਿਚਾਰੀ ਕੀ ਕਰੇ ਫਿਰ ਇਹ ਐਕਚੁਅਲ ਮੋਚੀ ਬਾਬੇ ਨੇ ਪੁੱਛਿਆ ਦੱਸੋ ਜੀ
किस थां ते अनारकली गुंजी। जवाब मिलिया, ओए गबरू मुंडिया, जिसनू तू बाहर लभदा है ना वो तेरे दिल विच गुंजी। ये अल्टीमेटली इन लाइफ ये जिन्निया चीजा अस बाहर लभदे हैं ना ये अपने तो ये साडे अंदर ही है, ये साडी होंद विच है। ते साडी जिहड़ी पंजाबीयत है ना जी जिहड़ी वो साडी होंद है, उदों सानू उत्ते खिच पैंदी है, सानू उत्ते प्यार है, सानू उहदे ते मान है। ते जिहड़े लोकी कहिंदे ने कि पंजाबीयत ते पंजाबी जिहड़ी हैगी है अनपढ़ लोकां दी जमान जबान है, ये लोकी जानते नहीं, मेरे ख्याल उन्हें हिस्ट्री नहीं पढ़ी उन्होंने कि कितना रिच कल्चर है साडा, कितना असीं वंडे गए हाँ। लेकिन जिवें शुरू कीता सी सांझा पंजाब, चढ़दा ते लहिंदा इक्को दिल है, दोनों धड़कते हैं, लाइन जरूर विचकार हैगी लेकिन दोनों दिल इकट्ठे धड़कते। क्या बात, बहुत शुक्रिया। सो इंदु जी प्लीज प्रपोजल फॉर थैंक्स एंड कंक्लूड। सत श्री अकाल जी, गुड इवनिंग सारेयां नूं, एंड फर्स्ट ऑफ ऑल बुटालिया साहब, I think we are related somewhere or the other with my cousin and your cousin. And I think you would be, you know, well aware. I spoke to you the other day. So, Maheshinder ji and my cousin, they were both, you know, I mean, married. And so we are related in a distant relationship, but then we are together. Very significant, ji, kyunki na Maheshinder ji Singh Butalia was like a chacha to my father. He is the one who gave me the oldest pictures of the family. Unhone aap ditti hai mujhe photo. Yes, you mentioned. So it was a pleasure. You know, this journey, emotional journey, has been very soul searching also, and it has touched the core of our hearts because my family also comes from Lahore, Gujranwala. My grandmother was from Gujranwala, and my father from Lahore. I have Chopra family from Lahore rather. And then again, Komari, my father had a hotel there in Komari, much before partition, before he got married also. So he left behind, I mean, the family left behind a lot of memories. And they still, you know, simmer at times. And we yearn to go back and fulfill those wishes that they have. I mean, of course, now many of them are not here. But we want to go and touch those roots, you know, and feel that the connectivity with it. And Mazhar Abbas Sahib was very right when he said people to people contact is needed. And I think our younger generations, they will take this mission forward because the line will be there politically or whatever this thing. But we people, we are emotionally attached. Punjab, edhar da vi, Punjab, odhar da vi. We have roots together. And God willing, Vaheguru willing, our coming generations will make our bonds more stronger. So in all, this journey to Lehenda Punjab and my journey book, book, I'm waiting eagerly for it. And I think I'll really be very grateful and very honored to go through the entire sequence that you've mentioned. So thank you so much. It's been a wonderful session. Maja House has brought us all together. And even Khizr Javed Sahib, Mazhar Abbas Sahib and Butalia Sahib, we are very grateful from Maja House. We thank you and hope to meet you in person. All three of you in person once the pandemic is over and things normalize. And inshallah, milenge. And God willing, we'll sit together and aapas se gallan baatan karenge. Thank you so much. Thank you, Induji. And before I put this meeting to an end, main ek request karni chahunga. Aaj sadan aur audience vich participants jehde ne bahut sare nave jode ne. माजा हाउस से वेलो असी रिक्वेस्ट कीती है कि शुड यू विश टू पार्टिसिपेट इन द फोर्थकमिंग सेशंस ऑफ द माजा हाउस व्हिच वी नॉर्मली हैव इट ऑन एवरी वीकेंड, यू कैन ड्रॉप इन योर ईमेल आईडी एंड देन वी हैव शेयर्ड अ लिंक, तुसी उत्थे जाके सानू अपनी डिटेल्स भेज दो एंड यू कैन बी द पार्ट ऑफ माजा हाउस फ्रेंड्स। एंड दूसरा मुनीश का खास करके मुनीश का धन्यवाद, सच ए जेम जिन्हें इन्हें खूबसूरत हार दे विच पूरी दुनिया दिया जिहड़ियां इमोशंस ने वो उन्होंने पिरो दिता। बुतालिया साहब सानू ओहायो तो जुड़े, नायलपुर तो मज़र साहब, तो खिज़र तुहानू सारयां नू घुट के जफ्फी, तो इंशाल्लाह ताला माजा हाउस एक बैठक, एक गल वकड़ी, एक जफ्फी असी लाहौर करांगे। और लेट दिस पैंडमिक बी ओवर एंड लेट एवरीथिंग गेट नॉर्मलाइज़ एंड देन असी बुतालिया साहब नू असी उत्थों यूएस तो भी साथ दवांगे। सो तुहाडा सारयां दा बहुत शुक्रिया,
और सोना रब पूरी दुनिया नू पूरी अपनी खलकत नू इस जड़ी कोविड दी मुश्किल आई है इस तो बाहर कढ़े और सारे नू सेहतमंद रखे। इंशाल्लाह दोबारा मुलाकात होएगी। साडा जून दा कैलेंडर असी तुहाडे नाल ऑलरेडी शेयर कीता है, तुसी अपने बाकी ग्रुप्स बाकी स्टूडेंट्स नाल भी जरूर शेयर करो। असी तुहाडे कोलों बहुत कुछ सीखिया है, हो सकता आने वाले सैशनज दे विचों असी ए लर्निंग इज ऑलवेज अ म्यूचुअल प्रोसेस ते असी सारे एक दूजे को सीखिए ते बहुत चंगा लगेगा जो तुहाडे स्टूडेंट्स या तुहाडे दोस्त तुहाडे अहबाब साथी साडे नाल जुड़न माजा हाउस दे इस वीडियो दे विच। तुहाडा सारिआं दा धन्नवाद ते धन्नवाद प्रीति जी दा फॉर गिविंग अस अ ब्लेसिंग कॉल्ड माजा हाउस। थैंक यू बतारिया साहब, थैंक यू मदर साहब, थैंक यू किशोर साहब। अरविंद जी नेक्स्ट वाला भी बता दीजिए बिकॉज इट्स ऑन काबुल, इट माइट बी वेरी इंटरेस्टिंग फॉर पीपल आज जुड़े हुए हैं साथ हमारे 12th जून को सेम टाइम no not same time we have it at 5:30 the session is on Kabul. Yes exactly that is going to be 12th right ji, ji, the shadow yes. city a woman walks Kabul haan ji Tarun Khan in conversation with Padmini yes. Mongia Tarun Khan di book hai haan ji and then is to baad phir sada ek bada khoobsurat 19th nu session hai jehda वर्नैकुलर पंजाबी लोकल लैंग्वेज नू मां बोली नू असी प्रमोट कर रहे हैं आखिर दे बैनर थले। गुरमीत कड़ियाल भी वुड बी इन कन्वर्सेशन विद निरुपमा दत्त, सो प्लीज जॉइन अस। और तद तक अपना बहुत सारा ख्याल रखो, सोने ते सोने रब दे हवाले, अल्लाह हाफिज, सत श्री अकाल, अल्लाह हाफिज, थैंक यू।